रेफरेंडम दियां वोटां ने मूंह बंद कर दिते सारे, हुण घर घर वजदे ने देखो खालसा राज दे नारे। तेरा राज रणजीत सिया जेड़ा आउंदा विच खुआबे, हो घर अपना चाहिदा कहंदियां मावां ते साडे बाबे। घर अपना चाहिदा कहंदियां मावां ते साडे बाबे। ओ शमा बड़े आजादी दी हो जेड़ी भांबड़ बन के मचू, साडियां भैणां आउंदियां ने लैके छोटे छोटे बच्चे। ओ साडियां भैणां आउंदियां ने लैके छोटे छोटे बच्चे। ओ असी पुत हां नलवे दे, असी पुत हां नलवे दे, नहीं ओ सेंदे किसे दे दाबे। ओ घर अपना चाहिदा कहंदियां मावां ते साडे बाबे। घर अपना चाहिदा कहंदियां मावां ते साडे बाबे। नौजवान भी आ गए ने, हो गया पंथ कट्ठा हुण सारा। होए अस तख्त हला देंगे मार के खालिस्तान दा नारा। होए अस तख्त हला देंगे मार के गुरुआं दा जयकारा। सानू बख्शिश गुरुआं दी, सानू बख्शिश गुरुआं दी, साडे दीप सिंह जय बाबे। हो घर अपना चाहिदा कहंदियां मावां ते साडे बाबे। घर अपना चाहिदा कहंदियां मावां ते साडे बाबे। सुन जिंदक बाला होए खुंजिया समा नी मुड़ के आउणा। थोडियां पाइयां वोटां ने मुड़ के खालसा राज ले आउणा। थोडियां पाइयां वोटां ने मुड़ के खालसा राज ले आउणा। और सारी दुनिया जानदी ऐ, सारी दुनिया जानदी ऐ, साडे धक्के नहीं आउंदे ताबे। ओ घर अपना चाहिदा कहंदियां मावां ते साडे बाबे। ओ घर अपना चाहिदा कहंदियां मावां ते साडे बाबे। घर अपना चाहिदा कहंदियां मावां ते साडे बाबे। घर अपना चाहिदा कहंदियां मावां ते साडे बाबे। ਦੋਸਤੋ ਸੁਣ ਰਹੇ ਹੋ ਰੇਡੀਓ ਚੜ੍ਹਦੀ ਕਲਾ। ਰੇਡੀਓ ਚੜ੍ਹਦੀ ਕਲਾ ਸੁਣਨ ਵਾਲੇ ਸਾਰੇ ਸਰੋਤੇ, ਜਿਸ ਵੀ ਮਾਧਿਅਮ ਰਾਹੀਂ ਤੁਸੀਂ ਰੇਡੀਓ ਚੜ੍ਹਦੀ ਕਲਾ ਦੀ ਆਵਾਜ਼ ਨਾਲ ਜੁੜ ਚੁੱਕੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਲਖਵੀਰ ਸਿੰਘ। ਪ੍ਰੋਗਰਾਮ ਪਾਸਟ, ਪ੍ਰੈਜੈਂਟ ਤੇ ਫਿਊਚਰ ਦੇ ਵਿੱਚ ਹਾਜ਼ਰ ਹਾਂ। ਅੱਜ ਸ਼ੁੱਕਰਵਾਰ ਦਾ ਦਿਨ ਆ ਤੇ ਮਾਰਚ ਮਹੀਨੇ ਦੀ 8 ਤਰੀਕ ਆ 2024 ਵਰਾ 4:08 ਹੋ ਰਿਹਾ ਆ। ਜਿਸ ਵੀ ਜਗ੍ਹਾ, ਜਿਸ ਵੀ ਮਾਧਿਅਮ ਰਾਹੀਂ ਤੁਸੀਂ ਰੇਡੀਓ ਚੜ੍ਹਦੀ ਕਲਾ ਨੂੰ ਸੁਣ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਨਿੱਘੀ ਜਿਹਾ ਸਾਰਿਆਂ ਦਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ। ਸਟੂਡੀਓ ਦਾ ਫੋਨ ਨੰਬਰ ਹਰ ਰੋਜ਼ ਦੀ ਤਰ੍ਹਾਂ 510 319 7061 5103197061। ਇਹ ਲੈਂਡਲਾਈਨ ਆ ਜਿੱਤੇ ਅਮਰੀਕਾ ਤੋਂ ਜਿੱਥੋਂ ਵੀ ਕਿਤੋਂ ਤੁਸੀਂ ਕਾਲ ਫਰੀ ਕਾਲ ਕਰ ਸਕਦੇ ਹੋ। ਤੇ WhatsApp ਨੰਬਰ ਜਿਹੜੇ ਆ ਜਿਸ ਤੋਂ ਤੁਸੀਂ ਹਮੇਸ਼ਾ ਜਿੱਥੋਂ ਮਰਜ਼ੀ ਫਰੀ ਕਾਲ ਕਰ ਲੈਂਦੇ ਹੋ, WhatsApp ਜਾਂ ਟੈਲੀਗ੍ਰਾਮ ਦੇ ਉੱਤੇ 510 962 9267 5109629267 ਜਾਂ 408 641 9132। ਇਹ 3 ਨੰਬਰ ਆ ਸਟੂਡੀਓ ਦੇ, ਜਿਨ੍ਹਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਸਟੂਡੀਓ ਦੇ ਵਿੱਚ ਹਾਜ਼ਰ ਹੋ ਸਕਦੇ ਹੁੰਦੇ ਹੋ, ਆਪਣੀ ਗੱਲਬਾਤ ਰੱਖ ਸਕਦੇ ਹੁੰਦੇ ਹੋ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਜਿੰਨੇ ਵੀ ਭੈਣ ਭਰਾ ਜਿਹੜੇ ਪ੍ਰੋਗਰਾਮ ਦੇਖਦੇ ਆ, ਜਿਹੜੇ ਕਮੈਂਟ ਕਰਦੇ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਜੀ ਆਇਆਂ। ਤੇ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਜੁੜ ਚੁੱਕੇ ਆ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਸਬਸਕ੍ਰਾਈਬ ਕਰ ਲਓ, ਜਿਹਨੇ ਨਹੀਂ ਕੀਤਾ। ਸਬਸਕ੍ਰਾਈਬ ਕਰਨ ਦੇ ਉੱਤੇ ਤੁਹਾਡੇ ਕੁਝ ਸੈਕਿੰਡ ਹੀ ਲੱਗਦੇ ਆ, ਤੇ ਭਾਵੇਂ
ਗੰਦਸਤਾਨ ਵਾਲੇ ਜਿਹੜੇ ਆ ਉਹ ਚੈਨਲਾਂ ਨੂੰ ਬਲੌਕ ਕਰਾਉਂਦੇ ਰਹਿੰਦੇ ਆ। ਪਰ ਫਿਰ ਵੀ ਤੁਸੀਂ ਵੀ ਆਪਣਾ ਕੰਮ ਕਰ ਲਿਆ ਕਰੋ, ਜਦੋਂ ਵੀ ਤੁਹਾਨੂੰ ਨਵਾਂ ਚੈਨਲ ਮਿਲਦਾ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਤੁਹਾਡੇ ਤੱਕ ਪ੍ਰੋਗਰਾਮ ਸੌਖੇ ਪਹੁੰਚ ਸਕਣ ਤੇ ਤੁਸੀਂ ਜੁੜ ਸਕੋ। ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਖੁੱਲ੍ਹਾ ਸੱਦਾ ਹੁੰਦਾ ਤੇ ਜਿਹੜਾ ਵੀ ਵਿਸ਼ਾ ਚੱਲ ਰਿਹਾ ਹੋਵੇ ਉਸ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੁੰਦੇ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਹਰ ਰੋਜ਼ ਦੀ ਤਰ੍ਹਾਂ ਇਤਿਹਾਸ ਦੀ ਗੱਲ ਪਹਿਲਾਂ ਕਰਾਂਗੇ, ਇਤਿਹਾਸ ਦੇ ਪਲਾਂ ਦੀ, ਤੇ ਉਸ ਤੋਂ ਬਾਅਦ ਫਿਰ ਸਰਦਾਰ ਗੋਬਿੰਦ ਸਿੰਘ ਪੰਨੂ ਹੁਣਾਂ ਦੀ ਨਵੀਂ ਜਿਹੜੀ ਮੈਸੇਜ ਆਇਆ, ਸੁਨੇਹਾ ਆਇਆ ਵਾ 31 ਮਾਰਚ ਦੀਆਂ ਵੋਟਾਂ ਨੂੰ ਲੈ ਕੇ, ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੁਣਾਂ ਦੇ ਸੰਬੰਧ ਦੇ ਵਿੱਚ, ਉਹ ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਪਲੇ ਕਰਾਂਗੇ। ਤੇ ਉਸ ਤੋਂ ਬਾਅਦ ਪ੍ਰੋਗਰਾਮ ਚੱਲੂਗਾ ਲਗਾਤਾਰ ਕੰਟੀਨਿਊ, ਤੇ ਪ੍ਰੋਗਰਾਮ ਤੋਂ ਬਾਅਦ ਦੇ ਵਿੱਚ ਆਪਾਂ ਅਖੀਰਲੇ ਜਦੋਂ ਸਮਾਂ ਹੋਣਾ ਉਹ ਤੋਂ ਥੋੜ੍ਹਾ ਸਮਾਂ ਪਹਿਲਾਂ ਹੀ ਪੰਨੂ ਸਾਹਿਬ ਉਹਨਾਂ ਦੀ ਇੱਕ ਉਹਨਾਂ ਨੇ ਡਾਕੂਮੈਂਟਰੀ ਆ ਜਿਹੜੀ ਬਕਾਇਦਾ ਤੌਰ 'ਤੇ ਕਾਫੀ ਲੰਬੀ ਆ, ਕੁਝ 45 ਕੁ ਮਿੰਟ ਦੀ ਆ। ਉਹ ਆਪਣੇ ਮਾਧਿਅਮ ਦੇ ਉੱਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਉਹ ਪਲੇ ਕਰਨ ਜਾ ਰਹੇ ਹਾਂ ਤੇ ਤੁਹਾਡੇ ਰੂਬਰੂ ਕਰਾਂਗੇ, ਉਹ ਪੂਰੀ ਸੁਣਨ ਵਾਲੀ ਆ। ਤੇ ਤੁਸੀਂ ਉਸ ਸਾਰੀ ਡਾਕੂਮੈਂਟਰੀ ਨੂੰ ਤੁਸੀਂ ਵੀ ਸੁਣਨਾ, ਤੇ ਮੈਂ ਵੀ ਤੁਹਾਡੇ ਨਾਲ ਹੀ ਹੁਣ ਇੱਥੇ ਬੈਠਾ ਸੁਣਾਂਗੇ। ਪਰ ਉਹ ਕੋਈ ਵੀ ਸਰੋਤਾ ਜਾਵੇ ਨਾ ਪ੍ਰੋਗਰਾਮ ਤੋਂ ਬਾਅਦ ਦੇ ਵਿੱਚ ਵੀ, ਕਿਉਂਕਿ ਉਹ ਡਾਕੂਮੈਂਟਰੀ ਤੁਹਾਡੇ ਲਈ ਪਲੇ ਕਰਾਂਗੇ। ਤਾਂ ਵੈਸੇ ਆਪਾਂ ਇਸ ਕਦੇ ਗੱਲ ਪੈਂਦੇ ਨਹੀਂ, ਪਰ ਜੇ ਆਪਾਂ ਨੂੰ ਕੋਈ ਚੀਜ਼ ਆਪਣੇ ਕੋਲ ਪਹਿਲਾਂ ਆ ਜਾਂਦੀ ਆ ਤੇ ਆਪਾਂ ਜ਼ਰੂਰ ਉਹਨੂੰ ਪਹਿਲ ਦੇ ਆਧਾਰ ਤੇ ਜਿਹੜੀ ਆ ਸਪੋਰਟ ਕਰਦੇ ਆ, ਕਿਉਂਕਿ ਸਿੱਖ ਫਾਰ ਜਸਟਿਸ ਦਾ ਜਿਹੜਾ ਕਾਜ ਆ ਆਪਾਂ ਉਹਦੇ ਨਾਲ ਜੁੜੇ ਹੋਏ ਆ। ਉਹ ਕਾਜ ਸਾਡਾ ਹੈਗਾ ਆਜ਼ਾਦੀ ਦਾ, ਸਾਡੇ ਦੇਸ਼ ਦੀ ਆਜ਼ਾਦੀ ਦਾ, ਸਾਡੇ ਖਾਲਿਸਤਾਨ ਦਾ, ਤੇ ਸਾਡੇ ਉਸ ਖਿੱਤੇ ਦਾ, ਉਸ ਧਰਤੀ ਦਾ, ਗੁਰੂ ਸਾਹਿਬ ਦੀ ਵਰਸੋਈ ਹੋਈ ਧਰਤੀ ਦਾ, ਤੇ ਉੱਥੇ ਵਸਣ ਵਾਲੇ ਲੋਕਾਂ ਦਾ, ਸਿੱਖ ਧਰਮ ਨੂੰ ਤੇ ਸਿੱਖ ਜਿੰਨੀ ਵੀ ਵਸੋਂ ਉੱਥੇ ਪੰਜਾਬੀਆਂ ਦੀ ਵਸਦੀ ਉਹਨੂੰ ਯਾਦ ਕਰਾਉਣ ਦਾ, ਉਸ ਜ਼ੁਲਮ ਦੇ ਵਿਰੁੱਧ ਜਿਹੜੀ ਲੜਾਈ ਚੱਲ ਰਹੀ ਉਹਦੇ ਵਿੱਚ ਆਪਾਂ ਆਪਣਾ ਯੋਗਦਾਨ ਪਾਉਂਦੇ ਹਾਂ। ਤੇ ਉਸ ਦੇ ਵਿੱਚ ਸਿੱਖ ਫਾਰ ਜਸਟਿਸ ਜਿਹੜੀ ਆ ਉਹ ਮੋਹਰੀ ਰੋਲ ਨਿਭਾ ਰਹੀ ਆ। ਤੇ ਉਹਨਾਂ ਵੱਲੋਂ ਇਹ ਜਿਹੜੀ ਡਾਕੂਮੈਂਟਰੀ ਆ ਬਕਾਇਦਾ ਤੌਰ ਤੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਆ। ਇਹ ਜਿਹੜੀ ਆ ਇਸ ਦੇ ਵਿੱਚ ਜਿੰਨੀ ਵੀ ਗੱਲਬਾਤ ਕੀਤੀ ਹੈ, ਜਿਹੜੇ ਚੈਨਲ ਨੇ ਕੀਤੀ ਆ, ਇੰਗਲਿਸ਼ ਚੈਨਲ ਨੇ, ਉਹਦੀ ਜਿਹੜੀ ਸਾਰੀ ਗੱਲਬਾਤ ਆ ਉਹ ਤੁਹਾਡੇ ਨਾਲ ਰੂਹੂ ਬਹੂ ਜਿਹੜੀ ਆ ਉਹਨੂੰ ਪਲੇ ਕਰਾਂਗੇ। ਸੋ ਉਹਨੂੰ ਜ਼ਰੂਰ ਸਾਰਿਆਂ ਨੇ ਸੁਣਨਾ। ਪ੍ਰੋਗਰਾਮ ਜ਼ਰੂਰ ਲੰਬਾ ਜਾਊਗਾ ਅੱਜ, ਸੋ ਪਰ ਤੁਸੀਂ ਇਹ ਸਾਰੇ ਇਸ ਪ੍ਰੋਗਰਾਮ ਨੂੰ ਜ਼ਰੂਰ ਬਾਅਦ ਦੇ ਵਿੱਚ ਜ਼ਰੂਰ ਇਸ ਨੂੰ ਸੁਣ ਲੈਣਾ। ਸੋ ਸ਼ੁਰੂਆਤ ਦੇ ਵਿੱਚ ਹਾਲੇ ਭਾਵੇਂ ਸਰੋਤੇ ਥੋੜ੍ਹੇ ਜੁੜੇ ਆ, ਪਰ ਉਹਨਾਂ ਸਾਰਿਆਂ ਨੂੰ ਜਿਵੇਂ ਜਿਵੇਂ ਤੁਸੀਂ ਸੁਣਨਾ ਸ਼ੁਰੂ ਕਰੋ, ਸ਼ੁਰੂ ਦੇ ਵਿੱਚ ਤਾਂ ਹੀ ਅਨਾਊਂਸ ਕੀਤਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਪ੍ਰੋਗਰਾਮ ਜਿਹੜਾ ਵਾ ਉਹ 5:30 ਵਜੇ ਸਮਾਪਤ ਨਹੀਂ ਹੋਣਾ। ਇਸ ਤੋਂ ਮਗਰੋਂ ਵੀ ਪ੍ਰੋਗਰਾਮ ਜਿਹੜਾ YouTube ਤੇ ਰੰਬਲ ਤੇ ਫੇਸਬੁੱਕ ਦੇ ਉੱਤੇ ਚੱਲਦਾ ਰਹਿਣਾ। ਤੇ ਇਸ ਕਰਕੇ ਇਸ ਨੂੰ ਜ਼ਰੂਰ ਤੁਸੀਂ ਸਾਰੇ ਤਵੱਜੋ ਦਿਓ ਕਿ ਇਸ ਪ੍ਰੋਗਰਾਮ ਨੂੰ ਪੂਰਾ ਸੁਣਨਾ। ਸੋ ਇਤਿਹਾਸ ਦੇ ਪਲਾਂ ਦੇ ਵਿੱਚ ਜਿਹੜੀ ਆ ਆਪਾਂ ਅੱਜ ਦੀਆਂ ਮੁੱਖ ਗੱਲਾਂ ਬਾਤਾਂ ਜਿਹੜੀਆਂ ਉਹ ਤੁਹਾਡੇ ਨਾਲ ਪਹਿਲਾਂ ਕਰਾਂਗੇ। 1758 ਦੀ ਆ ਪਹਿਲੀ ਸਿੱਖ ਮਰਹੱਟੇ ਤੇ ਦੀਨਾ ਬੇਗ ਦੀ ਸਾਂਝੀ ਫੌਜ ਦਾ ਸਰਹੰਦ ਤੇ ਹਮਲਾ ਹੋਇਆ ਸੀ। 1783 ਸਿੱਖ ਫੌਜਾਂ ਨੇ ਦਿੱਲੀ ਤੇ ਹਮਲਾ ਕੀਤਾ, ਤੇ 1853 ਚ ਮਹਾਰਾਜਾ ਦਲੀਪ ਸਿੰਘ ਜਿਹੜਾ ਸੀ ਈਸਾਈ ਬਣਿਆ ਸੀ। ਅੰਮ੍ਰਿਤਸਰ ਸ਼ਹਿਰ ਦੀ ਚਾਰਦੀਵਾਰੀ ਦੇ ਬਾਹਰ ਦੁਰਗਿਆਣਾ ਮੰਦਿਰ ਬਣਾਉਣ ਵਾਸਤੇ ਹਿੰਦੂ ਆਗੂ ਮਦਨ ਮੌਲਵੀਆਂ ਨੀਂਹ ਰੱਖੀ ਸੀ। ਸੋ ਅੱਜ ਦੀਆਂ ਇਹ ਮੇਨ ਘਟਨਾਵਾਂ ਵਾ ਜਿਹੜੀਆਂ ਇਤਿਹਾਸ ਦੇ ਵਿੱਚੋਂ ਆ, ਇਹਨਾਂ ਦੇ ਉੱਤੇ ਗੱਲਬਾਤ ਕਰਨ ਦੇ ਨਾਲ ਫਿਰ ਆਪਾਂ ਆਪਣੇ ਨਾਲ ਜੁੜਦੇ ਹੁੰਦੇ ਜਗਜੀਤ ਸਿੰਘ ਸੰਧੂ ਹੋਣੀ, ਫਿਰ ਉਹਨਾਂ ਦੇ ਨਾਲ ਗੱਲਬਾਤ ਹੋਊਗੀ। ਉਸ ਤੋਂ ਮਗਰੋਂ ਫਿਰ ਆਪਾਂ ਰੂਟੀਨ ਦੇ ਵਿੱਚ ਜਿਹੜੀਆਂ ਖਬਰਾਂ ਹੁੰਦੀਆਂ, ਨਿਊਜ਼ ਹੁੰਦੀਆਂ, ਉਹਨਾਂ ਦੀ ਗੱਲਬਾਤ ਕਰਾਂਗੇ। ਤੇ ਭਾਈ ਆਪਣੇ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਹੁਣਾਂ ਨੂੰ ਸੰਬੰਧਿਤ ਜਿਹੜਾ ਸੈਂਟਰ ਵਾ ਉਹ ਐਲਾਨ ਦਿੱਤਾ ਗਿਆ ਵਾ, ਉਹ ਸਟੇਟ ਕੈਪੀਟਲ ਦੇ ਉੱਤੇ ਆ। ਸਟੇਟ ਕੈਪੀਟਲ ਜਿਵੇਂ ਸਨ ਫਰਾਂਸਿਸਕੋ ਦੇ ਵਿੱਚ ਸਿਟੀ ਦੇ ਸਾਹਮਣੇ ਸਿਟੀ ਦਾ ਜਿਹੜਾ ਸਿਟੀ ਹਾਲ ਸੀ, ਤੇ ਹੋਰ ਜਿਹੜੀਆਂ ਮੇਨ ਬਿਲਡਿੰਗਾਂ ਸੀ, ਜਿਹੜਾ ਸਿਵਿਕ ਸੈਂਟਰ ਸੀ, ਉੱਥੇ ਵੋਟਾਂ ਪਈਆਂ ਸੀ। ਇੱਥੇ ਵੀ ਐਰਕੀ ਉਸੇ ਤਰ੍ਹਾਂ ਦਾ ਹੀ ਸਥਾਨ ਹੋਣਾ। ਕੋਈ ਬਿਲਡਿੰਗ ਨੂੰ ਮਹੱਤਵ ਨਹੀਂ ਦਿੱਤਾ ਗਿਆ, ਮਹੱਤਵ ਦਿੱਤਾ ਗਿਆ ਸਟੇਟ ਕੈਪੀਟਲ ਨੂੰ। ਕੈਪੀਟਲ ਜਿਹੜੀ ਆ ਉਹ ਮਤਲਬ ਰਾਜਧਾਨੀ ਜਿਹੜੀ ਆ ਸੈਕਰਾਮੈਂਟੋ ਦੀ, ਉਸ ਨੂੰ ਮਹੱਤਵ ਦਿੱਤਾ ਗਿਆ ਵਾ। ਸੋ ਸਟੇਟ ਕੈਪੀਟਲ ਦੇ ਮੂਹਰੇ ਜਿਹੜੀ ਆ ਉੱਥੇ ਵੋਟਾਂ ਪੈਣਗੀਆਂ। ਸੋ ਉਸੇ ਤਰ੍ਹਾਂ ਹੀ ਵੋਟਾਂ ਪੈਣਗੀਆਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਇਸ ਦੇ ਉੱਤੇ ਆਪਾਂ ਜਿਹੜੀ ਵੀਡੀਓ ਆ ਉਹ ਪੰਨੂ ਸਾਹਿਬ ਉਹਨਾਂ ਦੀ ਸੁਣਾਂਗੇ, ਤੇ ਬਾਕੀ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਨਾਲ ਨਾਲ ਆਪਾਂ ਹੋਰ ਦੇਵਾਂਗੇ। ਤੇ ਸਾਰੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਫ਼ਤੇ ਦੇ 7 ਦਿਨ 24 ਘੰਟੇ ਚੱਲਣ ਵਾਲਾ ਤੁਹਾਡਾ ਆਪਣਾ ਰੇਡੀਓ ਚੜ੍ਹਦੀ ਕਲਾ, ਤੇ ਮੈਂ ਲਖਵੀਰ ਸਿੰਘ ਪ੍ਰੋਗਰਾਮ ਪਾਸਟ, ਪ੍ਰੈਜੈਂਟ ਤੇ ਫਿਊਚਰ ਲੈ ਕੇ ਹਾਜ਼ਰ ਹਾਂ। ਆਓ ਫਿਰ ਚੱਲਦੇ ਹਾਂ ਇਤਿਹਾਸ ਦੇ ਪਲਾਂ ਵੱਲ, ਤੇ ਫਿਰ ਸੁਣਾਉਂਦੇ ਹਾਂ ਹੋਰ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। 8 ਮਾਰਚ 1758 ਸਿੱਖ ਮਰਹੱਟੇ ਤੇ ਦੀਨਾ ਬੇਗ ਦੀ ਸਾਂਝੀ ਫੌਜ ਦਾ ਸਰਹੰਦ ਤੇ ਹਮਲਾ। 1758 ਵਿੱਚ ਜਦ ਅਹਿਮਦ ਸ਼ਾਹ ਦਰਾਨੀ ਪੰਜਾਬ ਤੋਂ ਵਾਪਸ ਕਾਬਲ ਚਲਾ ਗਿਆ, ਤਾਂ ਜਲੰਧਰ ਦਵਾਬ ਦੇ ਚੀਫ ਅਦੀਨਾ ਬੇਗ ਨੇ ਪੰਜਾਬ ਤੇ ਕਬਜ਼ਾ ਕਰਨ ਦੀ ਪਲਾਨ ਬਣਾਈ। ਉਸਨੇ ਮਰਹੱਟਾ ਆਗੂ ਰਾਘੋਨਾਥ ਰਾਓ ਨਾਲ ਰਾਬਤਾ ਬਣਾਇਆ। ਅਦੀਨਾ ਬੇਗ ਨੇ ਰਾਓ ਨੂੰ 1 ਲੱਖ ਰੁਪਏ ਰੋਜ਼ ਦੇਣ ਦਾ ਵਾਅਦੇ ਨਾਲ
ਲਾਹੌਰ ਤੇ ਹਮਲਾ ਕਰਨ ਵਾਸਤੇ ਬਣਾ ਲਿਆ। ਅਦੀਨਾ ਬੇਗ ਨੇ ਸਿੱਖਾਂ ਤੋਂ ਵੀ ਮਦਦ ਮੰਗੀ। ਇਸ ਤਿੰਨ ਧਰੀ ਸਾਂਝੇ ਫਰੰਟ ਵਿੱਚ ਸਭ ਤੋਂ ਵੱਧ ਫੌਜ ਮਰਾਠਿਆਂ ਦੀ ਸੀ। ਇਸ ਦੀ ਗਿਣਤੀ 20,000 ਸੀ। ਸਿੱਖ ਫੌਜਾਂ ਦੀ ਗਿਣਤੀ 10,000 ਸੀ ਤੇ ਅਦੀਨਾ ਬੇਗ ਕੋਲ 10 ਤੋਂ 12,000 ਸੀ। ਲਾਹੌਰ ਵੱਲ ਕੋਸ਼ ਕਰਨ ਤੋਂ ਪਹਿਲਾਂ 8 ਮਾਰਚ 1758 ਦੇ ਦਿਨ ਇਹਨਾਂ ਤਿੰਨਾਂ ਫੌਜਾਂ ਨੇ ਸਰਹੰਦ ਤੇ ਹਮਲਾ ਕਰਤਾ। ਇੰਨੀ ਵੱਡੀ ਫੌਜ ਤੋਂ ਡਰਦਾ ਅਫਗਾਨ ਸੂਬੇਦਾਰ ਅਬਦ ਸ਼ਮਦ ਖਾਨ ਜਿਹੜਾ ਸੀ ਉਹ ਇਹ ਮਤਲਬ ਪਹਿਲਾਂ ਵੀ ਅਬਦ ਸ਼ਮਦ ਖਾਨ ਪਹਿਲਾਂ ਵੀ ਇੱਕ ਹੋਇਆ, ਇਹ ਦੂਜਾ ਸੀਗਾ। ਤੇ ਕਿਲੇ ਵਿੱਚ ਜਾ ਵੜਿਆ ਤੇ ਕੁਝ ਦਿਨ ਕਿਲੇ ਵਿੱਚ ਬੰਦ ਰਹਿਣ ਮਗਰੋਂ ਅਬਦ ਸ਼ਮਦ ਤੇ ਉਸਦੇ ਸਾਥੀ ਜਰਨੈਲ ਜੰਗਬਾਜ਼ ਖਾਨ ਚੋਰੀ ਕਿਲੇ ਵਿੱਚੋਂ ਨਿਕਲ ਕੇ ਛੱਡ ਕੇ ਭੱਜ ਗਏ। ਸਿੱਖਾਂ ਨੇ ਸਰਹੰਦ ਨੂੰ ਦਾ ਚੰਗੀ ਤਰ੍ਹਾਂ ਪਤਾ ਸੀ, ਇਸ ਕਰਕੇ ਕਬਜ਼ੇ ਵੇਲੇ ਸਭ ਤੋਂ ਵੱਧ ਫਿਰ ਉਹਨਾਂ ਨੇ ਜਿਹੜਾ ਸੀ ਮਾਲ ਲੁੱਟਿਆ। ਜਦੋਂ ਮਰਾਠਿਆਂ ਨੂੰ ਇਹ ਪਤਾ ਲੱਗਾ ਤਾਂ ਬੜੇ ਔਖੇ ਹੋਏ। ਉਹਨਾਂ ਨੇ ਸਿੱਖਾਂ ਤੋਂ ਇਹ ਦੌਲਤ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਸਿੱਖ ਜਰਨੈਲਾਂ ਨੇ ਸਿਆਣਪ ਤੋਂ ਕੰਮ ਲੈਂਦਿਆਂ ਕਹਿੰਦੇ ਸਾਰਾ ਹੀ ਜਿਹੜਾ ਮਾਲ ਸੀ ਉਹ ਪਹਿਲਾਂ ਹੀ ਆਪਣੇ ਟਿਕਾਣਿਆਂ ਵੱਲ ਭੇਜ ਦਿੱਤਾ ਸੀ। ਤੇ ਇੱਕ ਸੋਮੇ ਮੁਤਾਬਕ ਕਹਿੰਦੇ ਦੀਨਾ ਬੇਗ ਨੇ ਸਿੱਖਾਂ ਨੂੰ ਮਰਾਠਿਆਂ ਦੇ ਹਮਲੇ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ। ਤਾਂ ਇਸ ਕਰਕੇ ਸਾਰਾ ਮਾਲ ਮੱਤਾ ਪਹਿਲਾਂ ਹੀ ਬੰਨੇ ਕਰਤਾ ਸੀ ਤੇ ਮਰਾਠਿਆਂ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹੋ ਗਏ ਸਨ। ਦਰਅਸਲ ਸਿੱਖ ਮਰਾਠਿਆਂ ਨੂੰ ਵੀ ਵਿਦੇਸ਼ੀ ਸਮਝਦੇ ਸਨ, ਇਸ ਕਰਕੇ ਕਹਿੰਦੇ ਸੀ ਵੀ ਦੌਲਤ ਨਹੀਂ ਬਾਹਰ ਜਾਣ ਦੇਣੀ। ਪਰ ਦੂਜੇ ਪਾਸੇ ਇਹ ਵੀ ਗੱਲ ਸੀਗੀ ਕਿ ਦੀਨਾ ਬੇਗ ਕਹਿੰਦਾ ਸੀ, ਦੀਨਾ ਬੇਗ ਨੇ ਉਹਨੂੰ ਪਤਾ ਸੀ ਵੀ ਇਹ ਤਾਂ ਮੈਂ ਤਾਂ ਇੱਥੇ ਰਹਿਣਾ, ਸਿੱਖ ਵੀ ਇੱਥੇ ਰਹਿੰਦੇ ਆ ਤੇ ਜਿਹੜੇ ਮਰਾਠੇ ਆ ਇਹਨਾਂ ਤੋਂ ਮੈਂ ਪੈਸੇ ਦੇ ਕੇ ਬਾਹਰੋਂ ਲੈ ਕੇ ਆਇਆ, ਇਹਨਾਂ ਨੂੰ ਤਾਂ ਇੱਥੋਂ ਕੱਢਣਾ ਤੇ ਜੇ ਇਹ ਮੁੜ ਕੇ ਇੱਥੇ ਜਾਮ ਹੋ ਗਿਆ ਤਾਂ ਫਿਰ ਮੇਰਾ ਵੀ ਕੰਮ। ਉਹ ਸਿੱਖਾਂ ਨਾਲ ਥੋੜ੍ਹਾ ਜਿਹਾ ਉਸ ਵੇਲੇ ਅਦੀਨਾ ਬੇਗ ਵੀ ਜਿਹੜਾ ਸੀ ਉਹ ਰੱਖਦਾ ਸੀ ਵੀ ਇਹਨਾਂ ਨਾਲ ਪੰਗਾ ਨਾ ਪਊਗਾ। ਹੁਣ ਇਹ ਬੜੀ ਅਹਿਮ ਗੱਲ ਵਾ, ਇਸ ਨੂੰ ਸਮਝਣ ਦੀ ਵੀ ਲੋੜ ਵਾ ਵੀ ਦੁਸ਼ਮਣ ਭਾਵੇਂ ਕੋਈ ਵੀ ਹੋਵੇ, ਜੇ ਤੁਸੀਂ ਵੀ ਲੜਾਈ ਦੇ ਮੈਦਾਨ ਵਿੱਚ ਹੋ, ਤੁਸੀਂ ਵੀ ਲੜਾਈ ਦੇ ਮੈਦਾਨ 'ਚ ਬਰਾਬਰ ਦੀ ਧਿਰ ਬਣਦੇ ਹੋ ਤਾਂ ਫਿਰ ਤੁਹਾਡੀ ਸਾਂਝ ਵੀ ਹੋ ਸਕਦੀ ਆ। ਪਰ ਜੇ ਤੁਸੀਂ ਲੜਾਈ ਦੇ ਮੈਦਾਨ ਵਿੱਚ ਹੀ ਹੈ ਨਹੀਂ ਤੇ ਫਿਰ ਕੋਈ ਸਾਂਝ ਨਹੀਂ ਹੁੰਦੀ। ਜਿਵੇਂ ਹੁਣ ਆ, ਹੁਣ ਪੰਜਾਬ ਦੇ ਜਿੰਨੇ ਵੀ ਲੀਡਰ ਆ, ਖਾਸ ਤੌਰ ਤੇ ਜਿਹੜੇ ਪੰਜਾਬ ਦੇ ਇਸ ਵੇਲੇ ਆ ਜਾਂ ਹਿੰਦੁਸਤਾਨ 'ਚ ਜਿੰਨੇ ਵੀ ਸਿੱਖ ਲੀਡਰ ਆ, ਉਹ ਤਾਂ ਸਾਰੇ ਲੰਮੇ ਵਿਛੇ ਹੋਏ ਆ, ਚੱਪਲਾਂ ਝਾੜਨ ਤੇ ਹੋਏ ਆ। ਆਪਾਂ ਵੇਖੀ ਸੀ ਨਾ ਉਦੋਂ ਮਜੀਠੀਏ ਦੀ ਉਦਣ ਗੱਲਬਾਤ, ਜਿਵੇਂ ਉਹ ਟਕੇਤ ਦੇ ਮੂਹਰੇ ਲੰਮਾ ਪਈ ਜਾਂਦਾ ਵੀ ਸਿੱਖਾਂ ਦੀ ਤੂੰ ਹੀ ਬਚਾਇਆ ਸੀ ਤੇ ਸਿੱਖਾਂ ਨੂੰ ਹੁਣ ਤੂੰ ਹੀ ਬਚਾਉਣਾ ਦੁਬਾਰਾ ਵੀ। ਉਹ ਵੀ ਕਹਿੰਦਾ ਹਾਂ ਸਿੱਖਾਂ ਨੂੰ ਬਚਾਵਾਂਗੇ, ਪੰਜਾਬ ਨੂੰ ਵੀ ਬਚਾਵਾਂਗੇ, ਜਿੱਦਾਂ ਉਹਨੂੰ ਪਤਾ ਨਾ ਹੋਵੇ ਆਪਦੀ ਔਕਾਤ ਦਾ। ਉਹ ਵੀ ਦੇਖੋ ਤੁਸੀਂ ਹੁਣ ਜੇ ਮੂਹਰੇ ਲੰਮਾ ਪੈਣ ਵਾਲਾ ਹੀ ਲੰਮਾ ਪੈ ਜਾਵੇ ਤੇ ਜਿਹੜਾ ਭਾਵੇਂ ਮਾੜਾ ਹੀ ਹੋਵੇ ਉਹ ਵੀ ਆਪਣੇ ਆਪ ਨੂੰ ਨਾਡੂ ਖਾ ਸਮਝਦਾ। ਉਹਨੂੰ ਚੇਤਾ ਭੁੱਲ ਗਿਆ ਵੀ ਦਿੱਲੀ ਤੇ ਤੂੰ ਤਾਂ ਰੋਣ ਲੱਗ ਪਿਆ ਸੀ, ਤੇਰੀਆਂ ਤਾਂ ਅੱਖਾਂ 'ਚੋਂ ਹੰਝੂ ਆਉਂਦੇ ਸੀ, ਤੈਨੂੰ ਚੱਕ ਕੇ ਕੁੱਟਣ ਲੱਗੇ ਸੀ। ਉਦਣ ਜੇ ਉੱਥੇ ਥੋੜ੍ਹੇ ਬਹੁਤੇ ਬੰਦੇ ਨਾਲ ਨਾ ਹੁੰਦੇ ਸਿੱਖ ਤਾਂ ਤੇਰਾ ਤਾਂ ਕੰਮ ਉਦਣ ਹੀ ਕਰਤਾ ਸੀ ਭਾਜਪਾ ਨੇ। ਪਰ ਉਹਨੂੰ ਵੀ ਉਹ ਟਾਈਮ ਜਿਹੜਾ ਸੀ ਉਹਨੂੰ ਵੀ ਚੇਤਾ, ਉਹਨੂੰ ਵੀ ਭੁਲਾ। ਉਹ ਕਹਿੰਦਾ ਵੀ ਨਹੀਂ, ਹਾਲਾਂਕਿ ਇਸੇ ਕਰਕੇ ਉਹ ਪੱਗ ਬੰਨਣ ਲੱਗਾ, ਇਸੇ ਕਰਕੇ ਉਹ ਨਾਲ ਤੁਰਿਆ ਵਾ ਕਿ ਸਿੱਖ ਜਿਹੜੇ ਸੀ ਇਹ ਖੜੇ ਸੀ ਕਰਕੇ ਕੰਮ ਬਚਾਅ ਹੋ ਗਿਆ, ਨਹੀਂ ਤਾਂ ਮੰਜੀ ਠੋਕਤੀ ਸੀ ਪੂਰੀ ਤਰ੍ਹਾਂ ਉਹਦੀ। ਤੇ ਪਰ ਹੁਣ ਜਦੋਂ ਮੋਹਰੇ ਲੰਮਾ ਪੈਣ ਵਾਲਾ ਲੰਮਾ ਪਈ ਜਾਊਗਾ ਤੇ ਅਗਲੇ ਨੇ ਤਾਂ ਚੌੜਾ ਹੋਣਾ ਹੀ ਆ, ਨਾਡੂ ਖਾਂ ਬਣਨਾ ਹੀ ਆ। ਸੋ ਜਿੰਨੇ ਵੀ ਲੀਡਰ ਹੈਗੇ ਆ ਇਹ ਮੈਦਾਨ 'ਚ ਹੀ ਹੈ ਨਹੀਂ ਕਿ ਇਹ ਮੈਦਾਨ ਤੋਂ ਭਗੌੜੇ ਆ, ਇਹ ਮੈਦਾਨ 'ਚੋਂ ਭਗੌੜੇ ਆ। ਇਹ ਨਾ ਹੁਣ ਇਹ ਤਾਂ ਕਹਿੰਦੇ ਤਿੰਨਾਂ 'ਚੋਂ ਨਾ 13 'ਚੋਂ ਨਾ ਆ ਕੇ ਟੋਕਰੀ ਵਾਲੇ ਬੇਰਾਂ 'ਚ ਉਹ ਗੱਲ ਆ। ਨਾ ਇਹਨਾਂ ਨੂੰ ਭਾਜਪਾ ਸੁਣਦੀ ਆ, ਨਾ ਇਹਨਾਂ ਨੂੰ ਕਾਂਗਰਸ ਮੰਨਦੀ ਆ। ਹੁਣ ਤਾਂ ਸਿਰਫ ਇੱਕ ਬਿਆਨ ਦੇਣ ਜੋਗੇ ਆ ਕਿ ਬਿਆਨ ਦੇ ਦਿੰਦੇ ਆ। ਇਹ ਤੋਂ ਵੱਧ ਇਹਨਾਂ ਦੇ ਪੱਲੇ ਕੱਖ ਨਹੀਂ, ਇਹ ਤੋਂ ਵੱਧ ਇਹਨਾਂ ਦੇ ਪੱਲੇ ਕੱਖ ਨਹੀਂ ਗਾ। ਜਿੰਨੇ ਵੀ ਪੰਜਾਬ 'ਚ ਬੈਠੇ ਜਿਹੜੇ ਲੀਡਰ ਆ, ਇਹਨਾਂ ਨੂੰ ਗੱਲਾਂ ਜਿੰਨੀਆਂ ਮਰਜ਼ੀ ਮਰਵਾ ਲਓ ਪਰ ਇਹਨਾਂ ਦੇ ਪੱਲੇ ਕੱਖ ਨਹੀਂ ਗਾ ਹੁਣ। ਸੋ ਇਸ ਕਰਕੇ ਭਾਈ ਤੁਹਾਨੂੰ ਲੜਾਈ ਜਿਹੜੇ ਲੜ ਰਹੇ ਆ ਉਸ ਧਿਰ ਨਾਲ ਖੜਨਾ ਚਾਹੀਦਾ। ਤੇ ਲੜਾਈ ਲੜ ਰਹੀ ਹੈ ਇਸ ਵੇਲੇ ਸਿੱਖ ਫਾਰ ਜਸਟਿਸ, ਲੜਾਈ ਲੜ ਰਹੇ ਆ ਡਾਇਸਪੋਰਾ ਦੇ ਸਿੱਖ ਫਾਰ ਜਸਟਿਸ ਨਾਲ ਰਲ ਕੇ। ਤੇ ਵੋਟਾਂ ਪੈ ਰਹੀਆਂ ਤੇ ਗੱਲ ਇਕੱਲੀ ਵੋਟਾਂ ਦੀ ਨਹੀਂ ਕਿ ਮੈਦਾਨ 'ਚ ਖੜੇ ਆ, ਮੈਦਾਨ 'ਚ ਖੜੇ ਆ ਕਿਉਂਕਿ ਉਹ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਮੋਹਰਿਓਂ ਹਾਲੇ ਲੜਾਈ ਮਾਰਨ ਮਰਾਉਣ ਦੀ ਨਹੀਂ ਚੱਲ ਰਹੀ, ਪਰ ਉਹ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਦੂਜੇ ਪਾਸੇ ਪੰਜਾਬ ਵਿੱਚ ਇੱਕ ਭਾਈ ਅਮਰਤਪਾਲ ਸਿੰਘ ਸੀਗਾ ਗਿਆ, ਉਹਨੂੰ ਉਹਨਾਂ ਚੱਕ ਕੇ ਡਿਬਰੂਗੜ੍ਹ ਸਿੱਟਤਾ। ਤੇ ਤੁਹਾਨੂੰ ਪਤਾ ਇਹ ਹਾਲਾਤ ਕੀ, ਆਪਾਂ ਰੋਜ਼ ਗੱਲਬਾਤ ਕਰਦੇ ਹਾਂ। ਤੇ ਸਰਦਾਰ ਸਿਮਰਨ ਸਿੰਘ ਮਾਨ ਹੈਗੇ ਆ, ਉਹ ਹੁਣ ਬਜ਼ੁਰਗ ਹੋ ਚੁੱਕੇ ਆ ਤੇ ਉਹਨਾਂ ਨੂੰ ਵੀ ਪਤਾ ਵਾ ਵੀ ਇਹਦੇ ਕੋਲ ਹੁਣ ਵੱਡੀ ਲਹਿਰ ਨਹੀਂ ਬਣਨੀ। ਬੰਦਾ ਬੇਸ਼ੱਕ ਇਹ ਵਧੀਆ ਸਿੱਖਾਂ ਦਾ, ਪਰ ਇਹਦੇ ਕੋਲ ਲਹਿਰ ਤਾਂ ਬਣਨੀ ਨਹੀਂ ਗੀ। ਇਸ ਕਰਕੇ ਉਹਨਾਂ ਨੂੰ ਹੁਣ ਬਹੁਤਾ ਡਰ ਨਹੀਂ ਲੱਗਦਾ ਉਹ ਤੋਂ। ਤੇ ਰਹਿੰਦਾ ਖੁੰਦਾ ਉਹਦੇ ਨਾਲ ਜਿਹੜੇ ਸਾਥੀ ਆ ਉਹ ਆਸਤੇ ਉਹ ਤੋੜ ਦਿੰਦੇ ਆ। ਪਹਿਲਾਂ ਬਿੱਟੂ ਹੁਣੀ ਗਏ ਸੀ, ਹੁਣ ਕਹੀ ਜਾਣ ਬਿੱਟੂ ਹੁਣੀ ਜੋ ਮਰਜ਼ੀ, ਪਰ ਬਿੱਟੂ ਹੁਣਾਂ ਨੇ ਜਾ ਕੇ ਪਹਿਲਾਂ ਜੇ ਅਸੀਂ ਹੁਣ ਐਂ ਕਰ ਦੇਣਾ ਪੰਚ ਪ੍ਰਧਾਨੀ ਬਣਾ ਲਈ, ਮੁੜ ਕੇ ਬਾਹਰ ਨਿਕਲ ਕੇ ਕਿੱਥੇ ਆ ਹੁਣ ਪੰਚ ਪ੍ਰਧਾਨੀ। ਕੀ ਕੀਤਾ ਉਸ ਪੰਚ ਪ੍ਰਧਾਨੀ ਨੇ? ਤੋੜ ਕੇ ਪਾਰਟੀ ਜਿਹੜੀ ਸੀ ਅੱਧੀ ਕਰਤੀ ਤੇ ਰਹਿੰਦੀ ਸੁਣਦੀ ਹੁਣ ਆ ਕਾਹਨ ਸਿੰਘ ਵਾਲਾ ਨੇ ਜਿਹੜਾ ਸੀ ਉਹ ਲਾਤਾ, ਕੰਮ ਪੂਰਾ ਕਰਤਾ। ਕਾਹਨ ਸਿੰਘ ਵਾਲਾ ਕਹਿੰਦਾ ਵੀ ਹੁਣ
ਰਹਿੰਦੀ ਖੂੰਦੀ ਮੈਂ ਡੋਬ ਦਿੰਦਾ। ਉਹ ਕਹਿੰਦਾ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਕਰ ਦਿੱਤਾ ਉਹਦਾ ਨਾਂ ਉਹਦਾ। ਫਤਿਹ ਪਤਾ ਨਹੀਂ ਕਿਹੜੀ ਚੀਜ਼ ਕਰਨੀ ਉਹਨੇ, ਕਾਹਦੇ ਨਾਲ ਫਤਿਹ ਕਰਨੀ ਆ। ਕਹਿੰਦੇ 13 MP ਸਾਡੇ ਜਿਤਾ ਦਿਓ, ਫਿਰ ਅਸੀਂ ਫਤਿਹ ਕਰਾਂਗੇ। ਅੱਗੇ ਹਜੇ ਤੱਕ ਸਿੱਖਾਂ ਦੇ ਕਦੇ ਕਿਸੇ ਪਾਰਟੀ ਦੇ ਇੱਕੋ ਵਾਰੀ ਜਿੱਤੇ ਸੀ, ਤੇ ਉਹ ਇਹਨਾਂ ਦੇ ਨਾਲ ਜਿੱਤੇ ਸੀ। ਉਹ ਤੋਂ ਮਗਰੋਂ ਤਾਂ ਹੁਣ ਜਿਹੜੀ ਹਾਲਤ ਹੈ, ਕਰੇਲੇ ਖੱਖੜੀਆਂ ਹੋਏ ਆ, ਤੇ ਕਹਿੰਦਾ ਅਸੀਂ ਫਤਿਹ ਕਰ ਦਿਆਂਗੇ। ਸੋ ਇਹੋ ਜਿਹਾ ਉਹਨਾਂ ਕੋਲ ਬਹੁਤ ਹੱਥ ਠੋਕੇ ਆ, ਜਿਨ੍ਹਾਂ ਨੂੰ ਉਹ ਖਰੀਦ ਲੈਂਦੇ ਆ, ਕੁਛ ਨਾ ਕੁਛ ਕਰ ਦਿੰਦੇ ਆ। ਕਰਵਾਉਂਦੇ ਵੀ ਸਿੱਖਾਂ ਦੇ ਥਰੂ ਹੀ ਆ, ਹੋਰ ਕਿਹੜਾ ਬਾਹਰੋਂ ਆਣ ਕੇ ਕਰਵਾਉਂਦੇ ਆ, ਸਿੱਖਾਂ ਥਰੂ ਕਰਾਉਂਦੇ ਆ। ਸੋ ਇਹ ਪੋਲੀਟਿਕਸ ਜਿਹੜੀ ਆ, ਇਹ ਰਾਜਨੀਤੀ ਜਿਹੜੀ ਆ, ਇਹਨੂੰ ਸਮਝਣ ਵਾਸਤੇ ਵੀ ਤੁਹਾਨੂੰ ਮੈਦਾਨ 'ਚ ਹੋਣਾ ਚਾਹੀਦਾ। ਜੇ ਤੁਸੀਂ ਮੈਦਾਨ 'ਚ ਉਸ ਵੇਲੇ ਤੇਗਾਂ ਵਾਲੇ ਨਾ ਹੁੰਦੇ, ਸਾਡੇ ਲੜਨ ਵਾਲੇ ਯੋਧੇ ਨਾ ਹੁੰਦੇ, ਤਾਂ ਦੀਨਾ ਬੇਗ ਜਿਹੜਾ ਸੀ ਉਹ ਸਮਝੌਤਾ ਕਰਦਾ ਸੀ, ਤੇ ਮਰਾਠੇ ਕਿਤੇ ਪਿੱਛੇ ਹਟਦੇ ਸੀ। ਗੱਲ ਮੈਦਾਨ 'ਚ ਖੜੇ ਸੀ। ਆਓ ਚੱਲਦੇ ਹਾਂ ਅੱਗੇ। 1783 ਸਿੱਖ ਫੌਜਾਂ ਨੇ ਦਿੱਲੀ ਤੇ ਹਮਲਾ ਕੀਤਾ। 1783 ਵਿੱਚ ਦਿੱਲੀ ਦਰਬਾਰ ਦੀ ਕਮਜ਼ੋਰੀ ਤੇ ਸਿਆਸੀ ਮਾਹੌਲ ਦਾ ਸਿੱਖਾਂ ਨੇ ਫਾਇਦਾ ਉਠਾਉਂਦਿਆਂ 8 ਮਾਰਚ ਦੇ ਦਿਨ ਦਿੱਲੀ ਤੇ ਹਮਲਾ ਕਰਤਾ। ਉਹ ਕੋਲ ਸ਼ਹਿਰ ਅਲੀਗੜ੍ਹ ਜਿਹੜਾ ਕੋਲ ਸ਼ਹਿਰ ਇਹਨੂੰ ਕਹਿੰਦੇ, ਹੁਣ ਕਹਿੰਦੇ ਇਹਨੂੰ, ਵੱਲੋਂ ਆਏ ਤੇ ਬੈਰਾੜੀ ਇਲਾਕੇ ਵਿੱਚ ਡੇਰਾ ਲਾ ਲਿਆ। ਉਹਨਾਂ ਨੇ ਮਲਕਗੰਜ ਤੇ ਸਬਜ਼ੀ ਮੰਡੀ ਦੇ ਅਮੀਰਾਂ ਨੂੰ ਲੁੱਟਿਆ, ਤੇ ਇਸ ਮਗਰੋਂ ਉਹਨਾਂ ਦੀਆਂ ਹਵੇਲੀਆਂ ਨੂੰ ਅੱਗ ਲਾ ਦਿੱਤੀ। ਇਸ ਤੋਂ ਬਾਅਦ ਮੁਗਲਪੁਰਾ ਤੇ ਜਾ ਪਏ। ਸ਼ਾਮ ਤੱਕ ਉਹ ਲਾਲ ਕਿਲ੍ਹੇ ਨੂੰ ਘੇਰ ਚੁੱਕੇ ਸਨ। ਕਸ਼ਮੀਰੀ ਗੇਟ ਦੇ ਬਾਹਰ ਹਜ਼ਾਰਾਂ ਸਿੱਖ ਫੌਜਾਂ ਖੜੀਆਂ ਸਨ। ਸਿੱਖਾਂ ਨੇ ਗੇਟ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੇ। ਅਖੀਰ ਸਿੱਖ ਫੌਜਾਂ ਨੇ ਤੋਪਾਂ ਨਾਲ ਕਿਲ੍ਹੇ ਦੀ ਕੰਧ ਦਾ ਇੱਕ ਹਿੱਸਾ ਢਾਤਾ, ਤੇ ਇਸ ਰਾਹੀਂ ਉਹ ਕਿਲ੍ਹੇ ਵਿੱਚ ਦਾਖਲ ਹੋ ਗਏ। ਅੱਜ ਵੀ ਇਸ ਇਲਾਕੇ ਨੂੰ ਮੋਰੀ ਗੇਟ ਕਹਿੰਦੇ। ਮੋਰੀ ਗੇਟ, ਮੋਰੀ ਮਤਲਬ ਕਿ ਉਹ ਤੋੜ ਕੇ ਜਿਹੜਾ ਹਿੱਸਾ ਹੈ, ਮੋਰਾ ਬਣ ਗਿਆ ਸੀ ਵੱਡਾ, ਉਹਦੇ ਥਾਣੀ ਫਿਰ ਗਏ ਸੀ ਅੰਦਰ। ਕਹਿੰਦੇ ਇਹਨੂੰ ਅੱਜ ਵੀ ਇਹਨੂੰ ਮੋਰੀ ਗੇਟ ਕਿਹਾ ਜਾਂਦਾ। ਸੋ 1783 ਦੇ ਵਿੱਚ। ਸੋ ਗੱਲ ਆ ਮੈਦਾਨ ਦੇ ਵਿੱਚ ਸੀ। ਹੁਣ ਮੈਦਾਨ ਜਿਹੜਾ ਵਾ ਉਹ ਖਾਲੀ ਆ ਬੜੇ ਚਿਰ ਤੋਂ। ਮੈਦਾਨ ਦੇ ਵਿੱਚ ਖਾੜਕੂ ਸਿੰਘਾਂ ਨੇ 84 ਤੋਂ ਮਗਰੋਂ ਜਿਹੜੀ ਲੜਾਈ ਲੜੀ ਆ, ਉਹਦੇ ਨਾਲ ਮੈਦਾਨ ਭਖਿਆ ਸੀ, ਪਰ ਲੀਡਰਾਂ ਨੇ ਜਿਹੜਾ ਸੀ ਉਹ ਸਤਿਆਨਾਸ਼ ਕਰ ਦਿੱਤਾ। ਲੀਡਰ ਵਿਕ ਗਏ। ਵਿਕੇ ਹੋਏ ਲੀਡਰਾਂ ਨੇ ਹੁਣ ਦੁਬਾਰਾ ਲਹਿਰ ਜਿਹੜੀ ਆ ਉਹ ਡਾਇਸਪੋਰਾ ਸਿੱਖਾਂ ਦੇ ਵਿੱਚ ਬਾਹਰ ਚੱਲ ਰਹੀ ਆ। ਇਸ ਲਹਿਰ ਦਾ ਹਿੱਸਾ ਬਣੋ ਭਾਈ, ਇਸ ਲਹਿਰ ਦਾ ਹਿੱਸਾ ਬਣੋ। ਇਹੀ ਲੜਾਈ ਆ ਤੁਹਾਡੇ ਕੋਲ ਅੱਜ। ਇਹ ਤੋਂ ਅਗਲੀ ਲੜਾਈ ਜਿਹੜੀ ਆ ਉਹ ਤੈਅ ਕਰਾਂਗੇ। ਮੈਦਾਨ ਤੁਸੀਂ ਚੁਣਨਾ, ਲੜਾਈ ਦਾ ਸਮਾਂ ਤੁਸੀਂ ਚੁਣਨਾ, ਤੇ ਜ਼ਰੂਰ ਤੁਹਾਡੀ ਜਿੱਤ ਹੋਊਗੀ। ਪਰ ਹੁਣ ਤਾਂ ਜਿਹੜੇ ਆ ਉਹ ਜਿਸ ਤਰੀਕੇ ਨਾਲ ਜੋ ਕੁਛ ਚੱਲ ਰਿਹਾ, ਉਹ ਉੱਥੇ ਕੁਛ ਨਹੀਂ ਹੈਗਾ। ਉੱਥੋਂ ਤੁਹਾਨੂੰ ਸਮਝ ਲੈਣਾ ਚਾਹੀਦਾ ਵੀ ਉੱਥੇ ਕਾਹਨ ਸਿੰਘ ਵਾਲਾ ਵਰਗੇ, ਤੇ ਆਪਣੇ ਪੰਚ ਪ੍ਰਧਾਨੀ ਵਰਗੇ, ਤੇ ਹੋਰ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਰਗੇ, ਤਾਂ ਢੀਂਡਸੇ ਵਰਗੇ, ਇਹ ਸਾਰੇ ਜਿੰਨੇ ਬੈਠੇ ਆ, ਸਾਰੇ ਵੱਡੇ ਠੱਗ ਇਕੱਠੇ ਹੋਏ ਆ। ਇਹਨਾਂ ਨੂੰ ਸਿਰਫ ਪਾਵਰ ਚਾਹੀਦੀ। ਚੌਧਰ ਦੇ ਠੱਗ ਵਾਹੇ ਵੀ ਜਿਹੜਾ ਵੀ ਹਰੇਕ ਕੋਈ ਚਾਹੁੰਦਾ ਚੌਧਰ ਮਿਲ ਜਾਵੇ ਕਿਸ ਤਰ੍ਹਾਂ। ਕਿਸੇ ਦਾ ਕੰਮ ਬਣ ਜਾਂਦਾ, ਕਿਸੇ ਦਾ ਨਹੀਂ ਬਣਦਾ। ਜਿਨ੍ਹਾਂ ਦਾ ਬਣਿਆ ਹੋਇਆ ਉਹ ਉਹਨਾਂ ਦੀਆਂ ਚੱਪਲਾਂ ਚੁੱਪਲਾਂ ਚੱਟ ਕੇ ਦੁਬਾਰਾ ਫਿਰ ਝਾੜ ਝੂੜ ਕੇ ਫਿਰ ਮੂਹਰੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਹੁਣ ਵੀ ਉਹ ਢੀਂਡਸੇ ਤੇ ਬਾਦਲ ਕੇ ਇਕੱਠੇ ਹੋ ਕੇ ਦੁਬਾਰਾ ਇੱਕ ਫਿਰ ਸਮੁੰਦਰੀ ਬੇੜੇ 'ਚ ਚੜ੍ਹਨ ਦੀ ਕੋਸ਼ਿਸ਼ ਕਰ ਰਹੇ ਆ। ਲੱਗ ਜੂ ਪਤਾ ਥੋੜ੍ਹੇ ਦਿਨਾਂ 'ਚ ਕੀ ਕਰਦੇ ਆ ਉਹ। 1853 ਮਹਾਰਾਜਾ ਦਲੀਪ ਸਿੰਘ ਈਸਾਈ ਬਣਿਆ। ਦਲੀਪ ਸਿੰਘ ਨੂੰ ਗੱਦੀ ਤੋਂ ਲਾਹੁਣ ਤੋਂ ਪਹਿਲਾਂ ਉਸਦੀ ਮਾਂ ਨੂੰ ਕੈਦ ਕਰਕੇ ਹਿੰਦੁਸਤਾਨ ਨੂੰ ਜਲਾਵਤਨ ਕੀਤਾ। ਹੁਣ ਦਲੀਪ ਸਿੰਘ ਨੂੰ ਵੀ ਪੰਜਾਬ ਵਿੱਚੋਂ ਕੱਢ ਕੇ ਹਿੰਦੁਸਤਾਨ ਭੇਜਣ ਦਾ ਹੁਕਮ, ਪੰਜਾਬ ਵਿੱਚੋਂ ਕੱਢ ਕੇ ਹੁਕਮ ਭੇਜ ਦਿੱਤਾ ਵੀ ਹਿੰਦੁਸਤਾਨ 'ਚ ਲੈ ਜਾਓ। ਸਫ਼ਰ ਕਰਦੇ ਕਰਦੇ ਉਹ 17 ਫਰਵਰੀ 1850 ਦੇ ਦਿਨ ਫਤਿਹਗੜ੍ਹ ਪੁੱਜੇ। ਦਲੀਪ ਸਿੰਘ ਦੇ ਇੱਥੇ ਪੁੱਜਣ ਮਗਰੋਂ ਉਸਦੇ ਸਾਰੇ ਸਿੱਖਾਂ ਤੇ ਪੰਜਾਬੀ ਸੇਵਾਦਾਰ ਹਟਾ ਦਿੱਤੇ। ਹੁਣ ਉਸਦੇ ਸਾਥੀ, ਉਸਦਾ ਉਸਤਾਦ ਡਾਕਟਰ ਲੋਗਨ ਤੇ ਉਸਦੀ ਘਰਵਾਲੀ ਲੇਡੀ ਲੋਗਨ ਇੱਕ ਹਿੰਦੂ ਤੋਂ ਈਸਾਈ ਬਣਿਆ ਭਜਨ ਲਾਲ, ਤੇ ਕੁਝ ਗੋਰੇ ਨੌਕਰ ਸਨ। ਹੁਣ ਇੱਥੇ ਵੀ ਨਾਲ ਹਿੰਦੂ ਹੀ ਆ ਜਿਹੜਾ ਭਜਨ ਲਾ ਲਿਆ, ਇਹ ਵੀ ਈਸਾਈ ਬਣਿਆ ਹਾਂ ਸੀ। ਜਾਨੇ ਉਸ ਨੂੰ ਸਿੱਖੀ ਤੋਂ, ਪੰਜਾਬੀ ਮਾਹੌਲ ਤੋਂ ਪੂਰੀ ਤਰ੍ਹਾਂ ਦੂਰ ਕਰ ਦਿੱਤਾ ਗਿਆ। ਇਸ ਈਸਾਈ ਬਣਾਉਣ ਵਾਲੇ ਮਾਹੌਲ ਵਿੱਚ 11.5 ਸਾਲ ਦਾ ਦੀਪ ਸਿੰਘ ਬਹੁਤੀ ਦੇਰ ਬਚ ਨਾ ਸਕਿਆ, ਤੇ 3 ਸਾਲ ਦੇ ਅੰਦਰ ਹੀ ਉਹ ਸਿੱਖੀ ਨੂੰ ਛੱਡ ਕੇ ਈਸਾਈਆਂ ਵਾਂਗ ਜੀਣ ਲੱਗ ਪਿਆ। 1853 ਦੇ ਸ਼ੁਰੂ ਹੁੰਦਿਆਂ ਹੀ ਉਸਨੇ ਈਸਾਈ ਬਣਨ ਦੀ ਖਾਹਿਸ਼ ਜ਼ਾਹਰ ਕੀਤੀ। 8 ਮਾਰਚ 1853 ਦੇ ਦਿਨ ਉਸ ਨੂੰ ਬੈਪਟਾਈਜ਼ ਕਰਕੇ ਈਸਾਈ ਬਣਾ ਲਿਆ ਗਿਆ, ਤੇ ਉਸ ਵੇਲੇ ਉਸ ਦੀ ਉਮਰ 14 ਸਾਲ ਤੇ 6 ਮਹੀਨੇ ਸੀ। 1922 ਅੰਮ੍ਰਿਤਸਰ ਸ਼ਹਿਰ ਦੀ ਚਾਰਦੀਵਾਰੀ ਦੇ ਬਾਹਰ ਦੁਰਗਿਆਣਾ ਮੰਦਿਰ ਵਾਸਤੇ ਹਿੰਦੂ ਆਗੂ ਮਦਨ ਮੋਹਨ ਮਾਲਵੀਆ ਨੇ ਨੀਂਹ ਰੱਖੀ। ਗੁਰਦੁਆਰਾ ਸੁਧਾਰ ਲਹਿਰ ਦੇ ਸਿਖਰ ਦੇ ਦਿਨਾਂ ਵਿੱਚ 8 ਮਾਰਚ 1922 ਦੇ ਦਿਨ ਹਿੰਦੂਆਂ ਨੇ ਅੰਮ੍ਰਿਤਸਰ ਵਿੱਚ ਦਰਬਾਰ ਸਾਹਿਬ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦਿਆਂ ਦੁਰਗਿਆਣਾ ਮੰਦਿਰ ਬਣਾਉਣ ਵਾਸਤੇ ਪੰਡਿਤ ਮਦਨ ਮੋਹਨ ਮਾਲਵੀਆ ਤੋਂ ਨੀਂਹ ਪੱਥਰ ਰਖਵਾਇਆ। ਤੇ CID ਰਿਪੋਰਟ 'ਚ ਇਸ ਬਾਰੇ ਲਿਖਿਆ ਸੀ ਕਿ ਇਹ ਕਦਮ ਹਿੰਦੂਆਂ ਤੇ ਸਿੱਖਾਂ ਵਿੱਚ ਪਾੜਾ ਪਾਉਣ ਵਾਸਤੇ ਮਾਰਕੇ ਦਾ ਕਾਰਨਾਮਾ ਸੀ।
ਰਿਪੋਰਟ ਮੁਤਾਬਕ ਅੰਮ੍ਰਿਤਸਰ ਦਰਬਾਰ ਸਾਹਿਬ ਦਾ ਮੁਕਾਬਲਾ ਕਰਨ ਦੀ ਹਿੰਦੂ ਹਰਕਤ ਸਿੱਖਾਂ ਵੱਲ ਨਫ਼ਰਤ ਵਧਾਉਣ ਆਉਂਦੇ ਵੇਲਿਆਂ ਵਿੱਚ ਫਸਾਦ ਕਰਵਾਉਣ ਦੀ ਨੀਂਹ ਸਾਬਤ ਹੋਵੇਗਾ, ਇਹ ਲਿਖਿਆ ਹੋਇਆ। ਪਰ ਗੱਲ ਜਿੱਥੋਂ ਤੱਕ ਮੈਨੂੰ ਪਤਾ, ਪੰਡਿਤ ਮਦਨ ਮੋਹਨ ਮਾਲਵੀਆ ਹੀ ਸੀ ਜਿਹਨੇ ਫਿਰ ਉੱਥੋਂ ਫੰਡ ਇਕੱਠੇ ਕੀਤੇ ਸੀ ਬਾਹਰ ਯੂਨੀਵਰਸਿਟੀ ਬਣਾਉਣ ਵਾਸਤੇ। ਆਪਣੇ ਸੰਧੂ ਸਾਹਿਬ ਹੁਣੀ ਆਉਂਦੇ ਸੀ, ਉਹਨਾਂ ਨੂੰ ਮੇਰੇ ਖਿਆਲ ਜਾਣਕਾਰੀ ਹੋਣੀ ਆ, ਮੈਨੂੰ ਉਹਦਾ ਮਿਸਟੇਕ ਨਾ ਕਰਦਾ ਹਾਂ, ਜਿੱਥੋਂ ਤੱਕ ਮੈਨੂੰ ਲੱਗਦਾ ਇਹੀ ਸੀ। ਤੇ ਸਿੱਖਾਂ ਨੇ ਦੁਬਾਰਾ ਫੰਡ ਇਕੱਠੇ ਕਰਕੇ ਦਿੱਤੇ ਇਹਨੂੰ, ਤੇ ਫੰਡ ਲਿਜਾ ਕੇ ਇਹਨੇ ਬਾਹਰ ਯੂਨੀਵਰਸਿਟੀ ਬਣਾਈ ਸੀ ਕਿਸੇ ਹੋਰ ਸਟੇਟ ਦੇ ਵਿੱਚ, ਜਿਹੜੀ ਯੂਨੀਵਰਸਿਟੀ ਸਾਨੂੰ ਲੋੜ ਸੀ। ਪਰ ਸਿੱਖ ਜਿਹੜੇ ਆ ਇਹ ਲਾਈ ਲੱਗ ਬੜੇ ਆ, ਤੇ ਮਾੜੀ ਜੀ ਵੀ ਕੋਈ ਲੀਡਰ ਵੱਡਾ ਆ ਜਾਵੇ, ਕੋਈ ਆ ਜਾਵੇ, ਤੇ ਇਹ ਉਸੇ ਵੇਲੇ ਉਹਦੇ ਬਣ ਜਾਂਦੇ ਆ, ਚਾਪਲੂਸ ਬਣ ਜਾਂਦੇ ਆ। ਹੁਣ ਵੀ ਇਹ ਹਾਲ ਆ, ਕੋਈ MLA ਬਣ ਜਾਵੇ ਤੇ ਘਰ 'ਚ ਮੱਝ ਸੂਪ ਹੋਏ, ਕਟਾ ਹੋਵੇ, ਕੋਤੇ ਲੈ ਆਉਂਦੇ ਆ, ਕਹਿੰਦੇ ਵੀ MLA ਸਾਹਿਬ ਆਏ। ਆਪਾਂ ਹੋਰ ਕੋਈ ਕੰਮ ਹੋਵੇ ਤਾਂ ਕਹਿੰਦੇ MLA ਸਾਹਿਬ ਆਏ ਆ। MLA ਸਾਹਿਬ ਭਾਵੇਂ ਉਹ ਉਹਨਾਂ ਨਾਲੋਂ ਵੀ ਗਿਆ ਗੁਜ਼ਰਿਆ ਹੋਵੇ, ਪਰ ਉਹਨੂੰ ਤਾਂ ਚੱਕ ਦਿੰਦੇ ਜਿੱਦਾਂ ਹੁਣ ਭੰਡ ਨੂੰ ਚੁੱਕਿਆ ਹੋਇਆ ਭਗਵੰਤ ਨੂੰ। ਭਗਵੰਤ ਦੀਆਂ ਪੁਰਾਣੀਆਂ ਦੇਖੋ, ਪੂਰਾ ਭੰਡ ਪੁਣਾ ਜੋ ਕਰਦਾ ਹੁੰਦਾ ਸੀ, ਉਹਨੂੰ ਚੱਕ ਕੇ ਕਿੱਥੇ ਪਹੁੰਚਾਤਾ। ਇੱਦਾਂ ਹੀ ਉਹਦੇ ਨਾਲ ਦੇ MLA ਆ ਜਿੱਥੇ ਚੱਕ ਕੇ ਪਹੁੰਚਾ ਦਿੱਤੇ। ਔਕਾਤ ਉਹਨਾਂ ਬੰਦਿਆਂ ਦੀ ਹੈ ਨਹੀਂ ਸੀ ਦੀਵਾਨੀ ਦੀ ਵੀ, ਤੇ ਬਣਾਤੇ ਉਹ ਰੁਪਈਆ। ਤੇ ਹੁਣ ਦੀਵਾਨੀ ਵਾਲੇ ਰੁਪਈਏ 'ਚ ਹੋ ਗਿਆ ਤਾਂ ਭੂਤਰ ਹੀ ਇੰਨੇ ਗਏ, ਉਹ ਨਾਡੂ ਖਾਂ ਬਣ ਗਏ ਸਾਰੇ, ਹੁਣ ਸਾਰਿਆਂ ਨੂੰ ਜੁੱਤੀ ਫੇਰਦੇ ਆ। 1967 ਇਹ ਹਾਲ ਹੀ ਇਹਨਾਂ ਸਿੱਖਾਂ ਨੇ ਉਸ ਵੇਲੇ ਜਿਹੜੇ ਸੀਗੇ, ਇਹਨਾਂ ਨੇ ਕੀਤਾ ਕਿ ਇਹ ਜਿੰਨੇ ਵੀ ਹਿੰਦੂ ਲੀਡਰ ਸੀ ਇਹਨਾਂ ਨੂੰ ਬਹੁਤ ਭੂਏ ਕੀਤਾ। ਇਹਨਾਂ ਨੇ ਮਾੜੀ ਜਿਹੀ ਵੀ ਗੱਲ ਹੋਣੀ ਤਾਂ ਉਹਨਾਂ ਦੇ ਕਹਿਣ ਤੇ, ਜਿੱਦਾਂ ਨਹਿਰੂ ਨੇ ਬਿਆਨ ਦਿੱਤਾ, ਗਾਂਧੀ ਨੇ ਬਿਆਨ ਦਿੱਤਾ ਵੀ ਅਸੀਂ ਤੁਹਾਨੂੰ ਜੀ ਖੁਦ ਮੁਖਤਿਆਰ ਖਿੱਤਾ ਦੇਵਾਂਗੇ, ਜਿੱਥੇ ਤੁਸੀਂ ਆਜ਼ਾਦੀ ਆ ਨਿੱਘ ਬਣੋਗੇ। ਇੰਨੇ 'ਚ ਹੀ ਚੌੜੇ ਹੋ ਗਿਆ ਵੀ ਉਹਨਾਂ ਨੇ ਬਿਆਨ ਦੇ ਦਿੱਤਾ, ਇਕੱਲੇ ਬਿਆਨ ਦੇ ਨਾਲ ਹੀ ਚੌੜੇ ਹੋ ਗਏ ਇਹ ਸਾਰੇ, ਤੇ ਸਾਰੀ ਕੌਮ ਜਿਹੜੀ ਆ ਗੁਲਾਮ ਕਰਕੇ ਰੱਖ ਦਿੱਤੀ। 1967 ਪੰਜਾਬ ਵਿੱਚ ਸਾਂਝੇ ਮੋਰਚੇ ਦੀ ਸਰਕਾਰ, ਗੁਰਨਾਮ ਸਿੰਘ ਚੀਫ ਮਿਨਿਸਟਰ ਬਣਿਆ। 24 ਫਰਵਰੀ 1967 ਨੂੰ ਹੋਈਆਂ ਪੰਜਾਬ ਅਸੈਂਬਲੀ ਦੀਆਂ ਸਾਰੀਆਂ ਚੋਣਾਂ ਵਿੱਚ 104 ਸੀਟਾਂ ਨੀਚੇ ਨਿਕਲੇ, ਤੇ ਮਾਹੌਲ ਪੰਜਾਬ ਵਿੱਚ ਪੋਲ ਹੋਈਆਂ ਵੋਟਾਂ ਵਿੱਚ ਅਕਾਲੀ ਦਲ ਦੋਵਾਂ ਨੇ 25% ਤੇ ਕਾਂਗਰਸ ਨੇ 37%, ਤੇ ਕਾਂਗਰਸ ਦੇ 48, ਅਕਾਲੀ ਦਲ ਦੇ 26, ਤੇ ਫਤਿਹ ਸਿੰਘ ਮਾਸਟਰ CPI 500 ਤੇ ਚਲੋ ਜਿੱਤੇ। ਤੇ ਕੁਝ ਯਾਦ ਮੈਂਬਰਾਂ ਨੇ ਮਿਲ ਕੇ ਸਾਂਝਾ ਮੋਰਚਾ ਬਣਾ ਲਿਆ, ਤੇ ਜਿਸ ਵਿੱਚ 53 ਹੋ ਗਏ। ਅਖੀਰ 8 ਮਾਰਚ 1967 ਨੂੰ ਪੰਜਾਬ ਵਿੱਚ ਅਕਾਲੀ ਦਲ ਦੀ ਅਗਵਾਈ ਵਿੱਚ ਸਾਂਝੇ ਮੋਰਚੇ ਦੀ ਸਰਕਾਰ ਬਣੀ। ਗੁਰਨਾਮ ਸਿੰਘ ਵਜ਼ਾਰਤ ਵਿੱਚ ਲਛਮਣ ਸਿੰਘ ਗਿੱਲ, ਰਜਿੰਦਰ ਸਿੰਘ ਸਪੈਰੋ, ਡਾਕਟਰ ਬਲਦੇਵ ਪ੍ਰਕਾਸ਼ ਤੇ ਪੈਰਾ ਰਾਮ ਧੈਨੋਵਾਲੀ ਪਹਿਲੇ ਵਜ਼ੀਰ ਬਣੇ। ਹੁਣ ਇਹ ਵੀ ਇੱਕ ਜਿਹੜੀ ਹੈ ਨਾ, ਜਿਹੜੀ ਹੈ ਖਿਚੜੀ ਬਣਦੀ ਆ, ਕੁਛ ਵੀ ਹੁੰਦੀ ਆਈ ਆ, ਇਹ ਵੀ ਇੱਕ ਬੜੀ ਵੱਡੀ ਪੁਆੜੇ ਦੀ ਜੜ੍ਹ ਆ, ਤੇ ਇਹ ਵੀ ਇਹਨਾਂ ਲੀਡਰਾਂ ਦੇ ਇੱਕ ਗਲੇ 'ਚੋਂ ਨਹੀਂ ਸੀ ਉਤਰਦੀ। ਇਸ ਕਰਕੇ ਵੀ ਜਿਹੜੇ ਆ ਇਹਨਾਂ ਨੇ ਜੰਗ ਸੰਘ ਨਾਲ ਯਾਰੀ ਲਾਈ ਆ। ਪਹਿਲਾਂ ਬਹੁਜਨ ਸਮਾਜ ਪਾਰਟੀ ਨਾਲ ਯਾਰੀ ਲਾਈ ਸੀ, ਉਹਨਾਂ ਨੂੰ ਤੋੜ ਕੇ ਮੁੜ ਕੇ ਜਨ ਸੰਘ ਨਾਲ ਲਾਈ, ਭਾਜਪਾ ਜਨਤਾ ਪਾਰਟੀ ਨਾਲ। ਮਕਸਦ ਇੱਕੋ ਹੀ ਸੀਗਾ ਵੀ ਸਾਡੀ ਸਰਕਾਰ ਕਿਸ ਤਰ੍ਹਾਂ ਚੰਗੀ ਬਣ ਜਾਵੇ। ਪਰ ਚੰਗੀ ਸਰਕਾਰ ਬਣਾਉਣ ਦੇ ਵਿੱਚ ਕੰਮ ਉਹੀ ਆ ਕਿ ਦਰਗਿਆਣਾ ਮੰਦਿਰ ਦੀ ਨੀਂਹ ਰਖਾਤੀ, ਤੇ ਪੂਰੀ ਦੀ ਪੂਰੀ ਉਹਨਾਂ ਡਿਟੋ ਕਾਪੀ ਵੀ ਉਹੀ ਬਣਾਈ, ਸਾਰਾ ਕੁਛ ਉਹੀ ਕੀਤਾ। ਤਾਂ ਪਤਾ ਤੁਹਾਡੇ ਸਾਹਮਣੇ ਵੀ ਉਹ ਕਰਨ ਕੀ ਲੱਗੇ ਆ, ਤਾਂ ਤੁਸੀਂ ਥੋੜ੍ਹੇ ਬਹੁਤੇ ਅਕਲ ਨੂੰ ਹੱਥ ਮਾਰੋ। ਪਰ ਨਹੀਂ, ਸਿਰਫ ਆਪਣਾ ਕੰਮ ਜਿਹੜਾ ਵੀ ਆਪਾਂ ਪਾਰਟੀ ਦੇ ਨਾਲ ਸਾਡੀ ਨਾਲ ਜੁੜ ਜਾਣਗੇ, ਅਸੀਂ ਕਿਸੇ ਤਰ੍ਹਾਂ ਸਾਡਾ ਸੂਤ ਆ ਜਾਵੇ। 1987 ਪੰਜਾਬ ਪੁਲਿਸ ਨੇ 8 ਮਾਰਚ 1987 ਦਿਨ ਸਰਵਿੰਦਰ ਸਿੰਘ ਨੂੰ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕੀਤਾ, ਤੇ ਪੰਜਾਬ ਪੁਲਿਸ ਨੇ 8 ਮਾਰਚ 1988 ਦਿਨ ਜਗਤ ਸਿੰਘ ਉਰਫ ਜੱਗਾ ਨੂੰ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕੀਤਾ। 8 ਮਾਰਚ 1991 ਦਿਨ ਹਰਜਿੰਦਰ ਸਿੰਘ ਜਿੰਦਾ ਸੁਲਤਾਨਵਿੰਡ ਨੂੰ ਇੱਕ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕੀਤਾ। 1992 ਪੁਲਿਸ ਨੇ 8 ਮਾਰਚ 1992 ਦਿਨ ਡਾਕਟਰ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਠੱਠਾ ਨੂੰ ਝੂਠੇ ਪੁਲਿਸ ਮੁਕਾਬਲੇ ਸ਼ਹੀਦ ਕੀਤਾ। 1993 8 ਮਾਰਚ 1993 ਦਿਨ ਨਿਰਮਲਜੀਤ ਸਿੰਘ ਨਿੰਮਾ, ਮਲਕੀਤ ਸਿੰਘ ਪੁੱਤਰ ਸਰੂਪ ਸਿੰਘ ਵਾਸੀ ਆਲੋਵਾਲ ਨੇੜੇ ਬੱਲੋਵਾਲ ਜ਼ਿਲ੍ਹਾ ਹੁਸ਼ਿਆਰਪੁਰ, ਬਲਵਿੰਦਰ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਝਬਾਲ ਖੁਰਦ ਜ਼ਿਲ੍ਹਾ ਅੰਮ੍ਰਿਤਸਰ, ਹੁਣ ਤਰਨਤਾਰਨ ਜਿਹੜਾ ਵਾ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕੀਤਾ। ਸੋ ਅੱਜ ਦਾ ਇਤਿਹਾਸ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕੀਤਾ, ਗੱਲਬਾਤਾਂ ਕੀਤੀਆਂ। ਸਾਡੇ ਭੈਣ ਭਰਾ ਕੋਈ ਵੀ ਇਸ ਦੇ ਵਿੱਚ ਹੋਰ ਆਪਣੀ ਗੱਲਬਾਤ ਜਿਹੜੀ ਆ ਸਾਂਝੀ ਕਰ ਸਕਦੇ। ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਤੇ ਸੰਧੂ ਸਾਹਿਬ ਉਹਨਾਂ ਨੂੰ ਮਾਰਦੇ ਆ ਆਵਾਜ਼। ਸੰਧੂ ਸਾਹਿਬ ਜੀ ਆ ਜਾਓ ਤੁਸੀਂ, ਅਗਲੀ ਗੱਲਬਾਤ ਤੁਸੀਂ ਰੱਖ ਲਓ, ਤੇ ਤਾਂ ਕਿ ਫਿਰ ਆਪਾਂ ਉਹ ਤੋਂ ਅੱਗੇ ਵਧਾਂਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਸਰਦਾਰ ਗੁਰਬਖਸ਼ ਸਿੰਘ ਪੰਨੂ ਹੁਣਾਂ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਧੂ ਸਾਹਿਬ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਸਾਹਿਬ ਜਿੰਦੇ ਵਸਦੇ ਰਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੜ੍ਹਦੀ ਕਲਾ 'ਚ।
ਅੱਜ ਮੈਂ ਇੱਕੋ ਘਟਨਾ ਤੇ ਗੱਲ ਕਰਨੀ ਹੈ ਜਿਹੜੀ ਕਾਫੀ ਤੁਸੀਂ ਜ਼ਿਕਰ ਕੀਤਾ ਅਰਦਾਸ ਕਰਨ ਵਾਲੀ ਹੈ। ਉਹ ਵੀ 8 ਮਾਰਚ 1853 ਨੂੰ ਖਾਲਸਾ ਰਾਜ ਦਾ ਆਖਰੀ ਵਾਰਸ ਦਲੀਪ ਸਿੰਘ ਨੂੰ ਕ੍ਰਿਸਚਨ ਬਣਾ ਦਿੱਤਾ ਗਿਆ। ਬਿਲਕੁਲ ਇਹਦੇ ਤੇ ਬਿਲਕੁਲ ਮੈਂ ਗੱਲ ਕਰਨੀ ਹੈ ਤੇ ਮੈਂ ਚਾਹਾਂਗਾ ਵੀ ਸਰੋਤਿਆਂ ਵਾਸਤੇ ਕਾਫੀ ਜਾਣਕਾਰੀ ਹੋਏਗੀ ਤੇ ਇਹਦੇ ਤੇ ਗੱਲ ਹੋਣੀ ਚਾਹੀਦੀ ਹੈ। ਵੇਖੋ ਅੱਛਾ, ਪਹਿਲਾਂ ਮੈਂ ਜਦੋਂ ਮੈਂ 1 ਮਿੰਟ ਰੋਕ ਰਿਹਾ। ਮੈਨੂੰ ਹਾਂਜੀ ਇੱਕ ਗੱਲ ਦੱਸੋਗੇ ਵੀ ਤੁਹਾਨੂੰ ਖਿਆਲ ਮੇਰੇ ਦੱਸਦੇ ਆਇਆ ਸੀ, ਮੇਰੇ ਦਿਮਾਗ 'ਚ ਖਿਆਲ ਆਇਆ ਤੇ ਮੈਂ ਕਿਹਾ ਵੀ ਇਹ ਆਪਾਂ ਸੰਧੂ ਸਾਹਿਬ ਤੇ ਛੱਡ ਦੇਣੀ ਅੱਜ। ਤੇ ਸੰਧੂ ਸਾਹਿਬ ਨੇ ਜਿੱਦਾਂ ਵਾਈਬ੍ਰੇਸ਼ਨ ਨਹੀਂ ਹੁੰਦੀ ਵੀ ਪਹੁੰਚ ਗਈ, ਤੇ ਉਵੇਂ ਹੀ ਤੁਸੀਂ ਉਸੇ ਗੱਲ ਤੇ ਹੀ ਸ਼ੁਰੂ ਕੀਤੀ। ਵੈਸੇ ਮੈਂ ਇਹ ਗੱਲ ਜਿਹੜੀ ਆ ਦੇਖੋ ਕਿਵੇਂ ਆਪਾਂ ਨੂੰ ਪਤਾ ਨਹੀਂ ਵੀ ਇਹ ਟੈਲੀਫੋਨ ਨਾਲੋਂ ਵੀ ਤੇਜ਼ ਗੱਲਬਾਤ ਜਾਂਦੀ ਹੈ ਇੱਕ ਦੂਜੇ ਤੱਕ ਜੇ ਬੰਦੇ ਦੀਆਂ ਭਾਵਨਾਵਾਂ ਹੋਣ ਤਾਂ। ਬਿਲਕੁਲ ਤੁਹਾਡੀ ਗੱਲ ਠੀਕ ਹੈ। ਬੰਦਾ ਸਮਝਦਾ ਹੁੰਦਾ ਵੀ ਜਿਹੜੀ ਘਟਨਾ ਹੈ ਉਹ ਵਾਪਰੀ ਹੈ ਘਟਨਾ ਇਤਿਹਾਸ ਦੀ, ਉਹਦੀ ਅਹਿਮੀਅਤ ਕੀ ਹੈ, ਕੀ ਉਹਦੀ ਜਿਹੜੀ ਅਹਿਮੀਅਤ ਹੈ ਨਾ ਆਹ, ਉਹ ਅੱਜ ਜੋ ਰੈਫਰੈਂਡਮ ਹੋ ਰਿਹਾ ਨਾ ਉਹਦੇ ਨਾਲ ਜੁੜਦੀ ਹੈ। ਤਾਂ ਮੈਂ ਕਹਿ ਰਿਹਾ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਨਾ ਮੈਂ ਛੇਤੀ ਪਿਕ ਕਰਨਾ। ਮੈਂ ਕਹਿੰਦਾ ਵੀ ਇਹਦੇ ਤੇ ਗੱਲ ਹੋਵੇ। ਮੈਂ ਤਾਂ ਚਾਹੁੰਦਾ ਵੀ ਆਪਣੇ ਜਿਹੜੇ ਪੰਜਾਬ ਦੇ ਇਤਿਹਾਸਕਾਰ ਨੇ ਕਥਾਬਾਜ਼ ਕੇ ਇਹਨਾਂ ਨੂੰ ਗੁਰਦੁਆਰਿਆਂ 'ਚ ਗੱਲ ਕਰਨੀ ਚਾਹੀਦੀ ਹੈ ਇਸ ਇਸ਼ੂ ਤੇ ਇਹ ਹੋਣੀ ਚਾਹੀਦੀ ਹੈ। ਅੱਛਾ, ਮੈਂ ਆਪਣੀ ਗੱਲ ਨੂੰ ਅੱਗੇ ਜਾਰੀ ਰੱਖਾਂ ਵੀ ਅੱਜ ਜਿਹੜੇ ਅੰਗਰੇਜ਼ ਸਨ ਨਾ ਉਹ ਜਦੋਂ ਦਲੀਪ ਸਿੰਘ ਨੂੰ ਲੈ ਗਏ ਨੇ ਨਾ ਆਪਣੇ ਲੰਡਨ, ਤੇ ਉਹਨਾਂ ਦਾ ਤਰੀਕਾ ਤੇ ਮੁਗਲਾਂ ਦਾ ਤਰੀਕਾ ਵੱਖਰਾ ਸੀਗਾ ਕਿਸੇ ਦਾ ਧਰਮ ਨੂੰ ਚੇਂਜ ਕਰਨ ਦਾ। ਜੀ ਜਿਹੜੇ ਮੁਗਲ ਸਨ ਉਹ ਤੇ ਇੱਕੋ ਤਰੀਕਾ ਵਰਤਦੇ ਸਨ। ਉਹ ਤੇ ਜਾਂ ਤਸੱਦਰ ਕਰਦੇ ਹਨ ਜਾਂ ਕਹਿੰਦੇ ਹਨ ਵੀ ਤੂੰ ਜਾਂ ਤੇ ਇਸਲਾਮ ਚੁਣ ਲੈ ਜਾਂ ਆਪਣੀ ਜ਼ਿੰਦਗੀ ਚੁਣ ਲੈ, ਹੂੰ ਤਸੱਦਰ ਕਰਦਾ ਇਹ ਸੀ। ਪਰ ਜਿਹੜੇ ਅੰਗਰੇਜ਼ ਸਨ ਨਾ ਇਹਨਾਂ ਦਾ ਤਰੀਕਾ ਵੱਖਰਾ ਸੀਗਾ। ਇਹਨਾਂ ਨੇ ਦਲੀਪ ਸਿੰਘ ਨਾਲ ਜਿਹੜਾ ਤਰੀਕਾ ਵਰਤਿਆ ਨਾ ਉਹਨੂੰ ਜਦੋਂ ਲੈ ਗਏ ਨੇ ਨਾ ਉਹਦਾ এনवायरमेंट ਜਿਹੜਾ ਸੀਗਾ ਮਾਹੌਲ ਹੀ ਚੇਂਜ ਕਰ ਦਿੱਤਾ। ਉੱਥੇ ਜਾ ਕੇ ਇਹਨਾਂ ਨੇ ਲੰਡਨ ਉੱਥੇ ਜਾ ਕੇ ਵੇਖੋ ਤਰੀਕਾ ਵੇਖੋ। ਪਹਿਲਾਂ ਤੇ ਇਹਨਾਂ ਨੇ ਦਲੀਪ ਸਿੰਘ ਨੂੰ ਜਿਹੜੀ ਉੱਥੇ ਇੰਗਲੈਂਡ ਦੀ ਰਾਣੀ ਸੀ ਉਹਨੂੰ ਜਾਣ ਕੇ ਉਹਦਾ ਇੱਕ ਪੁੱਤਰ ਹੋਣ ਦਾ ਸਟੇਟਸ ਦਿੱਤਾ ਗਿਆ ਨੂੰ ਵੀ ਤੂੰ ਇਸ ਰਾਣੀ ਦੇ ਦਿੱਤਾ ਹੀ ਹੈ ਤੂੰ। ਜੀ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਸੀਗਾ ਫਰੈਂਡ ਸਰਕਲ ਉਹ ਬਦਲ ਦਿੱਤਾ ਗਿਆ ਤੇ ਉਹਦੇ ਮਾਹੌਲ ਦੇ ਵਿੱਚ এনवायरमेंट ਸਵੇਰੇ ਸ਼ਾਮੀ ਜਾਣ ਕੇ ਮਾਹੌਲ ਹੀ ਬਣਾ ਦਿੱਤਾ ਏਦਾਂ ਵੀ ਜੀਸਸ ਕ੍ਰਾਈਸਟ ਦੀਆਂ ਕਰਾਮਾਤਾਂ ਵਾਲੀਆਂ ਕਹਾਣੀਆਂ ਉਹਨੂੰ ਸੁਣਾਈ ਜਾਂਦੇ ਰਹੇ ਨੇ। ਤੇ ਜਦੋਂ ਸੁਣਾ ਕੇ ਜਦੋਂ ਇਹਨਾਂ ਨੇ ਪੂਰੀ ਤਰ੍ਹਾਂ ਵੇਖ ਲਿਆ ਵੀ ਇਹ ਹੁਣ ਛੋਟੀ ਉਮਰ ਦਾ ਉਹਦੇ ਚਾਰੇ ਪਾਸੇ ਉਹੀ ਨੇ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਵੇਖਿਆ ਵੀ ਇਹ ਹੁਣ ਪਿੰਗਲ ਗਿਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਨਾ ਇੱਕ ਸਮਾਗਮ ਕੀਤਾ ਸੀਗਾ ਜਦੋਂ ਦਲੀਪ ਸਿੰਘ ਨੂੰ ਕ੍ਰਿਸਚਨ ਬਣਾਇਆ। ਜੀ ਸਮਾਗਮ ਕਰਨ ਤੋਂ ਮਗਰੋਂ ਤੇ ਫਿਰ ਜਿਹੜਾ ਪਾਦਰੀ ਸੀ ਨਾ ਹਾਂਜੀ ਪਾਦਰੀ ਨੇ ਇਹਦੇ ਹੱਥ 'ਚ ਬਾਈਬਲ ਫੜਾਈ ਸੀਗੀ ਦਲੀਪ ਸਿੰਘ ਦੇ। ਨਾਲੇ ਤੇ ਉਦੋਂ ਹੀ ਇਹਦੇ ਕੇਸ ਕਤਲ ਕਰਦੇ ਨਾਲੇ ਬਾਈਬਲ ਫੜਾ ਕੇ ਤੇ ਪਾਦਰੀ ਇਹਨੂੰ ਕਿਹਾ ਆਂਦਾ ਹਿਸਟਰੀ ਹੈ ਉਹਨੂੰ ਕਹਿੰਦਾ ਵੀ ਲਾਇਆ ਬਾਈਬਲ ਲਾਇਆ ਤੇ ਤੇਰੀ ਹੁਣ ਹੈਵਨ ਦੇ ਵਿੱਚ ਜਾਣ ਕੇ ਸਵਰਗ ਦੇ ਵਿੱਚ ਸੀਟ ਤੇਰੀ ਪੱਕੀ ਹੋ ਗਈ ਹੁਣ ਤੇ ਤੂੰ ਪੱਕੀ ਸੀਟ ਹੋ ਗਈ ਤੂੰ ਜੀਸਸ ਕ੍ਰਾਈਸਟ ਦਾ ਲੜ ਫੜ ਲਿਆ। ਅੱਛਾ, ਮੈਂ ਹੁਣ ਅੱਗੇ ਜਿਹੜੀ ਗੱਲ ਤੋਰਨੀ ਚਾਹੁੰਦਾ ਵੀ ਉਹਨੂੰ ਨਹੀਂ ਸੀ ਪਤਾ ਉਸ ਟਾਈਮ ਜਦੋਂ ਕਹਿੰਦਾ ਵੀ ਜਿਹੜਾ ਬੀਜ ਹੁੰਦਾ ਨਾ ਜਦੋਂ ਡੂੰਘਾ ਹੁੰਦਾ ਮੁੜ ਕੇ ਉਹ ਫਿਰ ਫੁੱਟ ਆਉਂਦਾ ਤੇ ਉਹਦੇ 'ਚ ਫਿਰ ਬੀਜ ਤੇ ਫੁੱਟਣਾ ਸੀ। ਉਹ ਵਾਪਸ ਸਿੱਖੀ ਦਾ ਬੀਜ ਮਰਿਆ ਤਾਂ ਹੈ ਨਹੀਂ ਸੀਗਾ। ਉਹ ਕਹਿੰਦੇ ਵੀ ਜਦੋਂ ਇਹ ਜਿੰਦ ਕੌਰ ਮਿਲੀ ਹੈ ਨਾ ਕਾਫੀ ਸਾਲਾਂ ਪਿੱਛੋਂ ਜਦੋਂ ਇਜਾਜ਼ਤ ਦੇ ਦਿੱਤੀ ਸੀ ਇਹਨਾਂ ਨੇ ਅੰਗਰੇਜ਼ਾਂ ਨੇ ਮਾਂ-ਪੁੱਤਰਾਂ ਮਿਲਣ ਨੂੰ, ਜਦੋਂ ਜਿੰਦ ਕੌਰ ਮਿਲੀ ਹੈ ਨਾ ਇਹ ਤੋਂ ਸਿੱਖਣ ਦੀ ਲੋੜ ਹੈ ਵੀ ਜਦੋਂ ਮਿਲੀ ਹੈ ਜਿੰਦ ਕੌਰ ਜਿਹੜੀ ਸੀ ਨਾ ਇਹਦੀ ਨਜ਼ਰ ਬਹੁਤ ਕਮਜ਼ੋਰ ਹੋ ਗਈ ਸੀ। ਜਦੋਂ ਕਹਿੰਦਾ ਵੀ ਮਾਂ ਪੁੱਤਰ ਮਿਲੇ ਨੇ ਨਾ ਉਹਨੇ ਜਦੋਂ ਜੱਫੀ ਪਾ ਕੇ ਮਿਲੇ ਨੇ ਤੇ ਜਿੰਦ ਕੌਰ ਨੇ ਜਦੋਂ ਉਹਦੇ ਸਿਰ ਤੇ ਹੱਥ ਮਾਰਿਆ ਨਾ ਤੇ ਉਹਦੇ ਸਿਰ ਤੇ ਉਹਨੂੰ ਪਟਕਾ ਦਸਤਾਰ ਨਜ਼ਰ ਨਹੀਂ ਆਈ ਤੇ ਇੱਕਦਮ ਤ੍ਰਿਪਕ ਕੇ ਜਿੰਦ ਕੌਰ ਪਿੱਛੇ ਹਟ ਗਈ ਤੇ ਉਹ ਰੋਣ ਲੱਗ ਗਈ। ਉਹ ਕਹਿੰਦੀ ਵੀ ਦਲੀਪ ਵੇਖ ਰਾਜ ਜਾਣ ਦਾ ਮੈਨੂੰ ਇੰਨਾ ਗਮ ਨਹੀਂ ਹੈਗਾ, ਮੈਨੂੰ ਉਹ ਤੇ ਆ ਜਾਏਗਾ ਵਾਪਸ, ਮੈਨੂੰ ਗਮ ਤੇਰਾ ਜਿਹੜਾ ਸਿੱਖੀ ਚਲੀ ਗਈ ਹੈ ਤੇਰੇ ਤੋਂ। ਮਾਂ ਪੁੱਤਰ ਕਹਿੰਦੇ ਵੀ ਬਹੁਤ ਰੋਏ ਨੇ ਉੱਥੇ। ਠੀਕ ਆ ਤੇ ਇਹ ਹਿਸਟਰੀ ਦੇ ਵਿੱਚ ਤੇ ਉਹ ਰੋਏ ਨੇ। ਉਸ ਤੋਂ ਬਾਅਦ ਤੁਸੀਂ ਵੇਖੋ ਵੀ ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਸੀਗਾ ਦਲੀਪ ਸਿੰਘ ਉਹ ਉਸ ਬਦਲਿਆ। ਉਸ ਤੋਂ ਬਾਅਦ ਕਹਿੰਦਾ ਉਹੀ ਦਲੀਪ ਸਿੰਘ ਉਹ ਸੇਮ ਬਾਈਬਲ ਨੂੰ ਲਾ ਕੇ ਪਾਦਰੀ ਦੇ ਹੱਥ ਫੜਾ ਕੇ ਕਹਿੰਦਾ ਵੀ ਵੇਖੋ ਜਿਸ ਚੀਜ਼ ਦਾ ਕੰਟਰੋਲ ਤੁਹਾਡੇ ਹੱਥ 'ਚ ਹੈ ਨਹੀਂ ਕਿਸੇ ਨੂੰ ਸਵਰਗ 'ਚ ਭੇਜਣਾ, ਉਹ ਤੁਸੀਂ ਮੈਨੂੰ ਪ੍ਰੋਮਿਸ ਕਰਨ ਡਏ ਹੋ ਤੂੰ ਸਵਰਗ 'ਚ ਸੀਟ ਲੈ ਲੈ। ਉਹ ਕਹਿੰਦਾ ਵੀ ਜਿਹੜਾ ਕੰਟਰੋਲ ਤੁਹਾਡੇ ਹੱਥ 'ਚ ਵੀ ਤੁਸੀਂ ਸਾਡਾ ਰਾਜ ਭਾਗ ਲੈ ਲਿਆ, ਇਹ ਤੇ ਕੰਟਰੋਲ ਤੁਹਾਡੇ ਕੋਲ, ਇਹ ਤੁਸੀਂ ਮੇਰੇ ਵਾਪਸ ਨਹੀਂ ਕਰ ਰਹੇ। ਤੋ ਤੁਹਾਡੇ ਨਾਲ ਤੇ ਮੇਰੇ ਪੁਰਖੇ ਚੰਗੇ ਸਨ, ਆ ਲਓ ਫੜੋ ਤੁਹਾਡਾ ਰਿਲੀਜਨ ਮੈਂ ਨਹੀਂ ਰੱਖਦਾ। ਤੇ ਉਹ ਜਾਣ ਕੇ ਉਦੋਂ ਇਹਨੇ ਵਾਪਸ ਮੋੜੇ ਪਾ ਰਹੇ ਸੀਗੇ।
ਜਦੋਂ ਇਹ ਜੇ ਵਾਪਸ ਸਿੱਖੀ ਵੱਲ ਮੁੜਿਆ ਨਾ, ਤੇ ਉਦੋਂ ਹੀ ਅੰਗਰੇਜ਼ਾਂ ਦੀ ਜਿਹੜੀ ਇੰਟੈਲੀਜੈਂਸੀ ਸੀ ਨਾ, ਉਹਦੇ ਮਗਰ ਲੱਗ ਗਈ ਸੀ, ਕਿਉਂ ਇਹਨੇ ਹਰੇਕ ਆਫਰ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਹਨੂੰ ਪਤਾ ਲੱਗ ਗਿਆ ਵੀ ਮੈਂ ਆਪਣਾ ਰਾਜ ਪ੍ਰਾਪਤ ਕਰਨਾ। ਉਹਦੇ ਯਤਨਾਂ ਦੇ ਵਿੱਚ ਵੀ ਕਦੇ ਫਰਾਂਸ ਗਿਆ, ਕਦੇ ਰਸ਼ੀਆ ਜਾਣ ਦੀ ਕੋਸ਼ਿਸ਼ ਕਰਦਾ ਸੀਗਾ। ਇੰਟੈਲੀਜੈਂਸੀ ਮਗਰ ਲੱਗੀ ਹੋਈ ਸੀ। ਉਹੀ ਇਹਦੀ ਭੇਦ ਭਰੀ ਹਾਲਤ ਚ ਇਹਨੂੰ ਇਸ ਦੀ ਉਹ ਫਰਾਂਸ ਦੇ ਹੋਟਲ 'ਚ ਮੌਤ ਹੋ ਗਈ। ਸੋ ਮੇਰਾ ਕਹਿਣ ਦਾ ਮਤਲਬ ਵੀ ਸਾਡਾ ਜਿਹੜਾ ਵਾਰਸ ਸੀਗਾ, ਉਹ ਅਖੀਰ ਦੇ ਵਿੱਚ ਯਤਨ ਕਰਦਾ ਰਿਹਾ ਸੀਗਾ, ਜਿਹੜਾ ਖੁੱਸਿਆ ਰਾਜ ਮੁੜ ਬਹਾਲੀ ਦਾ, ਉਹਨੂੰ ਲਿਆ ਜਾਏ। ਹੁਣ ਉਹਦੇ ਵਾਸਤੇ ਸਿੱਖ ਫॉर ਜਸਟਿਸ ਦਾ ਰੈਫਰੈਂਡਮ ਹੋ ਰਿਹਾ। ਇਹ ਆਪਣਾ ਦਲੀਪ ਸਿੰਘ ਨੂੰ ਸ਼ਰਧਾਂਜਲੀ ਹੋਏਗੀ ਜੀ, ਅਸੀਂ ਇਹਦੇ ਤੋਂ ਵੱਧ ਵੋਟਾਂ ਪਾ ਸਕਦੇ। ਸਰਦਾਰ ਸਾਹਿਬ ਮਿਹਰਬਾਨੀ, ਅੱਜ ਇੰਨਾ ਹੀ ਪ੍ਰਵਾਨ ਕਰਨਾ। ਧੰਨਵਾਦ ਜੀ, ਖਾਲਸਾ ਵਾਹਿਗੁਰੂ ਫਤਿਹ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਬੜੀ ਵਧੀਆ ਗੱਲਬਾਤ ਜਿਹੜੀ ਰੱਖੀ ਆ, ਤੇ ਬਿਲਕੁਲ ਮੈਂ ਇਹੀ ਸੋਚ ਰਿਹਾ ਸੀਗਾ ਕਿ ਸੰਧੂ ਸਾਹਿਬ ਹੁਣੀ ਇਹਦੇ ਤੇ ਗੱਲਬਾਤ ਰੱਖਣਗੇ। ਤੇ ਜਿਵੇਂ ਕਹਿੰਦੇ ਨੇ ਤਾਰਾਂ ਜੁੜੀਆਂ ਹੁੰਦੀਆਂ, ਤੇ ਤਾਰਾਂ ਵਾਕਿਆ ਜੁੜੀਆਂ ਹੋਈਆਂ। ਇਹ ਤਾਂ ਗੁਰੂ ਮਹਾਰਾਜ ਹੀ ਜਾਣਦੇ, ਇਹ ਵਾਹਿਗੁਰੂ ਅਕਾਲ ਪੁਰਖ ਹੀ ਜਾਣਦਾ ਕਿ ਉਹਨੇ ਕਿਵੇਂ ਇਹ ਸਾਰਾ ਸਿਸਟਮ ਬਣਾਇਆ ਹੋਇਆ। ਪਰ ਇਹ ਬਹੁਤ ਵਾਰੀ ਦੇਖਿਆ ਆਪਾਂ ਕਿ ਪੰਜਾਬ ਦੇ ਵਿੱਚ ਵੀ ਤੁਹਾਨੂੰ ਹੋਵੇ, ਕਿਤੇ ਵੀ ਹੋਵੇ ਦੁਨੀਆ ਵਿੱਚ, ਜਿਹਦੇ ਬਾਰੇ 'ਚ ਤੁਹਾਨੂੰ ਹੋਵੇ ਕੋਈ ਖਿਆਲ ਆਵੇ, ਤੇ ਬਹੁਤ ਵਾਰੀ ਉਹ ਕੁਛ ਹੀ ਹੋਇਆ ਹੁੰਦਾ, ਉਹੋ ਜਿਹੀ ਗੱਲਬਾਤ ਹੁੰਦੀ ਆ। ਸੋ ਇਹ ਵੀ ਉਹਦੇ ਰੰਗ ਆ। ਤਾਂ ਹੁਣ ਚੱਲਦੇ ਹਾਂ ਆਪਾਂ ਅੱਗੇ। ਸਭ ਤੋਂ ਪਹਿਲਾਂ ਜਿਹੜੀ ਆ ਆਪਾਂ ਭਾਈ ਗੁਰਦੇਵ ਸਿੰਘ ਕੌਂਕੇ ਹੋਣਾ ਦੇ, ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਣਾ ਦੀ ਗੱਲਬਾਤ ਆਪਾਂ ਰੋਜ਼ ਕਰਦੇ ਹਾਂ, ਤੇ ਉਸ ਦੇ ਸੰਬੰਧ ਦੇ ਵਿੱਚ ਜਿਹੜਾ ਵਾ ਬਕਾਇਦਾ ਤੌਰ ਤੇ ਸੈਂਟਰ ਜਿਹੜਾ ਵਾ ਉਹ ਐਲਾਨ ਦਿੱਤਾ ਗਿਆ ਵਾ। ਸਟੇਟ ਕੈਪੀਟਲ ਦੇ ਉੱਤੇ ਜਿਹੜੀਆਂ ਵਾ ਉਹ ਵੋਟਾਂ ਪੈਣੀਆਂ ਵਾ, ਤੇ ਕੈਪੀਟਲ ਸਟੇਟ ਦੇ ਉੱਤੇ ਸਾਰਿਆਂ ਨੂੰ ਜਿਹੜੀ ਆ ਅਪੀਲ ਕੀਤੀ ਗਈ ਆ। ਤੇ ਉਹ ਅਪੀਲ ਜਿਹੜੀ ਆ ਉਹ ਆਪਾਂ ਸੁਣਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਪੰਨੂ ਹੋਣਾ ਵੱਲੋਂ, ਤੇ ਹੋਰ ਵੀ ਇਹ ਨਾਲ ਜਿਹੜੀਆਂ ਅਪੀਲਸ ਆਈਆਂ, ਤੇ ਫਿਰ ਆਪਾਂ ਹੋਰ ਗੱਲਬਾਤ ਕਰਾਂਗੇ। ਤੇ ਇੱਕ ਅਹਿਮ ਆ ਕਿ ਆਪਾਂ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਜਾ ਕੇ ਜਿਹੜੀ ਆ ਉਹ ਅੱਜ ਇੱਕ ਡਾਕੂਮੈਂਟਰੀ ਆ ਜਿਹੜੀ ਸਾਡੇ ਤੱਕ ਪਹੁੰਚੀ ਆ ਸਿੱਖ ਫॉर ਜਸਟਿਸ ਵੱਲੋਂ। ਉਹਦੇ ਵਿੱਚ ਪੰਨੂ ਸਾਹਿਬ ਹੋਣਾ ਦੀ, ਤੇ ਹੋਰ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ, ਤੇ ਸਾਰੀ ਜਿੰਨੀ ਵੀ ਗੱਲਬਾਤ ਹੁਣ ਤੱਕ ਜਿਹੜਾ ਮਰਡਰ ਆਫ ਪਲਾਟ ਆਫ ਮਰਡਰ ਜਿਹੜਾ ਕੀਤਾ, ਤੇ ਜਿਹੜਾ ਹਰਦੀਪ ਸਿੰਘ ਨਿੱਜਰ ਜਿਹੜਾ ਜਿਹਨਾਂ ਨੂੰ ਸ਼ਹੀਦ ਕਰਤਾ ਹਿੰਦੁਸਤਾਨ ਦੀ ਗੌਰਮੈਂਟ ਨੇ, ਉਹਦੇ ਬਾਰੇ 'ਚ ਸਾਰੀ ਜਾਣਕਾਰੀ ਜਿਹੜੀ ਆ ਪੂਰੀ ਦੀ ਪੂਰੀ ਉਹ ਇੰਗਲਿਸ਼ ਵਿੱਚ ਤੇ ਪੰਜਾਬੀ ਦੋਹਾਂ ਦੇ ਵਿੱਚ ਆ। ਤੇ ਵਿੱਚ ਗੱਲ ਪੰਜਾਬੀ 'ਚ ਆ, ਵਿੱਚ ਇੰਗਲਿਸ਼ ਵਿੱਚ ਆ। ਉਹ ਡਾਕੂਮੈਂਟਰੀ ਆ, ਤੇ ਉਹਦੇ ਉੱਤੇ ਉਹ ਤੁਹਾਨੂੰ ਜਿਹੜੀ ਪੂਰੀ ਦੀ ਪੂਰੀ ਰੇਡੀਓ ਚੜ੍ਹਦੀ ਕਲਾ ਦੇ ਉੱਤੇ ਪਲੇ ਕੀਤੀ ਜਾਊਗੀ। ਉਸ ਨੂੰ ਤੁਸੀਂ ਪੂਰਾ ਲਗਾਤਾਰ ਕੰਟੀਨਿਊ ਬਾਅਦ ਦੇ ਵਿੱਚ ਸੁਣ ਲੈਣਾ। ਇਹ ਨਹੀਂ ਕਿ ਤੁਸੀਂ ਕਹੋ ਵੀ ਹੁਣ ਪ੍ਰੋਗਰਾਮ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਰਹਿਣ ਦਿੰਦੇ ਹਾਂ। ਨਹੀਂ, ਉਹਨੂੰ ਪੂਰੀ ਤਰ੍ਹਾਂ ਪੂਰੀ ਸਾਰੀ ਜਿਵੇਂ ਆਪਾਂ ਪਿੱਛੇ ਜਾ ਇੱਕ ਇੰਟਰਵਿਊ ਸੀਗੀ ਸਰਦਾਰ ਗੁਰਬੰਸ ਸਿੰਘ ਪੰਨੂ ਹੁਣਾਂ ਦੀ ABP ਸਾਂਝਾ ਵਾਲਿਆਂ ਨੇ ਕੀਤੀ ਸੀ, ਤੇ ਉਹ ਇੰਟਰਵਿਊ ਵੀ ਆਪਾਂ ਪੂਰੀ ਪਲੇ ਕੀਤੀ ਸੀ ਆਪਣੇ ਚੈਨਲ ਦੇ ਉੱਤੇ। ਅਨਕਟ ਜਿਹੜੀ ਉਹਨਾਂ ਨੇ ਪੰਜਾਬ 'ਚ ਕੀਤੀ ਸੀ, ਉਹਨਾਂ ਨੇ ਕੱਟੀ ਹੋਈ ਜਿਹੜੀ ਸੀ ਉਹ ਪਲੇ ਕੀਤੀ ਸੀ, ਪਰ ਆਪਾਂ ਆਪਣੇ ਚੈਨਲ 'ਤੇ ਪੂਰੀ ਫੁੱਲ ਵੀਡੀਓ ਜਿਹੜੀ ਚਲਾਈ ਸੀ। ਤੇ ਉਸ ਨੂੰ ਬਹੁਤ ਸਾਰੇ ਆਪਣੇ ਕੋਈ 50-60 ਹਜ਼ਾਰ ਜਿਹੜਾ ਸੀਗਾ ਉਹ ਇਹ ਤੋਂ ਵੀ ਉੱਪਰ ਚਲੇ ਗਿਆ ਸੀ ਜਿਹੜੇ ਵੇਖਣ ਵਾਲੇ ਸੀਗੇ। ਤੇ ਇਹ ਵੀ ਪੂਰੀ ਦੀ ਪੂਰੀ ਡਾਕੂਮੈਂਟਰੀ ਜਿਹੜੀ ਆ ਆਪਾਂ ਪੂਰੀ ਪਲੇ ਕਰਾਂਗੇ। ਤੇ ਆਓ ਸੁਣਦੇ ਹਾਂ ਪਹਿਲਾਂ ਸਰਦਾਰ ਗੁਰਬੰਸ ਸਿੰਘ ਪੰਨੂ ਨੂੰ, ਫਿਰ ਚੱਲਦੇ ਹਾਂ ਆਪਾਂ ਅਗਲੀ ਗੱਲਬਾਤ ਵੱਲ। ਤੇ ਸਾਡੇ ਬਹੁਤ ਸਾਰੇ ਸਰੋਤੇ ਜੁੜੇ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਉਹ ਸਬਸਕ੍ਰਾਈਬ ਧੰਨਵਾਦੀ ਹਾਂ, ਜਿਹਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰੋ। ਪ੍ਰੋਗਰਾਮ ਨੂੰ ਵੀ ਚੰਗਾ ਲੱਗਦਾ ਤਾਂ ਲਾਈਕ ਬਟਨ ਜ਼ਰੂਰ ਨੱਪ ਦਿਆ ਕਰੋ, ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਦਿਆ ਕਰੋ। ਜਸਬੀਰ ਸਿੰਘ ਸਭ ਤੋਂ ਪਹਿਲਾਂ ਜੁੜੇ ਅੱਜ, ਫਿਰ ਸਿੰਘ ID ਤੋਂ, ਤੇ ਫਿਰ ਗੁਰਮੇਲ ਸਿੰਘ ਹੋਣੀ, ਵੀਰ ਹੋਣੀ, ਮਨਜਿੰਦਰ ਸਿੰਘ, ਤੇ ਤਾਜ ਸਰਾਂ, ਰਵਿੰਦਰ ਕੌਰ ਭੈਣ ਹੋਣੀ ਵੀ ਆਏ ਅੱਜ, ਬਲਵਿੰਦਰ ਸਿੰਘ, ਇੰਦਰਜੀਤ ਸਿੰਘ, ਗੁਰਪ੍ਰੀਤ ਕੌਰ ਭੈਣ ਵੀ ਆਈ ਆ, ਦੀਪ ਸਿੰਘ ਸਿੱਧੂ, ਤੇ ਪਰਮਿੰਦਰ ਸਪਰਾਏ ਵੀਰ ਹੋਣੀ, ਕਾਲ ਸਹਾਏ, ਤੇ ਕਵਲਜੀਤ ਸਿੰਘ, ਐਨ ਸ਼ੇਖੋਂ, ਤੇ ਦਵਿੰਦਰ ਸਿੰਘ ਰੰਧਾਵਾ। ਸਾਰਿਆਂ ਨੂੰ ਜੀ ਆਇਆਂ ਜੀ, ਧੰਨਵਾਦ ਸਾਰਿਆਂ ਦਾ। ਆਓ ਫਿਰ ਸੁਣਦੇ ਹਾਂ ਸਰਦਾਰ ਗੁਰਬੰਸ ਸਿੰਘ ਪੰਨੂ ਹੁਣਾਂ ਨੂੰ, ਤੇ ਫਿਰ ਚੱਲਦੇ ਹਾਂ। ਅੱਜ ਪੰਜਾਬ ਤੋਂ ਨਹੀਂ ਮੈਨੂੰ ਲੱਗਾ ਹਜੇ ਤੱਕ ਵੀ ਕੋਈ ਕਿਸੇ ਪੰਜਾਬ ਤੋਂ ਹੁੰਦੇ ਆ ਜੁੜੇ ਹੋਏ, ਪਰ ਅੱਜ ਹਜੇ ਤੱਕ ਨਹੀਂ ਪੰਜਾਬ ਤੋਂ ਜੁੜਿਆ। ਤੇ ਮੈਨੂੰ ਲੱਗਦਾ ਇੱਕ ਪ੍ਰਭਜਿੰਦਰ ਭੁੱਲਰ, ਇਹ ਵੀ ਭੈਣ ਜੀ ਹੋਣੀ ਆਏ ਆ, ਜੱਜ ਸ਼ੇਰਗਿੱਲ ਹੋਣੀ, ਧੰਨਵਾਦ ਜੀ। ਤੇ ਪੰਜਾਬ ਵਾਲੇ ਅੱਜ ਮੈਨੂੰ ਲੱਗਦਾ ਅੱਜ ਲੇਟ ਉੱਠਿਆ, ਨਾ ਫੌਜੀ ਸਾਹਿਬ ਤੇ ਨਾ ਹੀ ਹੋਰ ਹਲੇ ਰੜਕ ਨਹੀਂ ਰਿਹਾ ਕੋਈ ਵੀ। ਆਓ ਸੁਣਦੇ ਹਾਂ ਸਰਦਾਰ ਗੁਰਬੰਸ ਸਿੰਘ ਪੰਨੂ ਹੁਣਾਂ ਨੂੰ। ਹਮਾਰੀ ਸੁਆਮੀ ਵਿਸਰ ਨਹੀਂ ਸੁਖ ਦਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ 31 ਮਾਰਚ ਨੂੰ ਕੈਲੀਫੋਰਨੀਆ ਸਟੇਟ ਕੈਪੀਟਲ ਸੈਕਰਾਮੈਂਟੋ ਵਿਖੇ ਪੈਣਗੀਆਂ।
ਔਰ ਇਹ ਸੈਂਟਰ ਸਮਰਪਿਤ ਹੈ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ। ਔਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ 1986 ਸਰਬੱਤ ਖਾਲਸਾ ਨੇ ਥਾਪਿਆ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ। ਇਸ ਦੇ ਲਈ 29 ਮਾਰਚ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਸਵੇਰੇ 7 ਵਜੇ ਕੈਲੀਫੋਰਨੀਆ ਸਟੇਟ ਕੈਪੀਟਲ ਦੇ ਉੱਤੇ, ਔਰ ਭੋਗ ਪੈਣਗੇ 31 ਮਾਰਚ ਸਵੇਰੇ 7 ਵਜੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ। ਔਰ ਦੁਨੀਆ ਭਰ ਦੇ ਵਿੱਚ ਵਸਦੇ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ 1986 ਸਰਬੱਤ ਖਾਲਸੇ ਨੇ ਥਾਪਿਆ ਸੀ ਸ਼ਹੀਦ ਕੌਂਕੇ ਨੂੰ ਜਥੇਦਾਰ। ਸਰਬੱਤ ਖਾਲਸੇ ਜਿੰਨਾ ਇਕੱਠ ਕਰੋ ਤੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ 31 ਮਾਰਚ ਨੂੰ ਹਾਜ਼ਰੀਆਂ ਲਵਾਓ। ਉੱਥੇ ਨਾਲ ਹੀ ਇੱਕ ਵੈਬਸਾਈਟ ਬਣਾਈ ਗਈ ਹੈ shahidkonke.net। ਤੁਸੀਂ ਈਮੇਲ ਕਰਨੀ ਹੈ ਮੌਜੂਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕਿ ਸ਼ਹੀਦ ਕੌਂਕੇ ਨੂੰ ਕੌਮੀ ਸ਼ਹੀਦ ਐਲਾਨਿਆ ਜਾਏ, ਕਿਉਂਕਿ ਭਾਰਤ ਦੀ ਇਸ ਹਕੂਮਤ ਨੇ 1 ਜਨਵਰੀ 1993 ਨੂੰ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਕੋ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਤੇ ਉਹਨਾਂ ਦੀ ਸ਼ਹਾਦਤ ਸਮਰਪਿਤ ਹੈ ਪੂਰੇ ਉਸ ਖਾਲਿਸਤਾਨ ਦੇ ਸੰਘਰਸ਼ ਨੂੰ, ਜਿਸ ਦੇ ਵਿੱਚ 84 ਤੋਂ ਲੈ ਕੇ ਅੱਜ ਤੱਕ 1.5 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਹੋ ਚੁੱਕੇ ਹੈ। ਅਕਾਲ ਤਖਤ ਸਾਹਿਬ ਦੇ ਉੱਤੋਂ ਪ੍ਰਮਾਣਿਤ ਕੀਤਾ ਜਾਏ, ਐਲਾਨਿਆ ਜਾਏ ਕਿ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਕੌਮੀ ਸ਼ਹੀਦ ਹਨ। 31 ਮਾਰਚ ਨੂੰ ਪੈਣਗੇ ਭੋਗ ਅਖੰਡ ਪਾਠ ਸਾਹਿਬ ਦੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ। ਉਸ ਤੋਂ ਬਾਅਦ ਪੈਣਗੀਆਂ ਵੋਟਾਂ ਖਾਲਿਸਤਾਨ ਰੈਫਰੈਂਡਮ ਦੀਆਂ। ਖਾਲਿਸਤਾਨ ਜ਼ਿੰਦਾਬਾਦ। ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਹੀਂ ਸੁਖ ਦਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ 31 ਮਾਰਚ ਨੂੰ ਕੈਲੀਫੋਰਨੀਆ ਸਟੇਟ ਕੈਪੀਟਲ ਸੈਕਰਾਮੈਂਟੋ ਵਿਖੇ ਪੈਣਗੀਆਂ। ਔਰ ਇਹ ਸੈਂਟਰ ਸਮਰਪਿਤ ਹੈ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ। ਔਰ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ 1986 ਸਰਬੱਤ ਖਾਲਸਾ ਨੇ ਥਾਪਿਆ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ। ਇਸ ਦੇ ਲਈ 29 ਮਾਰਚ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਸਵੇਰੇ 7 ਵਜੇ ਕੈਲੀਫੋਰਨੀਆ ਸਟੇਟ ਕੈਪੀਟਲ ਦੇ ਉੱਤੇ, ਔਰ ਭੋਗ ਪੈਣਗੇ 31 ਮਾਰਚ ਸਵੇਰੇ 7 ਵਜੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ। ਔਰ ਦੁਨੀਆ ਭਰ ਦੇ ਵਿੱਚ ਵਸਦੇ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ 1986 ਸਰਬੱਤ ਖਾਲਸੇ ਨੇ ਥਾਪਿਆ ਸੀ ਸ਼ਹੀਦ ਕੌਂਕੇ ਨੂੰ ਜਥੇਦਾਰ। ਸਰਬੱਤ ਖਾਲਸੇ ਜਿੰਨਾ ਇਕੱਠ ਕਰੋ ਤੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ 31 ਮਾਰਚ ਨੂੰ ਹਾਜ਼ਰੀਆਂ ਲਵਾਓ। ਉੱਥੇ ਨਾਲ ਹੀ ਇੱਕ ਵੈਬਸਾਈਟ ਬਣਾਈ ਗਈ ਹੈ shahidkonke.net। ਤੁਸੀਂ ਈਮੇਲ ਕਰਨੀ ਹੈ ਮੌਜੂਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕਿ ਸ਼ਹੀਦ ਕੌਂਕੇ ਨੂੰ ਕੌਮੀ ਸ਼ਹੀਦ ਐਲਾਨਿਆ ਜਾਏ, ਕਿਉਂਕਿ ਭਾਰਤ ਦੀ ਇਸ ਹਕੂਮਤ ਨੇ 1 ਜਨਵਰੀ 1993 ਨੂੰ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਕੋ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਤੇ ਉਹਨਾਂ ਦੀ ਸ਼ਹਾਦਤ ਸਮਰਪਿਤ ਹੈ ਪੂਰੇ ਉਸ ਖਾਲਿਸਤਾਨ ਦੇ ਸੰਘਰਸ਼ ਨੂੰ, ਜਿਸ ਦੇ ਵਿੱਚ 84 ਤੋਂ ਲੈ ਕੇ ਅੱਜ ਤੱਕ 1.5 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਹੋ ਚੁੱਕੇ ਹੈ। ਅਕਾਲ ਤਖਤ ਸਾਹਿਬ ਦੇ ਉੱਤੋਂ ਪ੍ਰਮਾਣਿਤ ਕੀਤਾ ਜਾਏ, ਐਲਾਨਿਆ ਜਾਏ ਕਿ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਕੌਮੀ ਸ਼ਹੀਦ ਹਨ। 31 ਮਾਰਚ ਨੂੰ ਪੈਣਗੇ ਭੋਗ ਅਖੰਡ ਪਾਠ ਸਾਹਿਬ ਦੇ ਕੈਲੀਫੋਰਨੀਆ ਸਟੇਟ ਕੈਪੀਟਲ ਤੇ। ਉਸ ਤੋਂ ਬਾਅਦ ਪੈਣਗੀਆਂ ਵੋਟਾਂ ਖਾਲਿਸਤਾਨ ਰੈਫਰੈਂਡਮ ਦੀਆਂ। ਖਾਲਿਸਤਾਨ ਜ਼ਿੰਦਾਬਾਦ। ਹਾਂਜੀ, ਸੋ ਇਹ ਤੁਸੀਂ ਜਨਰਲ ਕੌਂਸਲ ਸਰਦਾਰ ਗੁਰਪ੍ਰੀਤ ਸਿੰਘ ਪੰਨੂ ਉਹਨਾਂ ਦਾ ਮੈਸੇਜ ਸੁਣਿਆ, ਜਿਹੜਾ ਕਿ ਤੁਹਾਡੇ ਨਾਲ ਮੈਸੇਜ ਦੇ ਵਿੱਚ ਇੱਕ ਜਿਹੜੀ ਖਾਸ ਗੱਲ ਸੀਗੀ ਕਿ ਜਿਹੜਾ ਵੋਟਿੰਗ ਸੈਂਟਰ ਆ ਉਹਦੇ ਨਾਲ ਨਾਲ ਜਿਹੜਾ ਵਾ ਉਹਨਾਂ ਨੇ ਅਨਾਊਂਸ ਵੀ ਪੂਰੇ ਦਾ ਪੂਰਾ ਇਹ ਆ ਕਿ ਜਿਹੜੇ ਅਖੰਡ ਪਾਠ ਸਾਹਿਬ ਆ ਉੱਥੇ ਬਕਾਇਦਾ ਤੌਰ 'ਤੇ ਉੱਥੇ ਹੀ ਰੱਖੇ ਜਾਣਗੇ, ਉਸੇ ਸਥਾਨ ਦੇ ਉੱਤੇ ਹੀ। ਇਹ 25 ਮਾਰਚ ਨੂੰ ਇਹ ਸਵੇਰ ਨੂੰ ਅਖੰਡ ਪਾਠ 7 ਵਜੇ ਰੱਖ ਹੋਣੇ ਆ
ਤੇ ਭੋਗ ਜਿਹੜਾ ਵਾ ਉਹ 31 ਮਾਰਚ ਨੂੰ 7 ਵਜੇ ਸਵੇਰ ਨੂੰ ਕੈਲੀਫੋਰਨੀਆ ਟਾਈਮ, ਜਿਹੜਾ ਕੈਲੀਫੋਰਨੀਆ ਸਟੇਟ ਕੈਪੀਟਲ ਤੇ ਉੱਥੇ ਪਊਗਾ। ਤੇ ਇਸ ਕਰਕੇ ਇਸ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਤੁਸੀਂ ਸਾਰੇ ਸ਼ਾਮਲ ਹੋਵੋ। ਆਪਾਂ ਰੋਜ਼ ਇਹੀ ਗੱਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ, ਕਈ ਦਿਨਾਂ ਤੋਂ ਕਰ ਰਹੇ ਹਾਂ ਵੀ ਇਹਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੁਣਾਂ ਨੂੰ ਆਪਾਂ ਬਕਾਇਦਾ ਤੌਰ ਤੇ ਜਿਹੜਾ ਵਾ ਕੌਮੀ ਸ਼ਹੀਦ ਐਲਾਨਣਾ ਵਾ। ਤੇ ਉਹਦੇ ਲਈ ਉਹਨਾਂ ਨੇ ਬੇਨਤੀ ਕੀਤੀ ਆ ਕਿ ਜਿਹੜਾ ਵਾ ਤੁਸੀਂ ਉਹਨਾਂ ਨੂੰ ਈਮੇਲ ਕਰੋ, ਤੁਸੀਂ ਉਸ ਨੂੰ ਸਕਰੀਨਸ਼ਾਟ ਲੈ ਲਓ, ਭਾਵੇਂ ਉੱਥੋਂ ਦੁਬਾਰਾ ਇਹ ਜਿਹੜੀ ਈਮੇਲ ਆ ਜਿੱਥੋਂ ਵੀ ਬੈਠੇ ਮਰਜ਼ੀ ਤੁਸੀਂ ਕਰ ਸਕਦੇ ਹੋ। ਤੇ ਈਮੇਲ ਜਿਹੜੀ ਆ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਣੀ ਆ। ਕਿਉਂਕਿ ਇੱਕ ਚੀਜ਼ ਤੁਸੀਂ ਦੇਖੋ ਕਿ ਇਹਦੇ ਵਿੱਚ ਵੀ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਮਨ 'ਚ ਜਿਹੜੀ ਆ ਉਹ ਨਿਮਰਤਾ ਤੇ ਆਸਥਾ ਜਿਹੜੀ ਬਹੁਤ ਜ਼ਰੂਰੀ ਆ। ਤੇ ਉਹ ਆਸਥਾ ਇਸੇ ਕਰਕੇ ਹੀ ਆ ਕਿਉਂਕਿ ਗੁਰੂ ਸਾਹਿਬ ਨੇ ਹੀ ਸਾਨੂੰ ਇਹ ਬਖਸ਼ਿਆ। ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਤੇ ਉਹਦੇ ਸਿਧਾਂਤ ਵੀ ਸਾਨੂੰ ਗੁਰੂ ਸਾਹਿਬ ਨੇ ਬਖਸ਼ੇ ਆ। ਇਹ ਬੇਸ਼ੱਕ ਵੱਖਰੀ ਗੱਲ ਆ ਕਿ ਉੱਥੇ ਵੱਖੋ ਵੱਖਰੀ ਤਰ੍ਹਾਂ ਦੇ ਜਿਹੜੇ ਆ ਹੁਣ ਤੱਕ ਉਸ ਪਦਵੀ ਦੇ ਉੱਤੇ ਬਿਰਾਜਮਾਨ ਜਿਹੜੇ ਹੋਏ ਆ ਲੋਕ, ਉਹਨਾਂ ਦੇ ਵਿੱਚੋਂ ਕਈ ਜਿਹੜੇ ਆ ਉਹ ਉਹਨਾਂ ਸਿਧਾਂਤਾਂ ਦੇ ਉੱਤੇ ਖਰੇ ਉਤਰੇ ਆ ਤੇ ਕਈ ਨਹੀਂ ਖਰੇ ਉਤਰੇ। ਜਿਵੇਂ ਜਿਹੜੇ ਜਥੇਦਾਰ ਆ ਭਾਈ ਗੁਰਦੇਵ ਸਿੰਘ ਕੌਂਕੇ ਭਾਵੇਂ ਕਾਰਜਕਾਰੀ ਜਥੇਦਾਰ ਸੀ, ਪਰ ਇਹ ਪੂਰੀ ਤਰ੍ਹਾਂ ਖਰੇ ਉਤਰੇ ਉਸ ਗੱਲ ਦੇ ਤੇ ਉਸ ਸਿਧਾਂਤ ਨੂੰ ਮੁੱਖ ਰੱਖ ਕੇ ਚੱਲੇ ਕਿ ਜਿਹਦੇ ਨਾਲ ਕੌਮ ਦੇ ਵਿੱਚ ਉਸੇ ਤਰ੍ਹਾਂ ਹੀ ਫੈਸਲੇ ਹੋਣ ਲੱਗ ਪਏ ਸੀ ਜਿਸ ਤਰੀਕੇ ਨਾਲ ਪਹਿਲਿਆਂ ਸਮਿਆਂ 'ਚ ਹੁੰਦੇ ਸੀ। ਤੇ ਜਾਂ ਫਿਰ ਜਿਹੜੇ ਸੀਗੇ ਇਸ ਤੋਂ ਪਹਿਲਾਂ ਜਿਹੜੇ ਆ ਉਹ ਰਹਿ ਹੋਏ ਆ ਸਰਦਾਰ ਆਪਣੇ ਸ਼ਹੀਦ ਭਾਈ ਅਕਾਲੀ ਫੂਲਾ ਸਿੰਘ ਹੋਣੀ, ਜਥੇਦਾਰ ਅਕਾਲੀ ਫੂਲਾ ਸਿੰਘ ਹੋਣੀ ਜਿਹੜੇ ਸੀਗੇ ਉਹ ਰਹੇ ਸੀਗੇ। ਪਰ ਬਹੁਤ ਘੱਟ ਆ ਜਿਹੜੇ ਜਥੇਦਾਰ ਦੇ ਤੌਰ ਤੇ ਜਿਨ੍ਹਾਂ ਨੇ ਕੁਛ ਕੀਤਾ, ਜਿਨ੍ਹਾਂ ਨੇ ਕੌਮ ਦੇ ਲਈ। ਇਸੇ ਕਰਕੇ ਜਿਹੜੀ ਹਕੂਮਤ ਸੀ, ਸਟੇਟ ਜਿਹੜੀ ਸੀ, ਉਹਨੂੰ ਪ੍ਰਵਾਨ ਨਹੀਂ ਸੀ ਤੇ ਇਸੇ ਕਰਕੇ ਉਹਨਾਂ ਨੇ ਜਥੇਦਾਰ ਨੂੰ, ਬੇਸ਼ੱਕ ਬਾਕੀ ਜੋ ਮਰਜ਼ੀ ਗੱਲਾਂ ਹੋਣ, ਉਹਨਾਂ ਨੇ ਇਸੇ ਕਰਕੇ ਜਥੇਦਾਰ ਨੂੰ ਕੋਹ ਕੇ ਜਿਹੜਾ ਸੀ ਉਹ ਖਤਮ ਕਰ ਦਿੱਤਾ। ਸੋ ਆਓ ਆਪਾਂ ਸਾਰੇ ਇਸ ਦੇ ਉੱਤੇ ਆਪਣਾ ਯੋਗਦਾਨ ਪਾਈਏ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਸੋ ਵਾਹਿਗੁਰੂ ਸਾਰੀਆਂ ਬਾਕੀ ਬਹੁਤ ਕੁਛ ਹੁੰਦਾ ਰਹਿੰਦਾ ਦੁਨੀਆ ਦੇ ਵਿੱਚ, ਪਰ ਜਿਹੜਾ ਸਮਾਂ ਲੰਘ ਚੁੱਕਾ ਹੁੰਦਾ ਉਸ ਦੇ ਉੱਤੇ ਚੱਲਣਾ, ਉਸ ਨੂੰ ਦੁਬਾਰਾ ਆਪਾਂ ਉਸੇ ਤਰੀਕੇ ਨਾਲ ਅੱਗੇ ਵਧਣਾ, ਜਿਹੜੇ ਸਾਡੇ ਸਿਧਾਂਤ ਹੋਣ, ਜਿਹੜਾ ਸਾਡਾ ਫਲਸਫਾ ਹੋਵੇ, ਉਹ ਬਹੁਤ ਜ਼ਰੂਰੀ ਆ। ਦੁਬਾਰਾ ਫਿਰ ਤੁਹਾਡੇ ਨਾਲ ਮੈਂ ਸਾਂਝ ਪਾ ਦਿਆਂ www.shaheedkonke.net ਇਹ ਵੈਬਸਾਈਟ ਆ, www.shaheedkonke.net। ਇਸ ਦੇ ਉੱਤੇ ਜਾ ਕੇ ਤੁਸੀਂ ਈਮੇਲ ਕਰੋ। ਇਹ ਵੈਬਸਾਈਟ ਬਣਾਈ ਗਈ ਆ ਬਕਾਇਦਾ, ਇਹ ਉੱਥੇ ਲਿੰਕ ਪਿਆ ਵਾ, ਇਸ ਦੇ ਉੱਤੇ ਜ਼ਰੂਰ ਤੁਸੀਂ ਈਮੇਲ ਕਰੋ ਸਾਰੇ। ਜਿੰਨੇ ਵੀ ਦੇਖ ਰਹੇ ਆ ਹੁਣ ਇਸ ਨੂੰ ਜ਼ਰੂਰ ਤੁਸੀਂ ਇਸੇ ਵੇਲੇ ਜਿਹੜਾ ਵਾ ਆਪਣੇ ਫੋਨ ਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਲਓ। ਮੈਂ ਇਹਨੂੰ ਕੁਛ ਦੇਰ ਰਹਿਣ ਦਿੰਦਾ ਉੱਤੇ। ਇਸ ਦੇ ਉੱਤੇ ਜ਼ਰੂਰ ਆਪਣੀ ਜ਼ਿੰਮੇਵਾਰੀ ਨਿਭਾਓ। ਇਹਦੇ ਨਾਲ ਜਿਹੜਾ ਵਾ ਉਹ ਇਹ ਰਿਐਕਟ ਜਿਹੜਾ ਵਾ ਹੁਣੇ ਹੀ ਕਰ ਦੋਗੇ ਤਾਂ ਜ਼ਿਆਦਾ ਵਧੀਆ ਹੋਊਗਾ। ਜਿੰਨਾ ਇਹਨੂੰ ਲੰਬਾ ਲਿਜਾਓਗੇ ਸਮਾਂ, ਉਹ ਤੱਕ ਹੋਰ ਬਹੁਤ ਕੁਛ ਆ ਜਾਂਦਾ ਆਪਣੇ ਕੋਲ। ਤੇ ਇਹ ਆਪਣੀ ਜ਼ਿੰਮੇਵਾਰੀ ਹੁੰਦੀ ਆ ਕਿ ਆਪਣਾ ਕਿਉਂਕ ਕੰਮ ਜਿਹੜਾ ਬਹੁਤ ਛੇਤੀ ਤੋਂ ਛੇਤੀ ਕੰਮ ਕਰਨਾ। ਸੋ www.shaheedkonke.net www.shaheedkonke.net ਇਹਦੇ ਉੱਤੇ ਜਾ ਕੇ ਤੁਸੀਂ ਜਿਹੜਾ ਵਾ ਇਸ ਨੂੰ ਜ਼ਰੂਰ ਇਸ ਨੂੰ ਈਮੇਲ ਕਰੋ ਤੇ ਈਮੇਲ ਕਰਕੇ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਓ। ਸਰਕਾਰ ਨੇ ਕਦੇ ਤੁਹਾਡੇ ਵਾਸਤੇ ਕੁਛ ਵੀ, ਉਹਨੇ ਸਟੇਟ ਨੇ ਤੁਹਾਡੇ ਵਾਸਤੇ ਕੁਛ ਵੀ ਕਦੇ ਵੀ ਨਹੀਂ ਚੰਗਾ ਕੀਤਾ। ਹੁਣ ਵੀ ਬਹੁਤ ਕੁਛ ਮਾੜਾ ਹੋ ਰਿਹਾ। ਜਿਹੜੇ ਹਾਲਾਤ ਆ ਉਹ ਬੜੇ ਬਦਤਰ ਆ। ਆਓ ਸੁਣਦੇ ਹਾਂ ਐਡਵੋਕੇਟ ਖਾਰਾ ਹੁਣਾਂ ਨੂੰ, ਉਹ ਕੀ ਕਹਿੰਦੇ ਆ ਡਿਬਰੂਗੜ੍ਹ ਜੇਲ੍ਹ ਦੇ ਬਾਰੇ ਵਿੱਚ ਜਿਹੜੀ ਗੱਲਬਾਤ ਆ ਉਹਦੇ ਬਾਰੇ 'ਚ ਕੁਛ ਗੱਲਬਾਤ ਦੱਸਦੇ ਆ, ਉੱਥੇ ਕੀ ਹਾਲਾਤ ਹੈਗੇ ਆ ਤੇ ਫਿਰ ਉੱਥੇ ਜੋ ਕੁਛ ਵਾਪਰਿਆ ਫਿਰ ਆਪਾਂ ਉਹਦੀ ਗੱਲਬਾਤ ਦੁਬਾਰਾ ਹੋਰ ਕਰਦੇ ਹਾਂ। ਅਤੇ ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਚਿੰਤਾ ਵਾਲੀ ਖਬਰ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ। ਸਾਨੂੰ ਕੁਝ ਸਮਾਂ ਪਹਿਲੋਂ ਇਹ ਗੱਲ ਪਤਾ ਲੱਗੀ ਹੈ ਵੀ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ, ਉਹਨਾਂ ਵਿੱਚੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਅਤੇ ਭਾਈ ਕੁਲਵੰਤ ਸਿੰਘ ਰਾਊਕੇ, ਇਹਨਾਂ ਦੋਵਾਂ ਦੀ ਜੋ ਸਿਹਤ ਹੈ ਬੜੀ ਜ਼ਿਆਦਾ ਉਹ ਢਿੱਲੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਤੇ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੈ ਉਹਨਾਂ ਨੂੰ ਜੋ ਮਿਰਗੀ ਦੇ ਦੌਰੇ ਵੀ ਪਏ ਤੇ ਇਹ ਸਭ ਕੁਝ ਹੋ ਰਿਹਾ ਕਿਉਂਕਿ ਉਹ ਪਿਛਲੇ 18
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਚਿੰਤਾ ਵਾਲੀ ਖਬਰ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ। ਸਾਨੂੰ ਕੁਝ ਸਮਾਂ ਪਹਿਲੋਂ ਇਹ ਗੱਲ ਪਤਾ ਲੱਗੀ ਹੈ ਵੀ ਸੈਂਟਰਲ ਜੇਲ੍ਹ ਡਿਬੜੂਗੜ੍ਹ ਵਿਖੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ, ਉਹਨਾਂ ਵਿੱਚੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਅਤੇ ਭਾਈ ਕੁਲਵੰਤ ਸਿੰਘ ਰਾਉਕੇ, ਇਹਨਾਂ ਦੋਵਾਂ ਦੀ ਜੋ ਸਿਹਤ ਹੈ ਬੜੀ ਜ਼ਿਆਦਾ ਉਹ ਢਿੱਲੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਤੇ ਜੋ ਭਾਈ ਕੁਲਵੰਤ ਸਿੰਘ ਰਾਉਕੇ ਹੈ ਉਹਨਾਂ ਨੂੰ ਜੋ ਮਿਰਗੀ ਦੇ ਦੌਰੇ ਵੀ ਪਏ ਤੇ ਇਹ ਸਭ ਹਾਂਜੀ ਵਾਹ ਆਡੀਓ ਜਿਹੜੀ ਆ ਵਿੱਚ ਮੇਰਾ ਸਟਾਪ ਹੋ ਜਾਂਦੀ ਉਹਦੀ ਯਾਨੀ ਕਿ ਸੋ ਇਹ ਦੇਖੋ ਤੁਸੀਂ ਕਿ ਤੁਸੀਂ ਕੋਈ ਵੀ ਕੋਸ਼ਿਸ਼ ਕਰਦੇ ਹੋ ਉਸ ਹਕੂਮਤ ਦੇ ਉੱਤੇ, ਉਸ ਸਟੇਟ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਸਾਡੇ ਬਹੁਤ ਸਾਰੇ ਲੋਕ ਆ ਜਿਹੜੇ ਪੰਜਾਬ ਦੇ ਵਿੱਚ ਆ, ਉਹ ਕਹਿੰਦੇ ਕਿ ਪੰਜਾਬ ਗੌਰਮੈਂਟ ਹੀ ਇਕੱਲਾ ਸਾਰਾ ਇਹ ਕੁਛ ਕਰ ਰਹੀ ਆ ਤੇ ਪੰਜਾਬ ਗੌਰਮੈਂਟ ਜਿਹੜੀ ਆ ਉਹੀ ਸਿੱਖਾਂ ਦੀ ਸ਼ਾਇਦ ਨਾਲ ਦੁਸ਼ਮਣ ਆ ਤੇ ਉਹੀ ਸਾਰਾ ਕੁਝ ਇਹ ਕਰਦੇ ਆ, ਚਾਹੇ ਉਹ 'ਚ ਭਗਵੰਤੂ ਆ ਜਾਵੇ, ਚਾਹੇ ਉਹ 'ਚ ਬਾਦਲ ਆ ਜਾਵੇ, ਚਾਹੇ ਉਹ 'ਚ ਕੈਪਟਨ ਆ ਜਾਵੇ, ਚਾਹੇ ਉਹਦੇ 'ਚ ਕੋਈ ਹੋਰ ਆ ਜਾਵੇ, ਪਰ ਅਸਲੀਅਤ ਇਹ ਨਹੀਂ ਗੀ। ਹੁਣ ਇਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਭਾਵੇਂ ਪੰਜਾਬ ਨੇ ਭੇਜਤੇ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਪਰ ਪੰਜਾਬ ਦੇ ਵਿੱਚੋਂ ਭੇਜੇ ਹੋਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੇ ਜੇ ਉਹਨਾਂ ਨਾਲ ਕੋਈ ਧੱਕੇਸ਼ਾਹੀ ਹੋ ਰਹੀ ਆ ਉਸ ਵੇਲੇ ਤੇ ਉੱਥੇ ਜ਼ਿੰਮੇਵਾਰ ਤਾਂ ਅਸਲੀਅਤ ਦੇ ਵਿੱਚ ਉਹ ਆ ਜਿਹੜਾ ਪ੍ਰਸ਼ਾਸਨ ਆ ਉੱਥੇ ਦਾ ਜੇਲ੍ਹ ਦਾ। ਪਰ ਹੁਣ ਉਹ ਪ੍ਰਸ਼ਾਸਨ ਨੂੰ ਕੀ ਪ੍ਰੋਬਲਮ ਆ, ਉਹ ਪ੍ਰਸ਼ਾਸਨ ਨੂੰ ਕਿਉਂ ਤਕਲੀਫ ਆ ਸਿੱਖਾਂ ਦੇ ਨਾਲ, ਉਹ ਪ੍ਰਸ਼ਾਸਨ ਜਿਹੜਾ ਵਾ ਭਾਈ ਅੰਮ੍ਰਿਤਪਾਲ ਹੁਣਾਂ ਦੇ ਉੱਤੇ ਕੈਮਰੇ ਕਿਉਂ ਲਾ ਰਿਹਾ, ਉਹਨੂੰ ਕੀ ਲੋੜ ਵਾ। ਤੇ ਭਾਈ ਅੰਮ੍ਰਿਤਪਾਲ ਹੁਣਾਂ ਨੂੰ ਆਪਣੀ ਜਿਹੜੀ ਆ ਜੇ ਉਹਨਾਂ ਨੇ ਭੁੱਖ ਹੜਤਾਲ ਰੱਖੀ ਆ ਤੇ ਉਹਦੇ ਉੱਤੇ ਗੱਲ ਜਿਹੜੀ ਕਰ ਰਿਹਾ ਤੇ ਉਹਦੀ ਵੀ ਨਾ ਸੁਣਵਾਈ ਹੋਣਾ। ਅਸਾਮ ਨੂੰ ਡਿਬਰੂਗੜ੍ਹ ਜੇਲ੍ਹ ਵਾਲਿਆਂ ਨੂੰ ਪ੍ਰਸ਼ਾਸਨ ਨੂੰ ਕੀ ਪ੍ਰੋਬਲਮ ਆ। ਭਾਈ ਗੱਲ ਇਹ ਆ ਕਿ ਜਿਹੜੀ ਸਟੇਟ ਆ, ਜਿਹੜੀ ਡੀਪ ਸਟੇਟ ਆ, ਜਿਹੜਾ ਹਿੰਦੁਸਤਾਨ ਆ, ਇਹਦੇ ਅੰਦਰ ਜਿੰਨੇ ਵੀ ਸੂਬੇ ਆ, ਜਿੱਥੇ ਵੀ ਕਿਤੇ ਕੋਈ ਸਰਕਾਰ ਆ, ਉੱਥੇ ਉਹਨਾਂ ਦੀ ਪਾਲਿਸੀ ਇੱਕੋ ਹੀ ਆ ਸਿੱਖਾਂ ਦੇ ਵਾਸਤੇ। ਸੋ ਜਿਹੜੇ ਸਿੱਖਾਂ ਨੂੰ ਹਜੇ ਤੱਕ ਥੋੜ੍ਹੀ ਬਹੁਤੀ ਇਹ ਆ ਵੀ ਸ਼ਾਇਦ ਅਸੀਂ ਮਹਾਰਾਸ਼ਟਰ 'ਚ ਬੈਠੇ ਹਾਂ, ਅਸੀਂ ਕੋਈ ਰਾਜਸਥਾਨ 'ਚ ਬੈਠਾ, ਅਸੀਂ ਦਿੱਲੀ 'ਚ ਬੈਠੇ ਹਾਂ, ਅਸੀਂ ਕਿਸੇ ਹੋਰ ਥਾਂ ਤੇ ਬੈਠੇ ਆ ਤੇ ਲੜਾਈ ਸਿਰਫ ਪੰਜਾਬ ਵਾਲਿਆਂ ਦੀ ਆ, ਸਿੱਖਾਂ ਦੀ ਸਾਡੀ ਤਾਂ ਲੜਾਈ ਨਹੀਂ ਗੀ ਤੇ ਸਾਨੂੰ ਤਾਂ ਕਿਸੇ ਨੇ ਕੁਛ ਕਹਿਣਾ ਨਹੀਂ। ਇਹ ਵੀ ਇੱਕ ਉਹਨਾਂ ਦੀ ਸਿਰਫ ਉਹ ਕਬੂਤਰ ਨੂੰ ਬਿੱਲੀ ਨੂੰ ਵੇਖ ਕੇ ਅੱਖਾਂ ਮੀਟਣ ਵਾਲੀ ਗੱਲ ਆ। ਉਹ ਇਸ ਗੱਲ ਨੂੰ ਨਹੀਂ ਪੂਰੀ ਤਰ੍ਹਾਂ ਸਮਝ ਰਿਹਾ। ਉਹਨਾਂ ਨੂੰ ਆਪਣੀਆਂ ਜਾਇਦਾਦਾਂ, ਆਪਣੇ ਕੰਮਕਾਰ ਦੀਦੇ ਆ, ਪਰ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਜਿੱਦਣ ਵਾਰੀ ਤੁਹਾਡੀ ਆਉਣੀ ਆ ਉਦਣ ਤੁਹਾਡੇ ਨਾਲ ਵੀ ਇਹ ਕੁਛ ਹੀ ਹੋਣਾ। ਉਸ ਦਿਨ ਇਹਨਾਂ ਨੇ ਕਿਸੇ ਤਰ੍ਹਾਂ ਵੀ ਕੋਈ ਵੀ ਵਿਤਕਰਾ ਤੁਹਾਡੇ ਨਾਲ ਕੋਈ ਫਰਕ ਨਹੀਂ ਕਰਨਾ ਹੋਰ ਵੀ ਤੇ ਕਹਿਣਗੇ ਵੀ ਇਕੱਲੇ ਪੰਜਾਬ ਦੇ ਸਿੱਖਾਂ ਨਾਲ ਹੋ ਰਿਹਾ, ਦਿੱਲੀ ਦੇ ਸਿੱਖਾਂ ਨਾਲ ਹੋ ਰਿਹਾ ਤੇ ਤੁਹਾਡੇ ਨਾਲ ਨਹੀਂ ਹੋ ਰਿਹਾ। ਨਹੀਂ, ਇਹਨਾਂ ਨੇ ਕੋਈ ਵੀ ਸਟੇਟ ਨਹੀਂ ਛੱਡੀ ਸੀ 84 ਦੇ ਵਿੱਚ। ਇਹਨਾਂ ਨੇ ਹਰੇਕ ਥਾਂ ਦੇ ਉੱਤੇ ਉਹ ਕੁਛ ਹੀ ਕੀਤਾ ਸੀ ਜੋ ਕੁਛ ਇਹਨਾਂ ਨੇ ਦਿੱਲੀ 'ਚ ਕੀਤਾ ਸੀ, ਉਹ ਕੁਛ ਇਹਨਾਂ ਨੇ ਪੰਜਾਬ 'ਚ ਕੀਤਾ ਸੀ। ਇਹ ਗੱਲ ਵੱਖਰੀ ਆ ਕਿ ਪੰਜਾਬ ਦੇ ਵਿੱਚ ਸਿੱਖ ਇਕੱਠੇ ਹੁੰਦੇ ਆ, ਇੱਥੇ ਇਹ ਸਰਕਾਰ ਜਿਹੜੀ ਆ ਇਹ ਆਪ ਕਰਦੀ ਆ, ਪੁਲਿਸ ਜਿਹੜੀ ਆਪ ਚੱਕ ਕੇ ਮਾਰਦੀ ਆ। ਇਹਨਾਂ ਨੂੰ ਪਤਾ ਵੀ ਜੇ ਹਜੂਮ ਰਾਹੀਂ ਹਿੰਦੂਆਂ ਨੇ ਕੀਤਾ ਤਾਂ ਫਿਰ ਲੜਾਈ ਹੋਊਗੀ, ਇੱਥੇ ਫਿਰ ਸਿੱਖ ਵੀ ਜਿਹੜੇ ਤਕੜੇ ਆ ਉਹ ਮਾਰਨਗੇ। ਇੱਥੇ ਸਰਕਾਰ ਖੁਦ ਆਪ ਕਰਦੀ ਆ ਪੁਲਿਸ, ਤੇ ਜਿਹੜੇ ਬਾਕੀ ਥਾਵਾਂ ਤੇ ਆ ਉੱਥੇ ਹਜੂਮ ਨੂੰ ਕਰਦੇ ਆ ਇਕੱਠਾ ਤੇ ਹਜੂਮ ਨੂੰ ਕਹਿੰਦੇ ਵੀ ਤੁਸੀਂ ਜੋ ਮਰਜ਼ੀ ਕਰ ਦਿਓ, ਤੁਸੀਂ ਸਿੱਖਾਂ ਨੂੰ ਸਾੜ ਦਿਓ, ਇਹਨਾਂ ਦੀਆਂ ਦੁਕਾਨਾਂ ਲੁੱਟ ਲਓ, ਇਹਨਾਂ ਨੂੰ ਮਾਰ ਦਿਓ, ਇਹਨਾਂ ਦੀ ਇੱਜ਼ਤਾਂ ਲੁੱਟ ਲਓ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿਣਾ। ਉੱਥੇ ਸਰਕਾਰ ਨੂੰ ਕੁਛ ਨਹੀਂ ਕਰਨਾ ਪੈਂਦਾ ਕਿਉਂਕਿ ਸਿੱਖ ਉੱਥੇ ਬਿਲਕੁਲ ਹੀ ਥੋੜ੍ਹੀ ਗਿਣਤੀ 'ਚ ਰਹਿ ਜਾਂਦੇ ਆ। ਪਰ ਪੰਜਾਬ ਦੇ ਵਿੱਚ ਗਿਣਤੀ ਜਿਹੜੀ ਆ ਉਹ ਸਿੱਖਾਂ ਦੀ ਚੋਖੀ ਆ, ਇਸ ਕਰਕੇ ਉਹ ਪੰਜਾਬ ਦੇ ਵਿੱਚ ਫਿਰ ਹਕੂਮਤ ਜਿਹੜੀ ਆ ਉਹ ਆਪ ਕਰਦੀ ਆ ਸਾਰਾ ਕੁਝ। ਫਿਰ ਹਕੂਮਤ ਜਿਹੜੀ ਆ ਉਹ ਕਰਤੂਤਾਂ ਕਰਦੀ ਆ, ਜਿਹੜੀਆਂ ਕਰਤੂਤਾਂ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੁੰਦੀਆਂ, ਪਰ ਹਕੂਮਤ ਉਹ ਕਰਦੀ ਆ। ਤੇ ਹਕੂਮਤ ਲਗਾਤਾਰ ਇਹ ਹੁਣ ਨਹੀਂ ਕਰਨ ਲੱਗੀ, ਹਕੂਮਤਾਂ ਪਹਿਲਾਂ ਤੋਂ ਕਰਦੀਆਂ ਆਈਆਂ। ਆਹ ਇੱਕ ਖਬਰ ਆ ਕਿ 1981 'ਚ ਵੀ ਹਰਿਆਣਾ ਸਰਕਾਰ ਨੇ ਡੱਕਿਆ ਸੀ ਦਿੱਲੀ ਦਾ ਰਾਹ ਤੇ ਮਧੂਬਨ ਦੇ ਕੋਲ ਇਹਨਾਂ ਨੇ ਫਾਇਰ ਖੋਲਤਾ ਸੀ, 4 ਮਾਰੇ ਸੀ ਤੇ ਦਰਜਨਾਂ ਫਟੜ ਕੀਤੇ ਸੀ। ਇਹ 1981 ਦੀ ਆ ਗੱਲਬਾਤ। ਆ ਪਿੱਛੇ ਜਿਹੇ ਖਬਰੇ ਆਈ ਸੀ, ਇਹ ਦੁਬਾਰਾ ਅਪਡੇਟ ਹੁੰਦੀਆਂ ਰਹਿੰਦੀਆਂ ਖਬਰਾਂ ਪੁਰਾਣੀਆਂ, ਪਰ ਆ ਜਿਹੜਾ ਸੀ ਸਾਰਾ ਕੁਝ 1981 'ਚ ਵਾਪਰਿਆ ਸੀ। ਹੁਣ ਤੁਸੀਂ ਇਹ ਨਾ ਸੋਚੋ ਵੀ ਜਿਹੜਾ ਵਾ ਸ਼ੰਭੂ ਬਾਰਡਰ ਜਿਹੜਾ ਹੁਣ ਰੋਕਿਆ ਗਿਆ ਇਕੱਲਾ, ਇਹ ਬਾਰਡਰ ਤੁਹਾਡਾ ਉਹ ਹਮੇਸ਼ਾ ਤੁਹਾਨੂੰ ਬਾਰਡਰ ਹੀ ਵੇਖਦੇ ਆ ਵੀ ਇਹ ਤੁਸੀਂ ਉਸ ਪਾਸੇ ਹੋ ਤਾਂ ਅਸੀਂ ਇਸ ਪਾਸੇ ਆ। ਇਹ ਗੱਲ ਵੱਖਰੀ ਆ ਕਿ ਅਸੀਂ ਕਹਿੰਦੇ ਆ ਕਿ ਹਰਿਆਣਾ ਵੀ ਅਸੀਂ ਲੈਣਾ ਤੇ ਹਿਮਾਚਲ ਵੀ ਅਸੀਂ ਲੈਣਾ, ਪਰ ਉਹ ਕਹਿੰਦੇ ਆ ਵੀ ਤੁਹਾਡਾ ਇਕੱਲਾ ਇੰਨਾ ਕੁ ਹਿੱਸਾ ਹੀ ਆ, ਇੰਨੇ ਕੁ ਹਿੱਸੇ ਵਿੱਚੋਂ ਵੀ ਜੇ ਤੁਸੀਂ ਸਾਡੇ ਵੱਲ ਨੂੰ ਆਓਗੇ, ਜੇ ਸਾਡੇ ਖਿਲਾਫ ਆਓਗੇ
ਤਾਂ ਫਿਰ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ, ਪਰ ਜੇ ਤੁਸੀਂ ਸਾਡੇ ਹੱਕ ਚਾਹੋਗੇ ਤਾਂ ਫਿਰ ਜਿਹੜਾ ਵਾ ਅਸੀਂ ਤੁਹਾਨੂੰ ਆਉਣ ਦਿਆਂਗੇ। ਇਹ ਜਿਹੜੀ ਗੱਲ ਵਾ, ਇਹ ਸਾਡੇ ਜਿੰਨੇ ਵੀ ਭੈਣ ਭਰਾ ਹੈਗੇ ਉਹਨਾਂ ਸਾਰਿਆਂ ਨੂੰ ਸਮਝਣੀ ਪੈਣੀ ਆ, ਚੰਗੀ ਤਰ੍ਹਾਂ ਸਮਝਣੀ ਪੈਣੀ ਆ। ਤੇ ਨਹੀਂ ਤੇ ਆ ਕਲਤਾਰ ਸਿੰਘ ਸੰਧਵਾ ਹੁਣੀ ਜਿਹੜੇ ਉੱਥੇ ਬੈਠੇ ਵਿਧਾਨ ਸਭਾ ਦੇ ਵਿੱਚ ਤਾਂ ਰੋ ਕੇ ਵਿਖਾਲ ਰਹੇ ਆ, ਪਰ ਆ ਤੁਹਾਨੂੰ ਸੁਣਾ ਦਿੰਦੇ ਆ, ਤੇ ਪਰ ਕਰਤੂਤ ਇਹਨਾਂ ਦੀ ਉਹ ਤੁਸੀਂ ਰੋਜ਼ ਵੇਖਦੇ ਹੋ। ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, 10ਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ, 10ਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ, ਬਾਂਹ ਦੇ ਵਿੱਚ ਦੀ ਗੋਲੀ ਲੱਗੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫਿਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ ਦਿਲ ਟੁੱਟਿਆ, ਇਹਦੇ ਨਾਲ ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਗਲਾ ਜੀ। ਗੱਲ ਇਹ ਆ ਕਿ ਪਤਾ ਇਹਨਾਂ ਨੂੰ ਵੀ, ਗੱਲ ਸਾਰੀ ਦਾ ਪਤਾ ਇਹਨਾਂ ਨੂੰ, ਇਹ ਰੋ ਕੇ ਡਰਾਮਾ ਰਚ ਰਿਹਾ, ਪਰ ਜਿਹੜੀ ਕਰਤੂਤ ਤੁਸੀਂ ਖੁਦ ਕਰ ਰਹੇ ਹੋ, ਆ ਤੁਸੀਂ ਮੁੰਡੇ ਚੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟੇ ਆ, ਉਹ ਤਾਂ ਉਹਨਾਂ ਨੇ ਨਹੀਂ ਸਿੱਟੇ, ਉਹ ਤਾਂ ਤੁਸੀਂ ਭੇਜੇ ਆ ਨਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤੁਸੀਂ ਭੇਜੇ ਆ, ਤੇ ਉਹਨਾਂ ਦੀਆਂ ਮਾਤਾਵਾਂ ਜਿਹੜੀਆਂ ਵਾ ਉਹ ਇੱਥੇ ਪੰਜਾਬ ਦੇ ਵਿੱਚ ਭੁੱਖ ਹੜਤਾਲ ਤੇ ਬੈਠੀਆਂ, ਨਟਾਲ ਹੋ ਗਈਆਂ, ਚੱਕ ਕੇ ਹਸਪੀਟਲ ਜਾਣਾ ਪਿਆ। ਉਧਰ ਉਹ ਨਟਾਲ ਹੋ ਗਿਆ ਤਾਂ ਉਹਨਾਂ ਨੂੰ ਪੁਲਿਸ, ਉਹਨਾਂ ਨੂੰ ਹਸਪੀਟਲ ਚੱਕ ਕੇ ਲਿਜਾਣਾ ਪਿਆ। ਪਰ ਤੁਹਾਨੂੰ ਸ਼ਰਮ ਨਹੀਂ ਆ ਰਹੀ, ਬਿਲਕੁਲ ਹੀ ਤੁਹਾਨੂੰ ਬਿਲਕੁਲ ਸ਼ਰਮ ਨਹੀਂ ਆ ਰਹੀ। ਤੇ ਦੂਜੇ ਪਾਸੇ ਤੁਸੀਂ ਕਹਿੰਦੇ ਆ ਕਿ ਤੁਸੀਂ ਤੁਹਾਡਾ ਦਿਲ ਰੋ ਪਿਆ, ਤੁਸੀਂ ਕਹਿੰਦੇ ਆ ਕਿ ਇਹ ਧੱਕੇਸ਼ਾਹੀ ਆ, ਮੋਦੀ ਸਰਕਾਰ ਕਰ ਰਹੀ ਆ। ਤੇ ਫਿਰ ਤੁਸੀਂ ਜਿਹੜਾ ਪਰਚਾ ਕੀਤਾ, ਤੁਹਾਡੀ ਸਰਕਾਰ ਨੇ ਪਰਚਾ ਕੀਤਾ ਵਾ ਅਣਪਛਾਤਿਆਂ ਦੇ ਉੱਤੇ, ਅਣਪਛਾਤਿਆਂ ਨੇ ਗੋਲੀ ਚਲਾਈ ਆ। ਤੁਹਾਡੀ ਸਰਕਾਰ ਨੇ ਕਿਉਂ ਨਹੀਂ ਪਰਚਾ ਕੀਤਾ? ਹਾਈ ਕੋਰਟ ਵੀ ਕਹਿੰਦੀ ਆ ਵੀ ਜਦ ਬੰਦਾ ਤੁਹਾਡੇ ਇੱਥੇ ਮਿਲਿਆ, ਉਹਦੇ ਗੋਲੀ ਲੱਗੀ ਆ, ਤੇ ਗੋਲੀ ਹੁਣ ਪੋਸਟਮਾਰਟਮ ਵਿੱਚ ਵੀ ਸਾਬਤ ਹੋ ਗਈ ਆ ਵੀ ਉਹਦੀ ਮੌਤ ਜਿਹੜੀ ਗੋਲੀ ਨਾਲ ਹੋਈ ਆ, ਤੇ ਤੁਸੀਂ ਫਿਰ ਅਣਪਛਾਤਿਆਂ ਦੇ ਉੱਤੇ ਕਿਵੇਂ FIR ਕੀਤੀ ਆ? ਤੁਸੀਂ ਅਣਪਛਾਤਿਆਂ ਦੇ ਕਿਵੇਂ FIR ਕੀਤੀ? ਤੁਸੀਂ ਲੰਮੇ ਪਏ ਹੋਏ ਆ, ਬਿਲਕੁਲ ਤੁਸੀਂ ਚੱਪਲਾਂ ਚੱਟਦੇ, ਉਹਨਾਂ ਡੰਡੌਤ ਕਰਦੇ, ਉਹਨਾਂ ਪੈਰੀਂ ਹੱਥ ਲਾਉਣੇ ਆ ਤੁਸੀਂ, ਤੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਪਤਾ ਇਹਨਾਂ ਸਾਰਿਆਂ ਨੂੰ ਹੀ ਆ। ਇਹ ਸਭ ਜਿਹੜੇ ਆ ਦੱਲੇ ਜਿੰਨੇ ਵੀ ਇਕੱਠੇ ਹੋਏ ਆ ਸਾਰੇ, ਇਹਨਾਂ 'ਚ ਕੋਈ ਫਰਕ ਨਹੀਂਗਾ, ਇਹਨਾਂ ਦੇ ਵਿੱਚ। ਜੋ ਕੁਝ ਉਹ ਕਰ ਰਿਹਾ, ਉਹ ਤੋਂ ਵੱਧ ਇਹ ਕਰ ਰਿਹਾ। ਸੋ ਪਰ ਕਰਵਾ ਤਾਂ ਉਹੀ ਰਿਹਾ, ਪਤਾ ਇਹਨਾਂ ਨੂੰ ਵੀ ਆ। ਕਹਿੰਦਾ ਮੋਦੀ ਦੀ ਸਰਕਾਰ ਨੇ ਆ ਕੀਤਾ, ਮੋਦੀ ਸਰਕਾਰ ਨੇ, ਤੇ ਤੁਸੀਂ ਮੋਦੀ ਸਰਕਾਰ ਨੇ ਕੀਤਾ, ਤੇ ਤੁਸੀਂ ਕੀ ਐਕਸ਼ਨ ਲਿਆ ਵਾ? ਤੁਹਾਡੇ ਕੋਲ ਜਿਹੜੀ ਪਾਵਰ ਤੁਹਾਨੂੰ ਦਿੱਤੀ ਆ, ਤੁਸੀਂ ਉਸ ਪਾਵਰ ਨੂੰ ਕਿਸ ਤਰ੍ਹਾਂ ਵਰਤਿਆ? ਸਿੱਖਾਂ ਦੇ ਹੱਕ ਦੇ ਵਿੱਚ, ਲੋਕਾਂ ਦੇ ਹੱਕ 'ਚ ਕਿਸੇ ਤਰ੍ਹਾਂ ਵਰਤਿਆ? ਨਹੀਂ, ਤੁਸੀਂ ਨਹੀਂ ਵਰਤਣਾ। ਹਾਂ, ਤੁਹਾਡੀ ਸਰਕਾਰ ਕੀ ਕਰ ਰਹੀ ਆ, ਆਓ ਦੀ ਕਰਤੂਤ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰ ਦਿੰਦਾ। ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਬੱਬਰ ਖਾਲਸਾ ਇੰਟਰਨੈਸ਼ਨਲ ਮੋਡਿਊਲ ਦੇ 2 ਮੈਂਬਰਸ ਨੂੰ गिरफ्तार किया गया ते इन्हां दे कोलों पिस्टल्स ते सोफिस्टिकेटेड वैपन्स रिकवर किए गए। USA बेस्ड हैप्पी पासिया अते पाकिस्तान बेस्ड हरविंदर रिंदा इस मॉड्यूल नूं ऑपरेट करते सीगे ते UAPA दा केस दर्ज करके इस दी इन्वेस्टिगेशन की जा रही है। पॉसिबल टारगेटेड किलिंग्स एवर्ट हुई हैं, फॉरवर्ड ते बैकवर्ड लिंकेजेस एक्सप्लोर किए जाएंगे ते पंजाब पुलिस इज फुली कमिटेड टू मेनटेन पीस एंड हारमोनी इन द स्टेट। लो जी, इन्हां नूं ये सारे जिहड़े आ ਬੱਬਰ ਖਾਲਸਾ ਨਾਲ ਜੋੜਨਾ, ਬੱਬਰ ਖਾਲਸਾ ਨੇ ਆਹ ਕਰਤਾ, ਬੱਬਰ ਖਾਲਸਾ ਨੇ ਉਹ ਕਰਤਾ, ਉਹ ਇਹਨਾਂ ਨੂੰ ਪਤਾ ਲੱਗ ਜਾਂਦਾ। ਪਰ ਜਦੋਂ ਇਹਨਾਂ ਦੇ ਸਾਹਮਣੇ ਪੁਲਿਸ ਗੋਲੀ ਚਲਾਉਂਦੀ ਆ, ਚਾਹੇ ਉਹ ਬਰਗਾੜੀ ਹੋਵੇ, ਚਾਹੇ ਉਹ ਸਿੱਧਵਾਂ ਹੋਵੇ, ਜਸਪਾਲ ਸਿੰਘ ਸਿੱਧਵਾਂ ਦੇ ਗੋਲੀ ਲੱਗੀ ਹੋਵੇ, ਚਾਹੇ ਉਹ ਹੁਣ ਸ਼ੰਭੂ ਬਾਰਡਰ ਤੇ ਗੋਲੀ ਚੱਲੀ ਹੋਵੇ, ਉਸ ਵੇਲੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਗੋਲੀ ਕਿਹਨੇ ਚਲਾਈ ਆ। ਉਸ ਵੇਲੇ ਇਹਨਾਂ ਨੂੰ ਕੋਈ ਨਹੀਂ ਪਤਾ ਲੱਗਦਾ ਕਿ ਇਹਦੇ ਪਿੱਛੇ ਕੌਣ ਆ, ਕਿਉਂਕਿ ਗੋਲੀ ਉਹ ਸਿੱਖਾਂ ਤੇ ਵੱਜ ਰਹੀ ਆ। ਪਰ ਹਰੇਕ ਨੂੰ ਬੱਬਰ ਖਾਲਸਾ ਨਾਲ ਜੋੜਨਾ ਹੋਵੇ, ਕੁਛ ਕਰਨਾ ਹੋਵੇ, ਉਹਦਾ ਇਹਨਾਂ ਨੂੰ ਪਤਾ ਲੱਗ ਜਾਂਦਾ। ਰੇਡੀਓ ਚੜ੍ਹਦੀ ਕਲਾ, ਜੀ ਆਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਜੀ ਆਨੂੰ। ਹਾਂਜੀ ਅੰਕਲ ਜੀ, ਤੁਹਾਡਾ ਪ੍ਰੋਗਰਾਮ ਦੇਖ ਰਹੇ ਸੀ ਤਾਂ ਜਿਹੜੇ ਸੰਧਵਾ ਸਾਹਿਬ ਦੀ ਤੁਸੀਂ ਵੀਡੀਓ ਦਿਖਾ ਰਹੇ ਸੀ ਅੰਕਲ ਜੀ, ਇਹ ਉਹੀ ਸੰਧਵਾ ਸਾਹਿਬ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਦਿੱਤੀ ਹੋਈ ਦਸਤਾਰ ਦੇ ਉੱਪਰ
ਕਾਂ ਦੀਆਂ ਪੂਛਾਂ ਮਰਵਾਈਆਂ। ਇਹ ਉਹੀ ਸੰਧਵਾ ਸਾਹਿਬ ਨੇ। ਇਹ ਗੱਲ ਦਸਤਾਰ ਸਿਰ ਤੇ ਬੰਨ ਕੇ ਕਿੱਦਾਂ ਮੂਰਖ ਬਣਾ ਰਹੇ ਨੇ ਲੋਕਾਂ ਨੂੰ। ਮਾਫ ਕਰਨਾ, ਮੈਂ ਇਹੀ ਵਰਡ ਯੂਜ਼ ਕਰਾਂਗਾ ਇਹਨਾਂ ਵਾਸਤੇ, ਕਿਉਂਕਿ ਉਹ ਕਿਸਾਨਾਂ, ਉਹ ਜਿਹੜੀ ਇੰਡੀਅਨ ਸਟੇਟ ਹੈ ਉਹ ਸਾਡੇ ਸਿੱਖਾਂ ਨੂੰ ਕਿਸਾਨਾਂ ਦੇ ਰੂਪ ਵਿੱਚ ਨਹੀਂ ਲੈ ਰਹੀ ਅੰਕਲ ਜੀ। ਉਹ ਇਸ ਤਰ੍ਹਾਂ ਸਾਨੂੰ ਲੈ ਰਹੀ ਹੈ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਨੇ ਫੱਟੀ ਦੇ ਜਿੱਦਾਂ ਏਕ ਓਂਕਾਰ ਲਿਖ ਦਿੱਤਾ ਸੀ, ਉਹ ਸਾਨੂੰ ਗੁਰੂ ਨਾਨਕ ਸਾਹਿਬ ਦੇ ਵਾਰਸਾਂ ਦੇ ਤੌਰ ਤੇ ਲੈ ਰਹੀ ਹੈ, ਤੇ ਦੂਜੇ ਪਾਸੇ ਬ੍ਰਾਹਮਣੀ ਸੋਚ ਵਰਸਸ ਗੁਰੂ ਨਾਨਕ ਸਾਹਿਬ ਦੀ ਸੋਚ ਦੀ ਜਿਹੜੀ ਹੈਗੀ ਹੈ ਗੱਲ ਜੀ। ਸੋ ਮੈਂ ਗੱਲ ਇਹੀ ਕਹਿਣਾ ਚਾਹੁੰਦਾ ਹੈਗਾ ਵੀ ਸਾਡਾ ਹੱਲ ਇੱਕੋ ਹੀ ਅੰਕਲ ਜੀ, ਉਹ ਖਾਲਿਸਤਾਨ ਹੈ। ਸੋ ਐਵਰੀਬਾਡੀ ਵੋਟ ਫॉर ਖਾਲਿਸਤਾਨ ਰੈਫਰੈਂਡਮ। ਥੈਂਕ ਯੂ ਅੰਕਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇੱਕ ਗੱਲ ਦੇਖੋ ਤੁਸੀਂ, ਇੱਕ ਹੋਰ ਹੁਣ ਭਾਈ ਅੰਮ੍ਰਿਤਪਾਲ ਹੁਣਾਂ ਦੀ ਆਪਾਂ ਗੱਲ ਕੀਤੀ ਆ, ਐਡਵੋਕੇਟ ਖਾਰਾ ਹੁਣਾਂ ਨੇ ਤੁਹਾਡੇ ਨਾਲ ਜਿਹੜੀ ਆ ਸਾਂਝ ਪਾਈ ਸੀਗੀ। ਹੁਣ ਜੇਲ੍ਹ ਦੇ ਵਿੱਚ ਉਹਨਾਂ ਦੇ ਕੋਲ, ਉਹਨਾਂ ਦੇ ਸੈੱਲ ਦੇ ਵਿੱਚ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਜਿਹੜੇ ਸੀ ਉਹ ਕੈਮਰੇ ਫੜੇ ਗਏ, ਤੇ ਉਹਨਾਂ ਨੇ ਉਤੋਂ ਪ੍ਰਸ਼ਾਸਨ ਨੂੰ ਸੱਦਿਆ। ਉਹਨਾਂ ਨੇ ਕੈਮਰੇ ਪ੍ਰਸ਼ਾਸਨ ਦੇ ਸਾਹਮਣੇ ਦਿੱਤੇ ਆ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਸਾਨੂੰ ਵਾਪਸ ਭੇਜਿਆ ਜਾਵੇ। ਇਹ ਜੋ ਕੁਛ ਹੋ ਰਿਹਾ ਸਾਡੇ ਨਾਲ, ਸਾਨੂੰ ਨਹੀਂ ਪਤਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਆ। ਅਸੀਂ ਹੁਣ ਪੰਜਾਬ ਜਾਣਾ ਚਾਹੁੰਦੇ, ਇੱਥੋਂ ਅਸੀਂ ਨਹੀਂ ਰਹਿਣਾ ਚਾਹੁੰਦੇ। ਸਾਡੇ ਨਾਲ ਜੋ ਵੀ ਕਰ, ਸਾਡਾ NSA ਜਿਹੜਾ ਵਾ ਉਹ ਖਤਮ ਕੀਤਾ ਜਾਵੇ। ਉਹਨਾਂ ਭੁੱਖ ਹੜਤਾਲ ਰੱਖ ਲਈ। ਹੁਣ ਅੱਜ ਦੀ ਖਬਰ ਆ ਕਿ ਉਹਨਾਂ ਨੇ ਬਕਾਇਦਾ ਤੌਰ ਦੇ ਉੱਤੇ, ਭਾਈ ਜਗਪਾਲ ਸਿੰਘ ਜੀ ਇੱਕ ਮਿੰਟ ਮਾੜਾ ਹੋਲਡ ਰੱਖਿਓ, ਉਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਡਿਬਰੂਗੜ੍ਹ ਕੇਂਦਰੀ ਜੇਲ੍ਹ ਦਾ ਸੁਪਰਡੈਂਟ ਆ ਨਪੇਨ ਦਾਸ, ਉਹਨੂੰ ਅਰੈਸਟ ਕਰ ਲਿਆ ਵਾ। ਕਾਹਦੇ 'ਚ ਅਰੈਸਟ ਕੀਤਾ? ਅਰੈਸਟ ਕੀਤਾ ਵੀ ਉਹਨੇ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ। ਕਿਹੜੀਆਂ ਗਤੀਵਿਧੀਆਂ ਕੀਤੀਆਂ? ਕਹਿੰਦੇ ਜੀ ਇਹਨੇ ਭਾਈ ਅੰਮ੍ਰਿਤਪਾਲ ਹੁਣਾਂ ਨੂੰ ਉਹ ਸਾਰਾ ਕੁਛ ਮੁਹੱਈਆ ਕਰਵਾਇਆ ਵਾ ਤੇ ਹੋਣ ਦਿੱਤਾ ਵਾ। ਇਹ ਸਾਰਾ ਕੁਛ ਤੇ ਜਿਹੜਾ ਵਾ ਅੰਮ੍ਰਿਤਪਾਲ ਹੁਣਾਂ ਦੇ ਸੀ, ਕੈਮਰੇ ਵੀ ਉਹਨਾਂ ਦੇ ਸੀ, ਟੈਲੀਫੋਨ ਵੀ ਉਹਨਾਂ ਦੇ ਸੀ, ਤੇ ਉਹਨਾਂ ਨੂੰ ਨੈਟਵਰਕ ਦਿੱਤਾ ਇਹਨਾਂ ਨੇ, ਉਹਨੂੰ ਗ੍ਰਿਫਤਾਰ ਕਰ ਲਿਆ। ਇਹ ਕਰਤੂਤ ਨਹੀਂ ਮੰਨੀ ਕਿ ਸਾਰਾ ਕੁਛ ਸਟੇਟ ਕਰ ਰਹੀ ਆ। ਹਾਂਜੀ ਭਾਈ ਜਗਪਾਲ ਸਿੰਘ ਜੀ ਨੂੰ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਆਪਣੇ ਲਖਵੀਰ ਵੀਰ ਜੀ, ਗੱਲ ਨੂੰ ਸਮਝਣ ਦੀ ਲੋੜ ਇਹ ਆ ਵੀ ਜਿਹੜਾ ਜਿੱਦਾਂ ਹੁਣ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਹੋਇਆ, ਜਾਂ ਪੰਨੂ ਸਾਹਿਬ ਹੋਣਾ ਦਾ ਕਰਨ ਲੱਗੇ ਸੀਗੇ, ਜਾਂ ਇੰਗਲੈਂਡ ਦੇ ਵਿੱਚ ਹੋਇਆ ਮਿਸਟਰ ਫੰਡੇ ਦਾ, ਜਾਂ ਪਾਕਿਸਤਾਨ ਦੇ ਵਿੱਚ ਹੋਇਆ। ਦੇਖੋ ਜਿਹੜੀ ਹੁਣ ਜਿੱਦਾਂ ਅਮਰੀਕਾ, ਕੈਨੇਡਾ ਜਾਂ ਇੰਗਲੈਂਡ ਆ, ਉਹ ਕਹਿੰਦੇ ਵੀ ਅਸੀਂ ਇੱਕ ਕਤਲ ਦਾ ਮਾਮਲਾ ਨਹੀਂ ਹੈਗਾ। ਇਹ ਮਾਮਲਾ ਇਹ ਤੁਸੀਂ ਪੋਲੀਟੀਕਲ ਕਤਲ ਕੀਤੇ ਲੋਕਾਂ ਦੇ, ਸਮਝਦੇ ਕਿ ਨਹੀਂ? ਇਹ ਪੋਲੀਟੀਕਲ ਮਰਡਰ ਆ। ਇਹ ਕੋਈ ਏਦਾਂ ਨਹੀਂ ਕਿ ਗੋਲੀ ਚਲਾਤੀ ਗੈਂਗ ਨੇ ਜਾਂ ਮਾਰਤਾ। ਉਹ ਜਿੱਦਾਂ ਕਹਿਣ ਦਾ ਭਾਵ ਆ ਵੀ ਜਿੱਦਾਂ ਜਿਹੜਾ ਅਮਰੀਕਾ ਆ ਜਾਂ ਕੈਨੇਡਾ ਆ, ਇਹ ਬਹੁਤ ਜਾਣੀ ਕਿ ਡੂੰਘਾ ਇਸ ਚੀਜ਼ ਨੂੰ ਇਹਨੇ ਫੜ ਲਿਆ ਆ। ਉਹ ਕਹਿੰਦੇ ਵੀ ਬੰਦੇ ਤਾਂ ਸਾਡੇ ਅਮਰੀਕਾ ਕੈਨੇਡਾ 'ਚ ਮਾਰਦੇ ਆ, ਰੋਜ਼ ਮਾਰਦੇ ਆ। ਇਹ ਤਾਂ ਮੈਟਰ ਨਹੀਂ ਹੈਗਾ। ਪਰ ਤੁਸੀਂ ਪੋਲੀਟੀਕਲ ਬੰਦਿਆਂ ਨੂੰ, ਉਹਨਾਂ ਦੀ ਪੋਲੀਟੀਕਲ ਸੋਚ ਜਿਹੜੀ ਕਿ ਅਸੀਂ UNO ਦੇ ਮੁਤਾਬਕ ਦਿੱਤੀ ਆ ਜਾਂ ਸਾਡਾ ਕਾਨਸਟੀਟਿਊਸ਼ਨ ਦਿੰਦਾ ਆ, ਤੁਸੀਂ ਸਾਡੇ ਕਾਨਸਟੀਟਿਊਸ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਗਾਟ ਦਾ ਪੁਆਇੰਟ। ਇਸ ਕਰਕੇ ਜਿਹੜੇ ਵੀ ਸਾਡੇ ਸਿੱਖ ਭੈਣ ਭਰਾ ਉੱਥੇ ਜੇਲ੍ਹਾਂ 'ਚ ਬੰਦੇ ਆ, ਚਾਹੇ ਉਹ ਹਵਾਰਾ ਸਾਹਿਬ ਹੋਣ, ਰਾਜੋਆਣ ਹੋਣ, ਇਹ ਅੰਮ੍ਰਿਤਪਾਲ ਹੋਣ, ਜਾਂ ਜੋ ਵੀ ਸਿੰਘ ਆਪਣੇ ਜੇਲ੍ਹਾਂ 'ਚ ਹੁਣ ਤੱਕ ਬੰਦੇ ਆ ਜਾਂ ਰਹੇ ਆ ਜਾਂ ਫਿਊਚਰ 'ਚ ਹੋਣਗੇ, ਤੁਸੀਂ ਇੰਡੀਆ, ਤੁਸੀਂ ਪੋਲੀਟੀਕਲ ਪ੍ਰਿਜ਼ਨਰ ਆ, ਤੁਸੀਂ ਪ੍ਰਿਜ਼ਨਰ ਆਫ ਵਾਰ ਆ। ਤੁਸੀਂ ਇੰਡੀਆ ਦੇ ਅਗੇਂਸਟ ਵਾਰ ਲੜ ਰਹੇ ਆ। ਉਹਨਾਂ ਨੇ ਫੜ ਕੇ ਸਾਨੂੰ ਅੰਦਰ ਕੀਤਾ ਆ। ਉੱਥੇ ਜਿਹੜੀਆਂ ਸਾਡੀਆਂ ਦਲੀਲਾਂ ਪੀਲਾਂ, ਹੰਗਰ ਸਟ੍ਰਾਈਕ, ਇਹਨਾਂ ਦੀ ਕੋਈ ਵੈਲਿਊ ਨਹੀਂ, ਨਾ ਉਹਨਾਂ ਨੇ ਕਦੀ ਐਕਸੈਪਟ ਕਰਨਾ ਆ। ਤੁਸੀਂ ਦੇਖ ਲਓ 34 ਸਾਲਾਂ 'ਚ 80 ਤੋਂ ਲੈ ਕੇ ਹੁਣ ਤੱਕ ਤੁਸੀਂ ਦਿਖਾਓ ਵੀ ਇੱਕ ਵੀ ਬੰਦਾ ਹੈ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ ਹੋਵੇ ਸਿੱਖਾਂ ਦੇ ਪ੍ਰੈਸ਼ਰ ਕਰਕੇ। ਹਾਲਾਂਕਿ ਰਾਜੋਆਣੇ ਵੇਲੇ ਵੀ ਆਪਾਂ ਇੰਨੀ ਜ਼ਬਰਦਸਤ ਦੁਨੀਆ ਦੇ ਅੰਦਰ ਮੂਵਮੈਂਟ ਚੱਲੀ ਸੀ। ਆਪਾਂ ਹੋ ਸਕਦਾ ਆਪਾਂ ਸਿੱਖ ਇਸ ਐਂਗਲ ਤੋਂ ਥੋੜੇ ਜਿਹੇ ਨਾਇਬ ਆ। ਆਪਾਂ ਆਪਣੇ ਸਿੱਖਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹ ਪੋਲੀਟੀਕਲ ਫਾਈਟ ਆ। ਆਪਾਂ ਆਪਣਾ ਵੱਖਰਾ ਦੇਸ਼ ਮੰਗਦੇ ਆ। ਉਹ ਆਪਾਂ ਖਾਲਿਸਤਾਨੀ ਆ, ਉਹ ਇੰਡੀਅਨ ਆ। ਇਹ ਤੇ ਫਾਈਟ ਬਿਟਵੀਨ ਖਾਲਿਸਤਾਨ ਐਂਡ ਇੰਡੀਅਨ। ਤੇ ਇਸ ਕਰਕੇ ਉਹਨੂੰ ਉੱਤੇ ਹੀ ਲਗਵਾਓ, ਕਿੰਨੀ ਵਾਰ ਤੈਨੂੰ ਵੋਟਾਂ ਪਾ ਕੇ ਖਾਲਿਸਤਾਨ ਦਾ ਕਰੀਏ ਜਾਂ ਖੰਡਾ ਜਾਂ ਕਰੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਭਾਈ ਸਾਹਿਬ ਜੀ, ਤੁਹਾਨੂੰ ਤੁਸੀਂ ਆਪਣੇ ਤਰੀਕੇ ਨਾਲ ਸੋਚਦੇ ਹੋ। ਕੋਸ਼ਿਸ਼ ਤਾਂ ਇਹੀ ਆ ਕਿ ਅਸੀਂ ਆਪਣੇ ਲੋਕਾਂ ਨੂੰ ਜਾਗਰੂਕ ਕਿਵੇਂ ਕਰਨਾ, ਅਸੀਂ ਆਪਣੇ ਲੋਕਾਂ ਨੂੰ ਕਿਵੇਂ ਦੱਸਣਾ। ਇਹ ਹਰ ਰੋਜ਼ ਕੰਪੇਅਰ ਕਰੀਦਾ ਉਸ ਗੰਦਸਤਾਨ ਨੂੰ, ਦਿਖਾਲੀ ਦੀਆਂ ਕਰਤੂਤਾਂ, ਜੋ ਕੁਛ ਤੁਹਾਡੇ ਨਾਲ ਹੋ ਰਿਹਾ, ਜੋ ਕੁਛ ਸਾਡੇ ਸਾਰਿਆਂ ਨਾਲ ਹੋ ਰਿਹਾ, ਉਸ ਨੂੰ ਆਪਾਂ ਸਾਂਝਾ ਕਰੀਦਾ। ਉਹਦਾ ਮਕਸਦ ਇੱਕੋ ਹੀ ਆ ਕਿ ਸਾਡੇ ਸਾਰੇ ਭੈਣ ਭਰਾ ਜਿਨ੍ਹਾਂ ਦੇ ਮਨ ਵਿੱਚ ਥੋੜ੍ਹੀ ਬਹੁਤੀ ਹਜੇ ਵੀ ਕੋਈ ਹੈਗੀ ਆ ਆਸ ਦੀ ਕਿਰਨ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਨਾਲ ਕੀ ਹੋ ਰਿਹਾ। ਸੋ ਹੁਣ ਮੈਂ ਗੱਲ ਕਰ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਹੁਣਾਂ ਦੇ ਬੈਰਕ ਦੇ ਵਿੱਚ, ਉਹਨਾਂ ਦੇ ਵਾਸ਼ਰੂਮਾਂ ਦੇ ਵਿੱਚ ਜਿਹੜੇ ਸੀ ਉਹ ਕੈਮਰੇ ਲਾ ਦਿੱਤੇ ਨੇ। ਤੇ ਕੈਮਰੇ ਜਿਹੜੇ ਆ, ਹੁਣ ਇਹ ਤਾਂ ਹੈ ਨਹੀਂ ਕਾ ਵੀ ਉਹਨਾਂ ਕੋਲ ਔਜ਼ਾਰ ਹੈਗੇ, ਟੂਲ ਹੈਗੇ, ਤੇ ਕੈਮਰੇ ਉਹ ਆਪਣੇ ਹੀ ਸੈੱਲ ਵਿੱਚ ਕਿਉਂ ਲਾਉਣਗੇ? ਸੋਚਣ ਵਾਲੀ ਗੱਲ ਆ ਵੀ ਉਹ ਆਪਣੇ ਹੀ ਸੈੱਲ ਵਿੱਚ ਕੈਮਰੇ ਕਿਉਂ ਲਾਉਣਗੇ? ਕੀ ਉਹ ਕੈਮਰੇ ਕੋਈ ਉਹਨਾਂ ਨੂੰ ਮੁਫ਼ਤ ਆਉਂਦੇ ਆ? ਤੇ ਦੂਜੀ ਗੱਲ ਇਹ ਆ ਵੀ ਉਹਨਾਂ ਨੇ ਕੋਈ ਫਿਲਮ ਬਣਾਉਣੀ ਆ ਉੱਥੇ, ਉਹਨਾਂ ਨੇ ਕੋਈ ਵੀਡੀਓ ਬਣਾਉਣੀ ਆ ਉੱਥੇ, ਜਿਹੜੀਆਂ ਉਹਨਾਂ ਨੇ ਕੋਈ YouTube ਤੇ ਪਾਉਣੀਆਂ ਤੇ TikTok ਬਣਾਉਣੀਆਂ ਕੋਈ। ਹੁਣ ਗੱਲ ਸਮਝਣ ਵਾਲੀ ਇਹ ਆ ਵੀ ਕੈਮਰੇ ਵੀ ਤੁਸੀਂ ਲਾਓ, ਕੈਮਰੇ ਭੇਜੋ ਵੀ ਤੁਸੀਂ, ਤੇ ਜਦੋਂ ਤੁਸੀਂ ਨੰਗੇ ਹੋ ਗਏ, ਤੁਸੀਂ ਫੜੇ ਗਏ, ਵੀ ਉਹਨਾਂ ਨੇ ਫੜ ਲਿਆ, ਵੀ ਤੁਸੀਂ ਜਿਹੜੀ ਤੁਹਾਡੀ ਚੋਰੀ ਫੜੀ ਗਈ, ਤੇ ਤੁਸੀਂ ਇੱਕ ਬੰਦੇ ਨੂੰ ਆਪਦੇ ਨੂੰ ਉੱਥੋਂ ਵਿਖਾ ਦਿੱਤਾ ਵੀ ਅਸੀਂ ਉਹਨੂੰ ਅਰੈਸਟ ਕਰ ਲਿਆ। ਤੇ ਅਰੈਸਟ ਕਰਕੇ ਕਰਨਾ ਕੀ ਆ? ਤੁਸੀਂ ਉਹਨੂੰ ਕਿਸੇ ਹੋਰ ਜੇਲ੍ਹ ਚ ਲਾ ਦੇਣਾ, ਸ਼ਿਫਟ ਕਰ ਦੇਣਾ, ਨਿਊਜ਼ ਨਹੀਂ ਦੇਣੀ ਬਾਹਰ, ਉਹਦਾ ਨੂੰ ਤਰੱਕੀ ਦੇ ਦਿਓ ਉਲਟਾ ਤੁਸੀਂ। ਰੇਡੀਓ ਚੜ੍ਹਦੀ ਕਲਾ ਜੀ ਨੂੰ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਅਨੁਵੀਰ। ਹਾਂਜੀ, ਧੰਨਵਾਦ ਜੀ। ਸੋ ਭਾਈ ਸਾਹਿਬ ਜੀ, ਜਿਹੜਾ ਤੁਸੀਂ ਇਤਿਹਾਸ ਦੇ ਪਲਾਂ ਦੇ ਵਿੱਚ ਘਟਨਾਵਾਂ ਦਾ ਜ਼ਿਕਰ ਕੀਤਾ ਆ, ਬੜੀਆਂ ਇੱਕ ਉਹ ਚੁਣਿੰਦੀਆਂ ਘਟਨਾਵਾਂ ਆ ਜਿਹੜੀਆਂ ਕਿ ਅਸੀਂ ਅੱਜ ਦੇ ਨਾਲ ਕੰਪੇਅਰ ਕਰੀਏ ਤੇ ਬੜਾ ਲਾਜ਼ਮੀ ਹੋ ਜਾਂਦਾ ਆ ਇਹਨਾਂ ਚੀਜ਼ਾਂ ਨੂੰ ਸਮਝਣਾ। ਸੋ ਇੱਕ ਦੋ ਜਿਹੜੇ ਮੈਸੇਜ ਸੰਗਤ ਨੂੰ ਮੈਂ ਦੇਣੇ ਚਾਹੁੰਦਾ ਆ, ਕੋਸ਼ਿਸ਼ ਕਰਾਂਗਾ ਕਿ ਛੇਤੀ ਜਿਹੜੀ ਗੱਲ ਕੰਪਲੀਟ ਹੋਵੇ। ਸੋ ਭਰਾਵੋ, ਜਿਹੜਾ ਮਾਰਚ ਦਾ ਮਹੀਨਾ ਇਹ ਚੱਲ ਰਿਹਾ ਆ, 14 ਮਾਰਚ 1849 ਨੂੰ ਜਿਹੜੀ ਗੁਜਰਾਤ ਦੀ ਜੰਗ ਦਾ ਅੰਤ ਹੁੰਦਾ ਆ ਚੇਲਿਆਂ ਵਾਲੀ ਤੋਂ ਬਾਅਦ, ਤੇ ਉਹਦੇ ਵਿੱਚ ਜਦੋਂ ਸਿੱਖ ਫੌਜ ਸਰੈਂਡਰ ਕਰਦੀ ਆ, ਉਸ ਤੋਂ ਬਾਅਦ 29 ਮਾਰਚ 1849 ਨੂੰ ਮਹਾਰਾਜਾ ਦਲੀਪ ਸਿੰਘ ਦੇ ਕੋਲੋਂ ਸਾਈਨ ਕਰਵਾਏ ਜਾਂਦੇ ਆ ਅਹਿਦਨਾਮੇ ਦੇ ਉੱਪਰ ਕਿ ਮਹਾਰਾਜਾ ਆਫ ਲਾਹੌਰ, ਮਹਾਰਾਜਾ ਆਫ ਪੰਜਾਬ ਆਪਣੇ ਸਾਰੇ ਹੱਕ ਤਿਆਗਦਾ ਆ, ਜਿੰਨੇ ਵੀ ਕਿਲੇ, ਜ਼ਮੀਨਾਂ, ਰਿਆਸਤਾਂ ਤੇ ਜੋ ਕੁਝ ਵੀ ਉਹਨਾਂ ਦੇ ਕੋਲ ਮਿਲਟਰੀ ਤੇ ਸਾਜੋ ਸਮਾਨ ਆ, ਅਸਲਾ ਆ ਉਹਦਾ। ਸੋ ਇਹ ਘਟਨਾ ਸਾਡੇ ਵਾਸਤੇ ਬਹੁਤ ਦੁੱਖ ਦੀ ਘਟਨਾ ਆ। ਔਰ ਉਸ ਤੋਂ ਬਾਅਦ ਜਿਹੜੀ ਆ ਅੱਜ ਦੀ ਜਿਹੜੀ ਤਰੀਕ ਉਹ ਆਉਂਦੀ ਆ 1853 ਦੇ ਵਿੱਚ ਜਾ ਕੇ 8 ਮਾਰਚ ਨੂੰ, ਕਿ ਜਦੋਂ ਉਹ ਹਾਲਾਤ ਬਣ ਜਾਂਦੇ ਆ ਕਿ ਪੰਜਾਬ ਦਾ ਮਹਾਰਾਜਾ, ਸ਼ੇਰੇ ਪੰਜਾਬ ਦਾ ਵਾਰਿਸ, ਉਹਨੂੰ ਈਸਾਈ ਬਣਨ ਵਾਸਤੇ ਜਿਹੜਾ ਮੈਨੀਪੂਲੇਟ ਜਾਂ ਮਜਬੂਰ ਕੀਤਾ ਜਾਂਦਾ ਆ। ਇਹ ਘਟਨਾਵਾਂ ਏਦਾਂ ਨਹੀਂ ਵਾਪਰਦੀਆਂ, ਇਹ ਬਿਨਾਂ ਰਾਜ ਤੋਂ ਵਾਪਰਦੀਆਂ ਆ। ਸੋ ਇਹ ਚੀਜ਼ ਜਿਹੜੀ ਸਾਨੂੰ ਮੇਨ ਸਮਝਣੀ ਪੈਣੀ ਆ ਕਿ ਸਾਡੀ ਜਿਹੜੀ ਪੋਲੀਟੀਕਲ ਪਾਵਰ ਹੱਥੋਂ ਨਿਕਲਣ ਦੇ ਨਾਲ ਉਹਨਾਂ ਨੇ ਸਾਡੇ ਮਹਾਰਾਜਾ ਨੂੰ ਵੀ ਈਸਾਈ ਬਣਾ ਲਿਆ, ਤੇ ਅਸੀਂ ਬਿਨਾਂ ਪੰਜਾਬ ਦੀ ਆਜ਼ਾਦੀ ਤੋਂ ਲੋਕਾਂ ਨੂੰ ਸਿੱਖ ਬਣਾਉਣ ਦੀ ਸੋਚਦੇ ਆ। ਸੋ ਇਹਦੇ ਵਿੱਚ ਕੋਈ ਸਿਆਣਪ ਨਹੀਂ ਹੁੰਦੀ। ਸੋ ਇਸ ਤੋਂ ਅੱਗੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਆ ਕਿ ਜਿਹੜੇ ਪੰਜਾਬ ਦੇ DGP ਗੌਰਵ ਨੇ ਆ ਵੀਡੀਓ ਪਾਈ ਆ, ਸੋ ਇਹ ਫੇਕ ਕੇਸ, ਫੇਕ FIR, ਫੇਕ ਚਾਰਜ ਸ਼ੀਟ ਤੇ ਫੇਕ ਅਰੈਸਟ ਕੀਤੀਆਂ ਜਾ ਰਹੀਆਂ ਪੰਜਾਬ ਦੇ ਨੌਜਵਾਨਾਂ ਦੀਆਂ, ਸਿਰਫ ਇਸ ਕਰਕੇ ਤਾਂ ਕਿ ਜੋ ਰੈਫਰੈਂਡਮ ਦੀ ਗੱਲ ਹੋ ਰਹੀ ਆ, ਖਾਲਿਸਤਾਨ ਦੀ ਗੱਲ ਹੋ ਰਹੀ ਆ, ਇਹਦੇ ਉੱਪਰ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਸਕੇ। ਬੱਬਰ ਖਾਲਸਾ ਐਕਟਿਵ ਨਹੀਂ ਹੈਗੀ, ਸਾਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਆ ਸਾਰਿਆਂ ਨੂੰ। ਜੇ ਬੱਬਰ ਖਾਲਸਾ ਐਕਟਿਵ ਹੁੰਦੀ ਤੇ ਭਗਵੰਤ ਮਾਨ ਵਰਗੇ ਜਿਉਂਦੇ ਨਾ ਹੁੰਦੇ ਅੱਜ। ਸੋ ਇਸ ਕਰਕੇ ਇਹ ਜਿਹੜੇ ਗੌਰਵ ਵਰਗੇ, DGP ਵਰਗੇ, ਜਾਂ ਫਿਰ ਦਿਨਕਰ ਗੁਪਤਾ ਪਹਿਲਾਂ, ਜਾਂ ਇਦਾਂ ਦੇ ਜਿਹੜੇ ਹੋਰ ਜਿੰਨੇ ਵੀ ਆਉਂਦੇ ਆ, ਇਹ ਸਭ ਬਕਵਾਸ ਕਰਦੇ ਆ ਰਹੇ ਆ। ਇੰਡੀਅਨ ਸਟੇਟ ਦੇ ਕਹਿਣ ਉੱਪਰ ਇਹ ਪੰਜਾਬ ਦੇ ਵਿੱਚ ਲਾਏ ਗਏ ਆ। ਇਹ ਸਾਡੀ ਪੰਜਾਬ ਦੀ ਪੁਲਿਸ ਨਹੀਂ ਹੈਗੀ, ਇਹ ਇੰਡੀਅਨ ਸਟੇਟ ਦੀ ਪੁਲਿਸ ਆ ਤੇ ਸਾਡੀ ਤੇ ਧੱਕਾ ਕਰ ਰਹੀ ਆ। ਸਾਨੂੰ ਇਹ ਗੱਲ ਸਮਝਣੀ ਚਾਹੀਦੀ ਆ। ਇਹ ਸਾਰੇ ਜਿਹੜੇ ਫੇਕ ਕੇਸ ਆ। ਸੋ ਜਿਹੜੀ ਵੀਰ ਕਾਲ ਤੇ ਗੱਲ ਕਰਕੇ ਗਏ ਸੀ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਪੋਲੀਟੀਕਲ ਪ੍ਰਿਜ਼ਨਰ ਸਮਝੀਏ, ਸੋ ਮੈਂ ਬੇਨਤੀ ਕਰਨਾ ਚਾਹੂੰਗਾ ਸੰਗਤ ਨੂੰ ਕਿ ਤੁਸੀਂ ਤੇ ਇਹਨਾਂ ਨੂੰ ਪੋਲੀਟੀਕਲ ਪ੍ਰਿਜ਼ਨਰ ਸਮਝੋ, ਦੁਸ਼ਮਣ ਤੇ ਸਮਝੀ ਬੈਠਾ ਆ। ਤੁਸੀਂ ਇਹਨੂੰ ਸਮਝੋ ਭਾਵੇਂ ਨਾ ਸਮਝੋ, ਪਰ ਉਹਨਾਂ ਨੇ ਸਮਝ ਲਿਆ ਆ। ਉਹ ਉਸ ਵੇ ਦੇ ਨਾਲ ਤੁਹਾਨੂੰ ਟਰੀਟ ਕਰ ਰਹੇ ਆ ਕਿ ਜਿਸ ਤਰ੍ਹਾਂ ਜਿਹੜੇ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਬੰਦੇ ਸੀ, ਉਹਨਾਂ ਨੂੰ ਅੰਗਰੇਜ਼ਾਂ ਨੇ ਦੁਬਾਰਾ ਉਹਨਾਂ ਨੂੰ ਦੇਸ਼ ਨਿਕਾਲਾ ਦੇ ਕੇ ਤਾਂ ਉਹਨੂੰ ਕਦੇ ਕਿਸੇ ਨੂੰ ਬਨਾਰਸ, ਕਿਸੇ ਨੂੰ ਝਾਰਖੰਡ ਤੇ ਕਿਸੇ ਨੂੰ ਦੂਸਰੇ ਪਾਸੇ ਮਿਆਂਮਾਰ ਵਾਲੇ ਪਾਸੇ ਸੁੱਟਦੇ ਸੀ। ਸੋ ਇਸੇ ਤਰ੍ਹਾਂ ਹੀ ਜਿਹੜਾ ਆ ਇਹ ਜਿਹੜਾ ਖਾਲਸਾ ਰਾਜ ਦੀ ਗੱਲ ਕਰਦਾ ਆ, ਉਹਨੂੰ ਡਿਬਰੂਗੜ੍ਹ ਭੇਜਦੇ ਆ, ਜਾਂ ਉਹਨੂੰ ਅੱਜ ਉਮਰ ਕੈਦਾਂ, ਕਾਲੇ ਪਾਣੀ ਵਰਗੀਆਂ ਸਜ਼ਾਵਾਂ ਹੋ ਰਹੀਆਂ, UAPA, ਟਾਡਾ, NSA। ਸੋ ਸਾਨੂੰ ਤੇ ਉਹ ਇੱਕ ਡਿਫਰੈਂਟ ਸਟੇਟ ਦੇ ਸਿਟੀਜ਼ਨ ਹੋਣ ਦੇ ਵਜੋਂ ਟਰੀਟ ਕਰ ਰਹੇ ਆ। ਅਸੀਂ ਪੋਲੀਟੀਕਲ ਪ੍ਰਿਜ਼ਨਰ ਆ। ਸੋ ਦੁਸ਼ਮਣ ਤੇ ਇਹ ਗੱਲ ਸਮਝ ਚੁੱਕਿਆ ਆ। ਸੋ ਅਸੀਂ ਕਦੋਂ ਸਮਝਾਂਗੇ ਇਹ ਗੱਲ?
ਸੋ ਬਾਕੀ ਜਿਹੜੀ ਆਖਰੀ ਦੇ ਉੱਪਰ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਹੌਲੀ ਹੌਲੀ ਲਾਈਵ ਦੇ ਨਾਲ ਜੁੜਨਾ ਸ਼ੁਰੂ ਕਰਦੇ ਜੇ। ਬਹੁਤ ਕੁਝ ਜਿਹੜਾ ਛੁੱਟ ਜਾਂਦਾ ਆ, ਫਿਰ ਕੁਝ ਕੁ ਵੀਰ ਬਾਤਾਂ ਸੁਣ ਲੈਂਦੇ ਹੋਣਗੇ ਜੁੜ ਕੇ, ਪਰ ਬੇਨਤੀ ਆ ਸਾਰਿਆਂ ਨੂੰ ਕਿ ਜਦੋਂ ਆਪਾਂ ਲਾਈਵ ਸਟਾਰਟ ਕਰਦੇ ਆ ਉਸ ਟਾਈਮ ਦੇ ਨਾਲ ਹੀ ਜੁੜ ਜਾ ਕਰੀਏ ਤੇ ਇਹਨੂੰ ਰਾਈਟ ਵੇ ਸ਼ੇਅਰ ਕਰਕੇ ਤੇ ਫਿਰ ਉਹਦੇ ਉੱਪਰ ਸਟੇ ਕਰਿਆ ਕਰੀਏ ਲਾਈਵ ਤੇ, ਤਾਂ ਕਿ ਆਪਾਂ ਸਾਰੀ ਜਿਹੜੀ ਹੌਲੀ ਹੌਲੀ ਗਿਣਤੀ ਵੱਧਦੀ ਆ ਲਾਈਵ ਤੇ, ਇਹ ਸ਼ੁਰੂ ਤੋਂ ਹੀ ਗਿਣਤੀ ਵੱਧ ਹੋਵੇ। ਸੋ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਗੱਲਬਾਤ ਵੀਰ ਨੇ ਕੀਤੀ ਆ, ਤੇ ਇਸ ਗੱਲਬਾਤ ਦੇ ਵਿੱਚ ਦੋ ਗੱਲਾਂ ਬੜੀਆਂ ਅਹਿਮ ਆ। ਇੱਕ ਗੱਲ ਤਾਂ ਹੈਗੀ ਆ ਕਿ ਮਹਾਰਾਜ ਦਲੀਪ ਸਿੰਘ ਦੀ ਗੱਲ ਇਹਨਾਂ ਨੇ ਦੁਬਾਰਾ ਰੱਖੀ ਆ, ਤੇ ਇਹਨਾਂ ਨੇ ਕਿਹਾ ਕਿ ਔਰ ਇਹ ਬਹੁਤ ਅਹਿਮ ਗੱਲ ਆ। ਇਹ ਮੈਂ ਇਸ ਕਰਕੇ ਅਹਿਮ ਸਮਝਦਾ ਹਾਂ ਕਿ ਜਿਹੜੇ ਹੁਣ ਤੱਕ ਪ੍ਰਚਾਰਕ ਤੇ ਸਾਡੇ ਸਿੱਖ ਬੜੇ ਸਾਰੇ ਇਹ ਕਹਿੰਦੇ ਅਸੀਂ ਤੇ ਸਾਰਾ ਹਿੰਦੁਸਤਾਨ ਹੀ ਖਾਲਸ ਬਣਾ ਦੇਣਾ ਵਾ ਸਿੱਖ, ਉਹਨਾਂ ਨੂੰ ਇਹ ਗੱਲ ਬੜੇ ਧਿਆਨ ਦੇ ਨਾਲ ਸਾਰਿਆਂ ਨੂੰ ਸਮਝਣੀ ਚਾਹੀਦੀ ਆ, ਸਾਡੇ ਸਾਰੇ ਭੈਣ ਭਰਾਵਾਂ ਨੂੰ, ਵੀ ਜੇ ਮਹਾਰਾਜਾ ਦਲੀਪ ਸਿੰਘ ਉਸ ਵੇਲੇ ਹਾਲੇ ਸਿੱਖ ਰਾਜ ਜਿਹੜਾ ਵਾ ਉਹ ਸੀਗਾ, ਜਦੋਂ ਉਹਦਾ ਉਹ ਮਹਾਰਾਜਾ ਬਣਦਾ ਤੇ ਉਹਨੂੰ ਕੱਢ ਕੇ ਉੱਥੋਂ ਤੇ ਉਹ ਲੈ ਜਾਂਦੇ ਆ ਤੇ ਉਹ ਰਾਜ ਵੀ ਖਤਮ ਕਰ ਦਿੰਦੇ ਆ ਤੇ ਉਹਨੂੰ ਈਸਾਈ ਬਣਾ ਦਿੰਦੇ ਆ। ਜਦੋਂ ਤੁਹਾਡੀਆਂ ਫੌਜਾਂ ਸੀਗੀਆਂ, ਜਦੋਂ ਤੁਸੀਂ ਲੜ ਰਹੇ ਸੀ ਹਾਲੇ, ਤੇ ਤੁਸੀਂ ਹੁਣ ਜਦੋਂ ਪੂਰੀ ਤਰ੍ਹਾਂ ਗੁਲਾਮ ਹੋ ਚੁੱਕੇ ਆ, ਤੇ ਤੁਹਾਡਾ ਕੋਈ ਵੀ ਪ੍ਰਚਾਰਕ ਜਿਹੜਾ ਉਸ ਫਲਸਫੇ ਦੇ ਉੱਤੇ ਗੱਲ ਕਰਦਾ, ਉਸ ਸਿਧਾਂਤ ਤੇ, ਜਿਵੇਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੇ ਕੀਤੀ ਆ, ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਉਹਨਾਂ ਨੇ ਜਦੋਂ ਉਹਨਾਂ ਲੀਹਾਂ ਤੇ ਚੱਲਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਟੋਟੇ ਟੋਟੇ ਕਰਕੇ ਦਰਿਆ 'ਚ ਵਹਾਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਦੋਂ ਉਹੀ ਸਾਰਾ ਕੁਛ ਸਾਡੀਆਂ ਖਾਲਸਾਈ ਰਵਾਇਤਾਂ ਦੇ ਨਾਲ ਸਾਨੂੰ ਤਿਆਰ ਕਰਨਾ ਸ਼ੁਰੂ ਕੀਤਾ, ਉਹਨਾਂ ਨੇ ਆਰਮੀ ਚਾੜ੍ਹਤੀ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਾ ਕੇ ਕਹਿੰਦਾ ਵੀ ਗੁਰੂ ਵਾਲੇ ਬਣ ਜਾਓ ਤੇ ਸੀਸ ਜਿਹੜਾ ਹੈ ਗੁਰੂ ਨੂੰ ਅਰਪਣ ਕਰਨਾ, ਅੰਮ੍ਰਿਤਧਾਰੀ ਸਿੰਘ ਹੋਵੋ, ਸ਼ਾਸਤਰਧਾਰੀ ਹੋਵੋ, ਕਿਉਂਕਿ ਸਾਨੂੰ ਗੁਰੂ ਦਾ ਹੁਕਮ ਆ ਇਹ, ਤੇ ਉਹਨਾਂ ਨੇ ਚੱਕ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਸੁੱਟਤਾ। ਤੇ ਉੱਥੇ ਉਹ ਕੋਲ ਹੁਣ ਸ਼ਾਸਤਰ ਵੀ ਨਹੀਂ ਗਏ, ਉਹ ਕੋਲ ਅਸਤਰ ਵੀ ਨਹੀਂ ਗਏ, ਤੇ ਹੁਣ ਉਹ ਭੁੱਖ ਹੜਤਾਲ ਰੱਖਿਆ। ਤੇ ਭੁੱਖ ਹੜਤਾਲ ਰੱਖਣ ਤੋਂ ਮਗਰੋਂ ਜਿਹੜੀ ਹਾਲਤ ਆ ਉਹਦੀ ਤੇ ਉਹਦੇ ਪਰਿਵਾਰ ਦੀ, ਇਹਨੂੰ ਤੁਸੀਂ ਧਿਆਨ ਨਾਲ ਸਮਝੋ। ਇਹ ਬੜੀ ਅਹਿਮ ਗੱਲ ਆ। ਇਹ ਗੱਲ ਜਿਹੜੀ ਆ, ਇਸ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਆਪਾਂ ਅੱਖੋਂ ਪਰੋਖਾ ਨਹੀਂ ਕਰ ਸਕਦੇ। ਔਰ ਜੇ ਤੁਸੀਂ ਇਹਨੂੰ ਅੱਖੋਂ ਪਰੋਖਾ ਕਰਦੇ ਆ ਤਾਂ ਫਿਰ ਤੁਸੀਂ ਕਬੂਤਰ ਹੀ ਹੋ ਸਕਦੇ ਆ, ਕਬੂਤਰ ਹੀ ਹੋ ਸਕਦੇ ਆ ਕਿ ਜੇ ਅਸੀਂ ਗੁਲਾਮ ਵਾਂ ਅਸੀਂ, ਕਿਉਂਕਿ ਗੱਲ ਉਹਨਾਂ ਨੇ ਉਸੇ ਤਰ੍ਹਾਂ ਹੀ ਰੱਖੀ ਆ ਕਿ ਤੁਸੀਂ ਭਾਵੇਂ ਨਾ ਸਮਝੋ। ਭਾਈ ਜਗਪਾਲ ਸਿੰਘ ਕਹਿੰਦੇ ਆ ਵੀ ਆਪਾਂ ਕਹੀਏ ਕਿ ਆਪਾਂ ਪੋਲੀਟੀਕਲ ਪ੍ਰਿਜ਼ਨਰ ਆ, ਅਸੀਂ ਪੋਲੀਟੀਕਲ ਲੜਾਈ ਆ ਸਾਡੀ। ਭਾਈ ਸਿੱਖ ਤਾਂ 1984 'ਚ ਹੀ ਕਹਿੰਦੇ ਸਾਡੀ ਪੋਲੀਟੀਕਲ ਲੜਾਈ ਆ, ਪਰ ਸਿੱਖਾਂ ਦੇ ਕਿਆਂ ਥੋੜ੍ਹੀ ਨਾ ਪੋਲੀਟੀਕਲ ਪ੍ਰਿਜ਼ਨਰ ਬਣਨੇ ਆ। ਪੋਲੀਟੀਕਲ ਪ੍ਰਿਜ਼ਨਰ ਜਿਹੜੇ ਹੁੰਦੇ ਆ ਉਹ ਵੀ ਬਣਾਉਣ ਵਾਲੀ ਦੂਜੀ ਧਿਰ ਵੀ ਤਾਂ ਉਸ ਨਸਲ ਦੀ ਹੋਣੀ ਚਾਹੀਦੀ ਆ, ਜਿਹ 'ਚ ਕੋਈ ਬਹਾਦਰੀ ਹੋਵੇ, ਜਿਹ 'ਚ ਕੋਈ ਆਪਣੀ ਗੌਰਵ ਹੋਵੇ, ਜਿਹਦੀ ਕੋਈ ਔਕਾਤ ਹੋਵੇ। ਤੁਹਾਡਾ ਵਾਹ ਤਾਂ ਪੈ ਗਿਆ ਕਿਰਤ ਘਣਾ ਨਾਲ। ਜਿਨ੍ਹਾਂ ਨੂੰ ਇਹ ਪੋਲੀਟੀਕਲ ਦਾ ਨਹੀਂ, ਉਹਨਾਂ ਨੂੰ ਉਹ ਪੋਲੀਟੀਕਲ ਉਸ ਤਰੀਕੇ ਨਾਲ ਦੁਸ਼ਮਣ ਦੀਦੇ ਆ ਜਿਹੋ ਜਿਹਾ ਅੰਗਰੇਜ਼ਾਂ ਨੇ ਸਮਝ ਰੱਖੇ ਸੀ, ਜਿਹੋ ਜਿਹਾ ਮੁਗਲਾਂ ਨੇ ਸਮਝ ਰੱਖੇ ਸੀ। ਇਹ ਤੁਸੀਂ ਬਾਹਰ ਫੋਰਨ ਕੰਟਰੀਆਂ ਵਰਗੇ ਸਮਝਦੇ ਹੋ ਵੀ ਇਹ ਪੋਲੀਟੀਕਲ ਪ੍ਰਿਜ਼ਨਰ ਆ, ਇੱਕ ਦੂਸਰੇ ਦੇ ਇਹਨਾਂ ਨੂੰ ਤੰਗ ਨਹੀਂ ਕਰਨਾ, ਇਹਨਾਂ ਦੇ ਰਾਈਟਸ ਹੈਗੇ ਆ। ਜਿਵੇਂ ਅਭਿਨੰਦਨ ਜਿਹੜਾ ਵਾ ਉੱਥੇ ਜਾਂਦਾ ਪਾਕਿਸਤਾਨ ਦੇ ਵਿੱਚ, ਤੇ ਉਹ ਪੋਲੀਟੀਕਲ ਤੌਰ ਤੇ ਇੱਕ ਕਿਸਮ ਦੀ ਪੋਲੀਟੀਕਲ ਲੜਾਈ ਹੋਈ ਸੀ ਇੱਕ ਦੇਸ਼ ਦੀ ਦੂਜੇ ਨਾਲ, ਤਾਂ ਵੀ ਛੱਡ ਦਿੱਤਾ। ਹਾਲਾਂਕਿ ਉਹ ਪੋਲੀਟੀਕਲ ਨਹੀਂ, ਉਸ ਦੀ ਵਾਰ ਆ, ਤੇ ਫਿਰ ਵੀ ਛੱਡਤਾ। ਪਰ ਤੁਹਾਡੇ ਕੋਲ ਤਾਂ ਹੈ ਹੀ ਕੁਛ ਨਹੀਂ, ਉਹ ਸਾਡੇ ਕੋਲ ਹੈ ਨਹੀਂ ਕੁਛ ਵੀ। ਸਾਨੂੰ ਉਹ ਪੋਲੀਟੀਕਲ, ਉਹਨਾਂ ਨੂੰ ਪਤਾ ਵਾ ਕਿ ਪੋਲੀਟੀਕਲ ਆ, ਪਰ ਕਹਿੰਦੇ ਵੀ ਇਹਨਾਂ ਨੂੰ ਖਤਮ ਕਰਨਾ ਵਾ, ਇਹਨਾਂ ਨੂੰ ਪੋਲੀਟੀਕਲ ਲੜਾਈ ਲੜਨ ਜੋਗੇ ਹੀ ਨਹੀਂ ਛੱਡਣਾ। ਸਾਡੇ ਕਈ ਜਾਣੇ ਅਸੀਂ ਪੋਲੀਟੀਕਲ ਲੜਾਈ ਲੜ ਰਹੇ ਹਾਂ, ਕਹੀ ਚੱਲੋ ਪੋਲੀਟੀਕਲ ਲੜਾਈ, ਉਹਨਾਂ ਦੀ ਸਿਹਤ ਤੇ ਕੀ ਅਸਰ ਹੁੰਦਾ ਇਸ ਚੀਜ਼ ਦਾ। ਸੋ ਮੈਂ ਗੱਲ ਕਰ ਰਿਹਾ ਸੀ ਡਿਬਰੂਗੜ੍ਹ ਜੇਲ੍ਹ ਦੀ। ਉਹਨਾਂ ਨੇ ਉਸ ਬੰਦੇ ਨੂੰ ਚੁੱਕ ਲਿਆ ਵਾ, ਸਿਰਫ ਉਸ ਬੰਦੇ ਨੂੰ ਕਹਿੰਦੇ ਅਸੀਂ ਅਰੈਸਟ ਕਰ ਲਿਆ ਵਾ, ਕਿਉਂਕਿ ਹੁਣ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਸੀ। ਉਹ ਕਹਿੰਦੇ ਜਿਹੜਾ ਸਮਾਨ ਮਿਲਿਆ ਵਾ ਨਾ ਭਾਈ ਅੰਮ੍ਰਿਤਪਾਲ ਦੇ, ਇਹ ਸਾਰਾ ਸਮਾਨ ਸਾਡੇ ਜਿਹੜਾ ਸੁਪਰਡੈਂਟ ਆਫ ਜੇਲ੍ਹ ਆ ਇਹਨੇ ਪਹੁੰਚਵਾਇਆ ਵਾ, ਔਰ ਸਮਾਨ ਸਾਰਾ ਅੰਮ੍ਰਿਤਪਾਲ ਹੋਣਾ ਦਾ ਸੀ। ਇਹਨੇ ਬੇਈਮਾਨੀ ਕੀਤੀ, ਇਹਨੇ ਪੈਸੇ ਲੈ ਕੇ ਕੰਮ ਕੀਤਾ। ਰੇਡੀਓ ਚੜ੍ਹਦੀ ਕਲਾ, ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਭੈਣ ਜੀ, ਜੀ ਆਇਆਂ ਨੂੰ।
ਹਾਂਜੀ, ਜਿਹੜੀ ਤੁਸੀਂ ਈਮੇਲ ਆਪਾਂ ਨੂੰ ਦਿਖਾਈ ਸੀ ਨਾ, ਜਿਹੜੀ ਖਾਲਸਾ ਤਖਤ ਦੇ ਜਥੇਦਾਰ ਨੂੰ ਆਪਾਂ ਕਰਨੀ ਆ, ਜੀ ਤਾਂ ਉਹ ਸਰਚ ਨਹੀਂ ਹੋ ਰਹੀ ਹੈਗੀ ਕਿ ਇਹ ਗੂਗਲ ਤੋਂ ਜਾਂ ਕਿਤੋਂ। ਆ ਦੇਖੋ ਨਾ www.shahidkonke.net ਸ਼ਾਇਦ ਹੋ ਤਾਂ ਤੁਸੀਂ ਸਪੈਲਿੰਗ ਗਲਤ ਪਾਏ ਹੋਣ, ਇਹ ਸਪੈਲਿੰਗ ਜਿਹੜੇ ਦੁਬਾਰਾ ਨਹੀਂ ਜੀ, ਚੈੱਕ। ਮੈਂ ਬੜੇ ਵਾਰ ਸਰਚ ਕਰਕੇ ਦੇਖ ਲਈ ਹੈ ਜੀ। ਤੁਸੀਂ ਇਹਦੇ ਬਾਰੇ ਬਾਅਦ ਚ ਪ੍ਰੋਗਰਾਮ ਤੋਂ ਬਾਅਦ ਚ ਦੱਸ ਦਿਓ ਜੀ ਥੋੜਾ ਜਿਹਾ। ਠੀਕ ਹੈ ਭੈਣ ਜੀ, ਠੀਕ ਹੈ, ਧੰਨਵਾਦ ਜੀ। ਹਾਂਜੀ, ਓਕੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕਾਲ ਹੋਰ ਵੀ ਇੱਕ ਆਪਣੇ ਕੋਲ ਆ ਰਹੀ ਸੀਗੀ। ਹਾਂਜੀ, ਰੇਡੀਓ ਚੜ੍ਹਦੀ ਕਲਾ ਜੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵੀਰ ਸਿੰਘ ਆਪ ਨੂੰ ਤੇ ਰੇਡੀਓ ਚੜ੍ਹਦੀ ਕਲਾ ਦੇ ਰਾਹੀਂ ਜੁੜ ਬੈਠੇ ਸਾਰੇ ਹੀ ਭੈਣ ਭਰਾਵਾਂ ਨੂੰ ਜੀ ਆ ਜੀ। ਤੇ ਮਸਲਾ ਬਹੁਤ ਗੰਭੀਰ ਚੱਲ ਰਿਹਾ ਤੇ ਵਧੀਆ ਤਰੀਕੇ ਦੇ ਨਾਲ ਆਪਣੇ ਭੈਣ ਭਰਾ ਨੂੰ ਜਾਗਰਤ ਰੋਜ਼ ਹੀ ਕਰਦੇ ਆ ਆਪਾਂ, ਤੇ ਤੁਸੀਂ ਬਹੁਤ ਧੰਨਵਾਦ ਰੇਡੀਓ ਚੜ੍ਹਦੀ ਕਲਾ ਦਾ ਤੇ ਆਪ ਦਾ ਵੀ। ਤੇ ਗੱਲ ਹੈ ਕਿ ਜਿਹੜਾ ਹੁਣ ਐਕਸ਼ਨ ਜੋ ਲਿੱਤਾ ਹੈਗਾ ਜੀ, ਇਹਨੂੰ ਅਰੈਸਟ ਕੀਤਾ ਹੈਗਾ ਪੁਲਿਸ ਆਫੀਸਰ ਨੂੰ ਜੀ, ਉਹ ਇਸ ਕਰਕੇ ਕੀਤਾ ਹੈ। ਇਹ ਮੈਂ ਆਪਣੀ ਮੇਰੀ ਥਿਓਰੀ ਮੈਂ ਸਮਝ ਰਿਹਾ ਕਿ ਜੋ ਸਿੱਖ ਫॉर ਜਸਟਿਸ ਨੇ ਆਪਾਂ ਕੰਪੇਨ ਚਲਾਈਏ, ਗੁਰਪਤਨ ਸਿੰਘ ਪੰਨੂ ਨੇ ਜਿਹੜੀ ਆਪਾਂ ਈਮੇਲਾਂ ਭੇਜੀਆਂ ਜਿਹੜੀ ਯੂਨਾਈਟਿਡ ਨੇਸ਼ਨ, ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਉੱਪਰੋਂ ਸ਼ਾਇਦ ਉਹਨੂੰ ਕੋਈ ਐਕਸ਼ਨ ਵੀ ਇੱਦਾਂ ਦਾ ਹੋ ਤੇ ਸ਼ਾਇਦ ਉਹਦੇ ਵਾਸਤੇ ਇਹਨਾਂ ਨੇ ਇਹ ਦਿਖਾਉਣ ਵਾਸਤੇ ਕੀਤਾ ਕਿ ਨਹੀਂ ਜੀ ਸਾਡਾ ਅਫਸਰ ਗਲਤ ਸੀ, ਤੇ ਇਸ ਕਰਕੇ ਉਹਨੇ ਇਹਨਾਂ ਨੂੰ ਸਮਾਨ ਮੁਹੱਈਆ ਕਰਾਇਆ ਜਾਂ ਜਿਹੜੇ ਆਪਣੇ ਕੈਮਰੇ ਜਾਂ ਜੋ ਵੀ ਸਮਾਨ ਮਿਲਿਆ ਹੈਗਾ। ਤੇ ਇਸ ਕਰਕੇ ਪਰ ਜੋ ਮਰਜ਼ੀ ਆਪਾਂ ਕਰ ਲਈਏ ਭਾਈ, ਇਹ ਸਾਡੇ ਵਾਸਤੇ ਮੁਲਕ ਹੈ ਨਹੀਂ, ਸਾਡਾ ਮੁਲਕ ਹੈ ਨਹੀਂ। ਤੇ ਆਪਾਂ ਆਜ਼ਾਦੀ ਵਿੱਚ ਹੀ ਆਪਣਾ ਭਲਾ ਹੈ। ਜਿੰਨਾ ਮਰਜ਼ੀ ਆਪਾਂ ਗੱਲਾਂ ਕਰ ਕਰਕੇ ਰੋਜ਼ ਹੀ ਆਪਾਂ ਆਪਣੇ ਭੈਣ ਭਰਾ ਨੂੰ ਜਾਗਰਤ ਕਰਦੇ ਹਾਂ। ਤੇ ਭਾਈ ਮੁਲਕ ਆਪਣਾ ਪੰਜਾਬ ਹੈ, ਖਾਲਿਸਤਾਨ ਮੁਲਕ ਹੈ, ਤੇ ਇਸ ਕਰਕੇ ਆਪਾਂ ਨੂੰ ਰੈਫਰੈਂਡਮ ਦੀ ਵੋਟਾਂ ਜਿਹੜੀ ਹੁਣ 31 ਮਾਰਚ ਨੂੰ ਪੈ ਰਹੀਆਂ ਨੇ ਸੈਕਰਾਮੈਂਟੋ 'ਚ, ਆਪਾਂ ਵੋਟਾਂ ਪਾ ਕੇ ਆਪਣੀ ਧਰਤੀ ਨੂੰ ਬਚਾਈਏ। ਤੇ ਨਹੀਂ ਤੇ ਜੋ ਕੁਛ ਉੱਥੇ ਚੱਲ ਰਿਹਾ, ਜੋ ਕੁਛ ਆ ਬਈ, ਇਹ ਸਾਡੇ ਵਾਸਤੇ ਹੀ ਕਾਨੂੰਨ ਹੈ। ਬਾਕੀ ਬਹੁ ਗਿਣਤੀ ਹਿੰਦੂਆਂ ਵਾਸਤੇ ਕੋਈ ਕਾਨੂੰਨ ਨਹੀਂ ਹੈ। ਨਹੀਂ ਤਾਂ ਹੁਣ ਸੁਪਰੀਮ ਕੋਰਟ ਦਿੱਲੀ ਵਿੱਚ ਹੈ, ਇੰਨਾ ਕਤਲੇਆਮ ਚੱਲ ਰਿਹਾ ਕਿ ਅੱਜ ਤੱਕ ਕਿਸੇ ਇੱਕ ਨੂੰ ਵੀ ਸਜ਼ਾ, ਕਿਹੜਾ ਅਫਸਰ ਫੜਿਆ ਗਿਆ? 72 ਪੁਲਿਸ ਵਾਲੇ ਜਿਹੜੇ ਦਿੱਲੀ ਪੁਲਿਸ ਦੇ ਅਫਸਰ ਦਿੱਲੀ ਕਤਲੇਆਮ ਵਿੱਚ ਸ਼ਾਮਲ ਸੀ, ਤੇ ਉਹਨਾਂ ਨੂੰ ਤਰੱਕੀਆਂ ਦੇ ਕੇ ਨਿਵਾਜਿਆ, ਕਿਸੇ ਇੱਕ ਨੂੰ ਸਜ਼ਾ ਆਈ? ਪੂਰੇ ਦੇਸ਼ ਜੋ ਕੁਝ ਚੱਲਿਆ, ਤੇ ਇਹ ਸਾਰੀ ਗੱਲਾਂ ਸਾਡੇ ਸਾਹਮਣੇ ਹੈਗੀਆਂ। ਤੇ ਭਾਈ ਆਪਾਂ ਜਿਹੜਾ ਬਸ ਇਹਨਾਂ ਨਾਲ ਜਿਹੜਾ ਖਹਿੜਾ ਛੁੜਨਾ ਉਹ ਆਜ਼ਾਦੀ ਲੈ ਕੇ ਹੀ, ਤੇ ਆਓ ਰਲ ਮਿਲ ਕੇ ਆਪਾਂ 31 ਮਾਰਚ ਨੂੰ ਆਪਾਂ ਹੁਮਾ ਕੇ ਵਹੀਰਾਂ ਕੱਟ ਕੇ ਗੁਰਦੇਵ ਸਿੰਘ ਕੌਂਕੇ, ਜਿਹਨੂੰ ਛੋਟੇ ਛੋਟੇ ਟੁਕੜੇ ਕਰਕੇ ਸ਼ਹੀਦ ਕੀਤਾ ਭਾਈ ਗੁਰਦੇਵ ਕੌਂਕੇ ਨੂੰ, ਤੇ ਆਪਾਂ ਉਸ ਜ਼ਾਲਮ ਹਕੂਮਤ ਨੂੰ ਇਹੀ ਆਪਣਾ ਰਸਤਾ ਹੈਗਾ, ਤੇ ਵੋਟਾਂ ਪਾ ਕੇ ਆਪਾਂ ਆਜ਼ਾਦੀ ਲਈਏ। ਧੰਨਵਾਦ ਭਾਈ ਲਖਵੀਰ ਸਿੰਘ ਜੀ ਆਪ ਦਾ ਤੇ ਚੜ੍ਹਦੀ ਕਲਾ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਭਾਈ ਜਸਵੀਰ ਸਿੰਘ ਜੀ ਹੁਣੇ ਸਾਡੇ ਨਾਲ ਜੁੜੇ ਸੀ ਤੇ ਉਹਨਾਂ ਨੇ ਆਪਣੀ ਜਿਹੜੀ ਗੱਲਬਾਤ ਆ ਉਹ ਸਾਡੇ ਸਰੋਤਿਆਂ ਦੇ ਨਾਲ ਰੱਖੀ ਆ ਕਿ ਕਿਵੇਂ ਕੀ ਕੁਛ ਹੁੰਦਾ। ਤੇ ਨਾਲ ਮੈਂ ਭੈਣ ਹੁਣਾਂ ਦੀ ਕਾਲ ਆਈ ਸੀ ਕਿ ਇਹ ਈਮੇਲ ਨਹੀਂ ਜਾਂਦੀ, ਤੇ ਭੈਣ ਜੀ ਮੈਂ ਵੀ ਪਹਿਲਾਂ ਸਾਈਨ ਨਹੀਂ ਕੀਤੀ ਸੀ, ਮੈਂ ਹੁਣੇ ਹੀ ਜਿਹੜੀ ਆ ਉਹ ਪ੍ਰੋਗਰਾਮ ਤੋਂ ਪਹਿਲਾਂ ਮੈਨੂੰ ਮਿਲੀ ਸੀ, ਤੇ ਮੈਂ ਹੁਣ ਕਾਲ ਮੈਂ ਸਾਈਨ ਕਰਕੇ ਦੇਖ ਲਈ ਆ, ਬਕਾਇਦਾ ਤੌਰ ਤੇ ਵੈਬਸਾਈਟ ਖੁੱਲਦੀ ਆ ਤੇ ਨਾਲ ਹੀ ਉਹ ਲਿੰਕ ਖੁੱਲ ਜਾਂਦਾ, ਤੇ ਉਸੇ ਦੇ ਉੱਤੇ ਤੁਸੀਂ ਜਾ ਕੇ ਜਿਹੜਾ ਵਾ ਇਹਨੂੰ ਸਾਈਨ ਕਰ ਦਿਓ, ਤੇ ਮਿੰਟ ਇੱਕ ਹੀ ਲੱਗਦਾ ਵਾ। ਤੇ ਮੈਂ ਹੁਣੇ ਭਾਈ ਸਾਹਿਬ ਨੇ ਕਾਲ ਦੇ ਨਾਲ ਹੀ ਸਾਈਨ ਕੀਤਾ ਤੇ ਸ਼ੇਅਰ ਵੀ ਕੀਤਾ। ਧੰਨਵਾਦ ਜੀ ਆਇਆਂ ਨੂੰ ਵੀਰ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਜਿਹੜੇ ਅੰਮ੍ਰਿਤਪਾਲ ਉਹਨਾਂ ਦੇ ਉੱਥੇ ਉਹਨਾਂ ਦੇ ਮਾਤਾ ਜੀ ਹੋਣੀ ਬੈਠੇ ਆ ਆਪਣੇ ਭੁੱਖ ਹੜਤਾਲ ਤੇ, ਉਹਦੇ ਵਿੱਚ ਮੇਰੇ ਇਹ ਵਿਚਾਰ ਨੇ ਕਿ ਵੇਖੋ ਇਹਨਾਂ ਨੇ ਇੱਕ ਸਾਜ਼ਿਸ਼ ਦੇ ਨਾਲ ਉਹਨਾਂ ਨੂੰ ਇਹ ਬਿਠਾਇਆ ਹੋਇਆ ਵਾ। ਜਿਹੜਾ ਮੈਂ ਵਿਚਾਰ ਕਿ ਕਿਉਂਕਿ ਮਾਝੇ ਵਾਲੇ ਜਿਹੜੇ ਆ ਉਹ ਧਰਨਿਆਂ ਤੇ ਨਹੀਂ ਬਹਿੰਦੇ, ਤੇ ਉਹਨਾਂ ਨੂੰ ਇੱਕ ਧਰਨੇ ਉਹ ਵੀ ਦਰਬਾਰ ਸਾਹਿਬ ਦੇ ਸਾਹਮਣੇ ਧਰਨਿਆਂ ਤੇ ਭੁੰਜੇ ਬਿਠਾਉਣਾ, ਤੇ ਇਹ ਇੱਕ ਸਾਜ਼ਿਸ਼ ਹੈ ਸਾਰਾ ਕੁਛ। ਉਹਨਾਂ ਨੂੰ ਉਹਨਾਂ ਤੋਂ ਕਿਸੇ ਅਫਸਰ ਤੋਂ ਉਹਨਾਂ ਦੇ ਕੈਮਰੇ ਲਾਉਣੇ, ਰਿਕਾਰਡਿੰਗ ਜੇ ਉਹ ਸਾਰਾ ਕੁਛ ਕਰਨਾ। ਤੇ ਆਪਾਂ ਤੇ ਇਹੀ ਰਿਕੁਐਸਟ ਕਰਦੇ ਆ ਕਿ ਸਾਰੇ ਜਣੇ ਆਪੋ ਆਪਣੀ ਘਰਾਂ 'ਚ ਜਾ ਕੇ ਬੈਠਣ, ਕਿਉਂਕਿ ਅੱਗੇ ਰੈਫਰੈਂਡਮ ਆ ਰਿਹਾ ਵਾ। ਉਹਨਾਂ ਨੂੰ ਪਤਾ ਕਿ ਇਹ ਜਿਹੜੇ ਮਾਝੇ ਵਾਲੇ ਨੇ ਇਹੀ ਕੁਛ ਕਰਨ ਲਈ ਤਿਆਰ ਰਹਿੰਦੇ ਹਮੇਸ਼ਾ, ਤੇ ਇਹਨਾਂ ਨੂੰ ਉਹਨਾਂ ਦੀਆਂ ਬੀਬੀਆਂ ਜਿਹੜੀਆਂ ਮਾਈ ਭਾਗੋ ਦੀਆਂ ਵਾਰਸਾਂ ਸੀ ਉਹਨਾਂ ਨੂੰ ਵੀ ਭੁੰਜੇ ਨਾ ਬਈਏ। ਜੇਕਰ ਕਰਨਾ ਹੀ ਆ ਤਾਂ ਅਸੀਂ ਕੋਈ ਆਪਣੇ ਬੈਨਰ ਲਿਖ ਕੇ ਹੱਥਾਂ ਦੇ ਵਿੱਚ
ਤੇ ਅਸੀਂ ਉਹ ਉੱਠ ਕੇ ਤੋਈਏ, ਲੱਤਾਂ ਦੇ ਭਾਰ ਝੱਲੀਏ। ਤੇ ਇਹ ਤੇ ਦੂਸਰੀ ਈਮੇਲ ਦੀ ਗੱਲ ਆ ਵੀ ਉਹ ਪਹਿਲਾਂ ਵਾਲੀ ਜਿਹੜੀ ਈਮੇਲ ਉਹ ਜੋ ਇਹਨਾਂ ਨੂੰ ਕਰਨੀ ਉਹ ਵੀ ਨਹੀਂ ਸੀ ਖੁੱਲੀ। ਅਸੀਂ ਕਾਫੀ ਕਿਸੇ ਸੰਪਰਕ ਵੀ ਕੀਤਾ ਸੀ ਤੁਹਾਡੇ ਮੈਂਬਰ ਨਾਲ, ਉਹਨਾਂ ਨੇ ਵੀ ਸਾਨੂੰ ਨਹੀਂ ਲਿੰਕ ਨਹੀਂ ਭੇਜਿਆ। ਤੇ ਇਹ ਵੀ ਆਪਾਂ ਤੁਸੀਂ ਪੰਜਾਬ ਤੋਂ ਕਾਲ ਕਰ ਰਹੇ, ਤੁਸੀਂ ਪੰਜਾਬ ਤੋਂ ਕਰ ਰਹੇ ਹੋ? ਹਾਂਜੀ। ਪੰਜਾਬ ਦੇ ਵਿੱਚ ਤੁਹਾਨੂੰ VPN ਜਿਹੜਾ ਵਾ ਉਹ ਉਸ ਈਮੇਲ ਵਾਸਤੇ VPN ਜਿਹੜਾ ਸੀ ਉਹ ਬਦਲਣਾ ਪੈਂਦਾ ਸੀ। ਬਹੁਤ ਸਾਰਿਆਂ ਨੇ ਕੀਤੀ ਆ। ਹੁਣ ਜਿਨ੍ਹਾਂ ਨੂੰ VPN ਨਹੀਂ ਬਦਲਣਾ ਆਉਂਦਾ ਫਿਰ ਉਹਨਾਂ ਨੂੰ ਅਸੀਂ ਨਹੀਂ ਕਹਿੰਦੇ ਹੁੰਦੇ, ਲਿੰਕ ਉਹੀ ਆ, ਪਰ ਉਹ VPN ਚੇਂਜ ਕਰਨਾ ਪੈਂਦਾ ਸੀ। ਪਰ ਇਹਦੇ ਉੱਤੇ ਜਿਹੜੀ ਆ ਮੈਂ ਇੱਥੇ ਬਾਹਰ ਸਾਡੇ ਜਿਹੜੀ ਉਹ ਸੈਕਿੰਡ ਵਿੱਚ ਖੁੱਲ੍ਹ ਜਾਂਦੀ ਆ। ਜੇ ਤੁਹਾਨੂੰ ਇਹਦੇ 'ਤੇ ਪ੍ਰੋਬਲਮ ਆਉਂਦੀ ਆ ਤੇ ਫਿਰ ਤੁਹਾਨੂੰ ਇਹਦੇ 'ਤੇ ਵੀ VPN ਹੀ ਚੇਂਜ ਕਰਨਾ ਪੈਣਾ। ਪਰ ਇੱਕ ਕੰਮ ਹੋਰ ਕਰ ਸਕਦੇ ਹਾਂ ਕਿ ਜਿੰਨੇ ਵੀ ਭੈਣ ਭਰਾ, ਹਰੇਕ ਦੇ ਕੋਈ ਨਾ ਕੋਈ ਧੀ ਪੁੱਤ ਬੱਚਾ ਭੈਣ ਭਰਾ ਰਿਸ਼ਤੇਦਾਰੀ ਚੋਂ ਬਾਹਰ ਬੈਠਾ, ਤੁਸੀਂ ਕਾਲਾਂ ਲਾਓ, ਉਹਨਾਂ ਨੂੰ ਕਰੋ, ਉਹਨਾਂ ਨੂੰ ਆਪਣਾ ਨਾਂ ਦੇ ਦਿਓ, ਟੈਲੀਫੋਨ ਨੰਬਰ ਦੇ ਦਿਓ, ਉਹ ਤੁਹਾਡੇ ਵੱਲੋਂ ਉਹ ਵੀ ਕਰ ਸਕਦੇ ਆ। ਤੇ ਜੇ ਤੁਹਾਡੇ ਕੋਲੋਂ ਕੋਈ ਹੋਰ ਵੀ ਜੇ ਇਨਫੋਰਮੇਸ਼ਨ ਆਣੀ ਉਹ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ ਆਫ ਏਅਰ? ਨੰਬਰ ਤੇ ਜਿਹੜਾ ਮੇਰਾ 510 962 ਜਿਹੜਾ 9267 ਆ ਰੇਡੀਓ ਦੇ ਉੱਤੇ ਜਿਹੜਾ ਆਪਣਾ ਨੰਬਰ ਹੁੰਦਾ, ਇਸੇ ਨੰਬਰ ਦੇ ਉੱਤੇ ਜਾਂ 408 641 9132 ਜਿਹੜਾ ਨੰਬਰ ਆ, 2 ਨੰਬਰ ਜਿਹੜੇ ਆ, ਇਹਨਾਂ ਦੇ ਉੱਤੇ ਤੁਸੀਂ ਮੈਸੇਜ ਛੱਡ ਦਿਆ ਕਰੋ। ਕੋਈ ਵੀ ਹੋਵੇ ਜਿਹੜਾ ਵਾ WhatsApp ਦੇ ਤੁਸੀਂ ਮੈਸੇਜ ਭੇਜ ਸਕਦੇ ਹੁੰਦੇ ਹੋ। ਤੇ WhatsApp ਤੇ ਜਦੋਂ ਵੀ ਮੇਰੇ ਕੋਲ ਸਮਾਂ ਲੱਗੂਗਾ ਮੈਂ ਤੁਹਾਨੂੰ ਜ਼ਰੂਰ ਵਾਪਸ ਜਿਹੜਾ ਉਹਦਾ ਮੈਸੇਜ ਦਾ ਜਵਾਬ ਦੇਵਾਂਗਾ। ਨੰਬਰ ਜਿਹੜਾ 408 641 9132 ਆ, ਇਹਦੇ ਉੱਤੇ ਤੁਸੀਂ ਵੱਧ ਤੋਂ ਵੱਧ ਜਿਹੜੇ ਆ ਮੈਸੇਜ ਜਿਹੜਾ ਵੀ ਭੇਜ ਸਕਦਾ, ਫਤਿਹ ਬੁਲਾ ਦਿਓ, ਮੈਸੇਜ ਭੇਜ ਦਿਓ। ਜੋ ਵੀ ਆ ਰਿਕਾਰਡ ਕਰਕੇ ਅਸੀਂ ਤੁਹਾਨੂੰ ਜ਼ਰੂਰ ਆਨਸਰ ਕਰਾਂਗੇ। ਸਾਡੀ ਟੀਮ ਆਨਸਰ ਕਰੂਗੀ, ਕੋਈ ਨਾ ਕੋਈ ਜ਼ਰੂਰ ਆਨਸਰ ਕਰੂਗਾ ਤੁਹਾਨੂੰ। ਠੀਕ ਹੈ ਬਾਬਾ ਜੀ, ਧੰਨਵਾਦ। ਸਾਹਿਬ ਵਾਹਿਗੁਰੂ ਫਤਿਹ ਭੈਣ ਜੀ। ਸੋ ਇਹ ਜਿਹੜੇ ਨੰਬਰ ਆ 510 319 7061 ਕਾਲ ਕਰਨ ਦੇ ਲਈ ਆ। WhatsApp ਤੇ ਟੈਲੀਗ੍ਰਾਮ ਦੇ ਵਾਸਤੇ 510 962 9267 408 641 9132 ਜਿਹੜਾ ਇਸ ਨੰਬਰ 'ਤੇ ਤੁਸੀਂ ਵੱਧ ਤੋਂ ਵੱਧ ਮੈਸੇਜ ਕਰ ਦਿਆ ਕਰੋ। ਧੰਨਵਾਦੀ ਹੋਵਾਂਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਸਾਰੇ ਰਲ ਮਿਲ ਕੇ ਆਪਾਂ ਇਸ ਕਾਜ ਨੂੰ ਅੱਗੇ ਵਧਾਈਏ। ਸੋ ਗੱਲ ਜਿਹੜੀ ਆ ਉਹ ਈਮੇਲ ਦੀ ਦੁਬਾਰਾ ਫਿਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਈਮੇਲ ਤਾਂ ਉਹੀ ਆ, ਪਰ ਜੇ ਤੁਹਾਡੇ ਨਹੀਂ ਖੁੱਲ੍ਹਦੀ ਤਾਂ ਤੁਸੀਂ ਜਿਹੜੇ ਵੀ ਉੱਥੇ ਭੈਣ ਭਰਾ ਆਪਣੇ ਹੈਗੇ ਆ ਜਿਨ੍ਹਾਂ ਨੂੰ ਇਹਦੇ ਬਾਰੇ 'ਚ ਜਾਣਕਾਰੀ ਹੈਗੀ ਆ, ਉਹਨਾਂ ਦੇ ਕੋਲੋਂ ਇਹ ਮਸਲਾ ਹੱਲ ਕਰਵਾਓ ਆਪਣਾ। ਮੈਂ ਤਾਂ ਪਹਿਲਾਂ ਇਹੀ ਬੇਨਤੀ ਕਰੂੰਗਾ, ਪੰਜਾਬ ਦੇ ਵਿੱਚ ਵੀ ਬਹੁਤ ਨੌਜਵਾਨ ਆ ਜਿਨ੍ਹਾਂ ਨੂੰ ਪਤਾ ਕਿ ਕਿਵੇਂ ਹੋ ਸਕਦਾ। ਜਿਹਦੇ ਫੋਨ ਤੋਂ ਇੱਕ ਤੋਂ ਵੀ ਖੁੱਲ੍ਹਦੀ ਆ, ਜੇ ਇੱਕ ਬੰਦਾ ਵੀ ਉਹਦਾ ਕੋਈ ਆਪਣਾ VPN ਚੇਂਜ ਕਰਕੇ ਖੋਲ੍ਹ ਲੈਂਦਾ ਤੇ ਉਹ ਆਪਣੇ ਸਾਰੇ ਪਰਿਵਾਰ ਦੇ ਲਾਗੇ ਛਾਗੇ ਵਾਲਿਆਂ ਦੀਆਂ ਈਮੇਲਸ ਜਿਹੜੀਆਂ ਵਾ, ਈਮੇਲਸ ਲੈ ਕੇ ਉਹ ਤੋਂ ਸਾਈਨ ਕਰ ਸਕਦਾ ਹੁੰਦਾ। ਸੋ ਜਿੰਨੇ ਵੀ ਭੈਣ ਭਰਾ ਪਰਿਵਾਰ ਹੈਗੇ ਆ ਸਾਰੇ, ਉਹ ਕਿਸੇ ਵੀ ਇੱਕ ਫੋਨ ਦੇ ਉੱਤੋਂ ਹੀ ਸਾਰਿਆਂ ਦੀਆਂ ਕਰ ਸਕਦੇ ਹੁੰਦੇ ਆ। ਇਹ ਜ਼ਰੂਰੀ ਨਹੀਂ ਕਿ ਹਰੇਕ ਬੰਦਾ ਕੱਲਾ ਹੀ ਆਪਣੇ ਫੋਨ ਤੋਂ ਕਰੇ। ਸੋ ਇਹਦੇ ਉੱਤੇ ਤੁਸੀਂ ਜਿਹੜਾ ਵਾ ਇਹ ਸਾਰੇ ਤੁਸੀਂ ਇਸੇ ਤਰੀਕੇ ਨਾਲ ਵਰਕ ਕਰਿਆ ਕਰੋ ਤਾਂ ਕਿ ਤੁਹਾਨੂੰ ਸੌਖਾ ਰਵੇ। ਤੁਸੀਂ ਆਪਣੇ ਸਾਰਿਆਂ ਨੂੰ ਕਹੋ ਕਿ ਤੁਸੀਂ ਇਹ 'ਤੇ ਕਾਲਾਂ ਕਰਕੇ ਜਿਹੜੀਆਂ ਵਾ ਤੇ ਤੁਸੀਂ ਇਹਨੂੰ ਜੇ ਤੁਸੀਂ ਆਪ ਨਹੀਂ ਕਰ ਸਕਦੇ, ਬਾਹਰ ਬੈਠੇ ਆ ਬਹੁਤ ਸਾਰੇ ਰਿਸ਼ਤੇਦਾਰ ਸਾਰਿਆਂ ਦੇ, ਉਹਨਾਂ ਦੇ ਪਰਿਵਾਰ ਦੀਆਂ ਕਰੋ। ਜਿਵੇਂ ਹੁਣ ਮੈਂ ਮੋਸਟਲੀ ਇਹ ਨਿਗਾ ਵੀ ਬਜ਼ੁਰਗ ਹੈਗੇ ਆ ਉਹ ਨਹੀਂ ਕਰਦੇ, ਤੇ ਮੈਂ ਉਹਨਾਂ ਦੀਆਂ ਆਪ ਸਾਈਨ ਕਰਦਾ ਵਾਂ, ਈਮੇਲ ਕਰਦਾ ਵਾਂ, ਉਹਨਾਂ ਨੂੰ ਦੱਸੀ ਦੀ ਸਾਰੀ ਗੱਲਬਾਤ, ਕਿਉਂਕਿ ਉਹਨਾਂ ਨੂੰ ਪਤਾ ਵਾ ਸਾਰੀ ਗੱਲ ਦਾ ਵਾ। ਜਿੰਨੀ ਵੀ ਗੱਲਬਾਤ ਕਰਦਾ ਰੇਡੀਓ ਤੇ ਵੀ ਉਹ ਸਾਰੀ ਸੁਣਦੇ ਆ, ਤਾਂ ਮੈਨੂੰ ਹਮੇਸ਼ਾ ਹੀ ਪੁੱਛਦੇ ਹੁੰਦੇ ਆ ਸਾਡੀ ਈਮੇਲ ਭੇਜ ਦਿੱਤੀ ਆ, ਸਾਡੇ ਵੱਲੋਂ ਕਰਤੀ ਆ, ਤਾਂ ਅਸੀਂ ਕਹਿੰਦਾ ਬਿਲਕੁਲ ਕਰਤੀ ਆ ਜੀ ਤੁਹਾਡੀ ਵੀ। ਸੋ ਇਹ ਜਿਹੜੀ ਆ ਇਹ ਹਰੇਕ ਨੂੰ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ, ਆਪੋ ਆਪਣਾ ਕੰਮ ਜਿਹੜਾ ਸਾਨੂੰ ਕਰਨਾ ਪੈਣਾ। ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਇਹਦੇ ਵਿੱਚ ਆਪੋ ਆਪਣਾ ਜਿਹੜਾ ਹਿੱਸਾ ਵਾ ਉਹ ਆਪਾਂ ਪਾਈਏ ਤੇ ਆਪਣਾ ਯੋਗਦਾਨ ਜਿਹੜਾ ਪਾਈਏ। ਤੇ ਆਹ ਵੇਖੋ ਕੈਨੇਡਾ ਦੇ ਸਿੰਘਾਂ ਨੇ ਪਾਇਆ, ਕੈਨੇਡੀਅਨ ਸਿੰਘਾਂ ਨੇ ਕਹਿੰਦੇ ਵੀ ਸ਼ਹੀਦ ਨਿੱਜਰ ਦੇ ਕਤਲ 'ਚ ਨਾਮਜ਼ਦ ਭਾਰਤੀ ਰਾਜਦੂਤ ਦਾ ਵਿਰੋਧ ਕਰਕੇ ਪ੍ਰੋਗਰਾਮ ਕਰਾਇਆ ਰੱਦ। ਜਿੱਥੇ ਉਹਨਾਂ ਪ੍ਰੋਗਰਾਮ ਹੋਣਾ ਸੀ, ਉਹਨੇ ਪਹੁੰਚਣਾ ਸੀ, ਤੇ ਉਹ ਰੱਦ ਕਰਵਾ ਦਿੱਤਾ ਉਹਨਾਂ ਨੇ। ਰੱਦ ਐਵੇਂ ਤਾਂ ਨਹੀਂ ਹੋਇਆ, ਉਹਨਾਂ ਨੇ ਹਿੰਮਤ ਕੀਤੀ ਆ, ਉੱਥੇ ਪਹੁੰਚੇ ਆ, ਉਹਨਾਂ ਨੇ ਜ਼ੋਰ ਲਾਇਆ ਵਾ, ਤਾਂ ਹੀ ਰੱਦ ਹੋਇਆ ਨਾ। ਹੁਣ ਵੀਰ ਇੱਕ ਗੱਲ ਕਰਕੇ ਗਿਆ ਸੀ ਵੀ ਬੱਬਰ ਖਾਲਸਾ ਜਿਹੜੀ ਆ ਉਹ ਹੈ ਨਹੀਂ ਕੀ ਹੁਣ, ਤੇ ਆਪਾਂ ਨੂੰ ਵੀ ਪਤਾ ਵਾ ਨਾ ਬੱਬਰ ਖਾਲਸਾ ਵਾ, ਨਾ ਹੀ ਉੱਥੇ ਜਿਹੜੀਆਂ ਖਾਲਿਸਤਾਨ ਲਿਬਰੇਸ਼ਨ ਫੋਰਸ ਆ ਹੋ ਰਿਹਾ। ਪਰ ਉਹਨਾਂ ਨੇ ਕੰਮ ਇਹ ਫੜਿਆ ਹੋਇਆ ਵਾ ਵੀ ਇਹਨਾਂ ਦੇ ਨਾਲ ਦੇ ਜਿਹੜੇ ਵੀ ਕੋਈ ਵੀ ਬਾਹਰ ਗਿਆ ਵਾ, ਖਾਲਿਸਤਾਨ ਕਮਾਂਡੋ ਫੋਰਸ ਦਾ ਕੋਈ ਵੀ ਜਾਂ ਹੋਰ ਕਿਸੇ ਦਾ, ਬੱਬਰ ਖਾਲਸਾ ਦਾ ਕੋਈ ਵੀ ਜਿਹੜਾ ਕੋਈ ਬਾਹਰ ਬੈਠਾ ਵਾ, ਉਹਦੇ ਨਾਲ ਜੋੜ ਕੇ ਉਹਨਾਂ ਨੇ ਉਹ ਕੰਮ ਕਰੀ ਜਾਣਾ, ਉਹਨਾਂ ਨੇ ਨਹੀਂ ਹਟਣਾ। ਪਰ ਇਹ ਗੱਲ ਤੁਸੀਂ ਚੰਗੀ ਤਰ੍ਹਾਂ ਸਮਝ ਲਓ, ਦੇਸ਼ ਬਣਨਾ ਵਾ, ਦੇਸ਼ ਬਣਨ ਤੋਂ ਉਹ ਰੋਕ ਨਹੀਂ ਸਕਦੇ, ਨਾ ਇਹ ਰੁਕਿਆ ਵਾ ਤੇ ਨਾ ਹੀ ਇਹ ਰੁਕਣਾ ਵਾ। ਤੇ ਪੰਨੂ ਸਾਹਿਬ ਉਹਨਾਂ ਨੇ ਇਹ ਗੱਲ ਜਿਹੜੀ ਆ ਬੜੀ ਕਲੀਅਰਲੀ ਦੱਸੀ ਹੋਈ ਆ, ਰਿਕਾਰਡਿੰਗ ਵੀ ਛੋਟੀ ਜਿਹੀ ਪਈ ਆ ਉਹਨਾਂ ਦੀ, ਉਹਨਾਂ ਨੇ ਵੀਡੀਓ 'ਚ ਵੀ ਕਿਹਾ ਸੀ ਇੱਕ 'ਚ, ਉਹ ਤੌਰ 'ਤੇ ਉਹਨਾਂ ਨੇ ਟਾਈਮ ਵੀ ਦਿੱਤਾ ਹੋਵੇ ਕਿੰਨਾ ਕੁ ਟਾਈਮ ਵੱਧ ਤੋਂ ਵੱਧ ਇਹ ਲੱਗਣਾ। ਤਕੜੇ ਹੋ ਜਾਓ, ਆਪਣੇ ਕੰਮ ਨੂੰ ਆਪਣਾ ਕੰਮ ਨਿਭਾਓ, ਤੇ ਬਾਕੀ ਕੰਮ ਜਿਹੜਾ ਵਾ ਉਹ ਗੁਰੂ ਸਾਹਿਬ ਨੇ ਜਿਹੜਾ ਵਾ
ਆਪਣੇ ਆਪ ਨੇਪਰੇ ਚਾੜਨਾ। ਸੁਣਾ ਦਿੰਦਾ ਮੈਂ ਤੁਹਾਨੂੰ ਗੁਰਬਖਸ਼ ਸਿੰਘ ਪੰਨੂ ਹੁਣਾਂ ਦੀ ਜੋ ਇੰਟਰਵਿਊ ਹੋ ਰਹੀ ਸੀ, ਉਹਨਾਂ ਨੇ ਕੀ ਕਿਹਾ ਸੀ। India will never agree to giving up Punjab. To what end do you hold these referendums? India should basically learn from the history of the British rulers. Whoever used to say that their ruler's sun never sets, but one day it did. You mark my word, between 11 years to 21 years will be free. ਸੋ ਉਹਨਾਂ ਨੇ 11 ਸਾਲ ਤੋਂ 21 ਸਾਲ ਤੱਕ ਜਿਹੜਾ ਵਾ ਦੁਬਾਰਾ ਫਿਰ ਸੁਣ ਲਓ। India will never agree to giving up ਸ਼ਬਦ Punjab. ਮੇਰੇ To ਨੋਟ what end do you hold these referendums? India should basically learn from the history of the British rulers. Whoever used to say that their ruler's sun never sets, but one day it did. You mark my word, between 11 years to 21 years will be free. ਸੋ ਜਿਹੜੀਆਂ ਗੱਲਾਂ ਜਦੋਂ ਕਰਦੇ ਆ ਉਹਨਾਂ ਨੂੰ ਅਸੀਂ ਰੱਖਦੇ ਆਪਣੇ ਤੱਕ, ਸੁਣਦੇ ਹਾਂ। ਇੱਕ ਦਿਨ ਵਿੱਚ ਕੁਛ ਨਹੀਂ ਹੋਣਾ, ਲੜਾਈ ਲੜਨੀ ਪੈਣੀ ਆ। 15 ਸਾਲ ਹੋ ਗਏ ਆ, 15 ਸਾਲ ਹੋ ਗਏ ਪੰਨੂ ਸਾਹਿਬ ਨੂੰ, 16ਵਾਂ ਸਾਲ ਆ ਸ਼ੁਰੂ ਕੀਤੇ ਨੂੰ, ਤੇ ਮੈਨੂੰ 25 ਸਾਲ ਹੋ ਗਏ ਇੱਥੇ ਰੇਡੀਓ ਤੇ। 25 ਸਾਲ ਸਿਰ ਖਪਾਉਂਦਿਆਂ ਨੂੰ ਲੋਕਾਂ ਨਾਲ। ਅੱਜ ਜਾ ਕੇ ਲੋਕ ਸਾਡੇ ਖੜੇ ਹੋਏ ਆ, ਕਿਉਂਕਿ ਗੁਲਾਮੀ ਜਿਹੜੀ ਆ ਮਤਲਬ ਕਿ ਗੁਲਾਮੀ ਤੁਹਾਡੇ ਸੰਗਲ ਪਾਏ ਨਹੀਂ ਦਿਸਣੀ, ਗੁਲਾਮੀ ਤੁਹਾਡੇ ਦਿਮਾਗ 'ਚ, ਤੁਹਾਡੇ ਮਨਾਂ 'ਚ ਘਰ ਕਰ ਚੁੱਕੀ ਆ, ਤੇ ਤੁਹਾਨੂੰ ਪਤਾ ਹੀ ਨਹੀਂਗਾ ਕਿ ਤੁਸੀਂ ਗੁਲਾਮ ਆ ਕਿ ਆਜ਼ਾਦ ਆ। ਗੁਲਾਮੀ ਜਿਹੜੀ ਆ ਇਹਨੂੰ ਸਮਝਣਾ ਪੈਣਾ ਪਹਿਲਾਂ। ਗੁਲਾਮੀ ਸਮਝਣ ਤੋਂ ਬਗੈਰਾ ਤੁਹਾਡਾ ਛੁਟਕਾਰਾ ਨਹੀਂ ਹੋਣਾ। ਗੁਲਾਮੀ ਸਮਝ ਲਓ ਤੇ ਗੁਲਾਮੀ ਗਲੋਂ ਲੱਥ ਜਾਊਗੀ। ਜੋ ਤੁਹਾਨੂੰ ਪਤਾ ਲੱਗ ਜਾ ਕਿ ਤੁਹਾਡੀ ਬਿਮਾਰੀ ਆ, ਕਈਆਂ ਨੂੰ ਸ਼ੂਗਰ ਹੋ ਜਾਂਦੀ, ਉਹ ਕਹਿੰਦੇ ਲੱਤ ਵੱਢਣੀ ਪੈਣੀ, ਪੈਰ ਵੱਢਣਾ ਪੈਣਾ, ਤੇ ਤੂੰ ਬਾਕੀ ਬਚ ਜਾਣਾ, ਠੀਕ ਹੋਣਾ। ਕਹਿੰਦਾ ਵੱਢ ਦਿਓ ਪੈਰ, ਵੱਢ ਦਿਓ ਪੈਰ। ਤੇ ਇਹੀ ਕੁਛ ਤੁਹਾਨੂੰ ਕਰਨਾ ਪੈਣਾ। ਤੁਹਾਨੂੰ ਕੱਟ ਆਫ ਕਰਨਾ ਪੈਣਾ ਵਾ, ਤੁਹਾਨੂੰ ਇੱਕ ਪਾਸਾ ਕਰਨਾ ਪੈਣਾ ਵਾ, ਲਕੀਰ ਖਿੱਚਣੀ ਪੈਣੀ ਆ ਹਰੇਕ ਥਾਂ ਤੇ। ਜਿੱਦਣ ਤੁਸੀਂ ਲਕੀਰ ਖਿੱਚ ਦਿੱਤੀ ਤੇ ਉਦਣ ਕੋਈ ਨਹੀਂ ਰੋਕ ਸਕਦਾ। ਫਿਰ ਉਦਣ ਦੇਸ਼ ਬਣਿਆ ਹੋਊਗਾ ਤੁਹਾਡਾ, ਔਰ ਦੇਸ਼ ਇਹ ਬਣਨਾ ਵਾ। ਆ ਜਾਟਲਾ ਸੰਧੀ ਦੀਆਂ ਤੁਸੀਂ ਕਈ ਥਾਂ ਪ੍ਰੋਗਰਾਮ ਸੁਣਦੇ, ਬੜਾ ਕੁਛ ਚੱਲਣ ਡਿਆ ਜਾਟਲਾ ਸੰਧੀ ਸੁੰਧੀ ਦੀਆਂ। ਪੰਨੂ ਸਾਹਿਬ ਉਹ ਤੋਂ ਅੱਗੇ ਜਾ ਚੁੱਕੇ ਆ। ਉਹਨਾਂ ਨਾਲ ਗੱਲਾਂ ਜਿਹੜੀਆਂ ਦੱਸਣ ਡਿਆ ਨਾ ਵੀ ਸਾਡੇ ਸਿੱਖ ਹੈ ਨਹੀਂ, ਕਿ ਸਾਡੇ ਕੌਣ ਕਰੂਗਾ, ਕਿੱਥੋਂ ਆਊਗਾ, ਸਾਡੇ ਹਲੇ ਕੋਈ ਦੀਦਾ ਨਹੀਂ। ਉਹ ਭਾਈ ਹੋ ਚੁੱਕੀਆਂ ਗੱਲਾਂ, ਇਹ ਬਹੁਤ ਕੁਛ ਹੋਇਆ ਹੋਇਆ ਵਾ। ਤੁਸੀਂ ਸਿਰਫ ਵੋਟਾਂ ਪਾਓ, ਤਕੜੇ ਹੋ ਕੇ ਖੜ ਜਾਓ ਇੱਕ ਵਾਰੀ ਕੌਮ ਨਾਲ। ਟਾਈਮ ਲੱਗਣਾ ਵਾ, ਟਾਈਮ ਲੱਗਣਾ ਵਾ। ਦੁਨੀਆ ਨੂੰ ਦੱਸ ਦਿਓ ਇਹ ਇਤਿਹਾਸ ਬਣ ਰਿਹਾ। ਤੁਹਾਨੂੰ ਜ਼ਿੰਦਗੀ 'ਚ ਇੱਕ ਵਾਰੀ ਮੌਕਾ ਮਿਲਣਾ ਵਾ ਵੋਟਾਂ ਪਾਉਣ ਦਾ, ਇੱਕ ਵਾਰੀ। ਇਹ ਮੁੜ ਕੇ ਤੁਹਾਨੂੰ ਮੌਕਾ ਨਹੀਂ ਮਿਲਣਾ। ਤੁਹਾਨੂੰ ਜ਼ਿੰਦਗੀ 'ਚ ਇੱਕ ਵਾਰੀ ਮੌਕਾ ਮਿਲਣਾ ਆਪਣੀ ਖਾਲਿਸਤਾਨ ਦੀ, ਆਪਣੇ ਦੇਸ਼ ਦੀ ਆਜ਼ਾਦੀ ਦਾ ਹਿੱਸਾ ਪਾਉਣ ਦਾ। ਆਓ ਸਾਰੇ ਰਲ ਕੇ ਇਹ 'ਚ ਹਿੱਸਾ ਪਾਈਏ। ਬਾਕੀ ਗੱਲਾਂ ਜਿਹੜੀਆਂ ਉਹ ਛੱਡ ਦਈਏ, ਆਪਣਾ ਕੰਮ ਕਰੀਏ। ਨਿਸ਼ਚੇ ਕਰ ਆਪਣੀ ਜੀਤ ਕਰੋ, ਨਿਸ਼ਚਾ ਕਰ ਲਓ ਕਿ ਅਸੀਂ ਜਿੱਤਣਾ ਵਾ। ਜਿੱਦਣ ਨਿਸ਼ਚਾ ਕਰ ਲਓਗੇ ਜਿਵੇਂ ਜਿਵੇਂ, ਤੇ ਬਾਕੀ ਸਭ ਕੁਝ ਸਵਾਲ ਸਾਰਾ ਕੁਝ ਭੁੱਲ ਜਾਓਗੇ। ਅਸੀਂ ਭੁੱਲੇ ਹੋਏ ਹਾਂ। ਸਾਡੇ ਤੋਂ ਮੋਹਰੇ ਹੋਰ ਕਈ ਨਿਕਲ ਗਿਆ। ਹੁਣ ਨੌਜਵਾਨ ਚੱਲ ਰਹੇ ਆ, ਚੱਲਣ ਦਿਓ। ਹਰੇਕ ਨੂੰ ਆਪੋ ਆਪਣਾ ਯੋਗਦਾਨ ਪਾਉਣਾ ਪੈਣਾ, ਤੇ ਜਵਾਨੀ ਨੇ ਆਪੇ ਹੀ ਚੁੱਕ ਲੈਣਾ ਸਾਰਾ ਕੁਝ। ਜਵਾਨੀ ਨੇ ਆਪੇ ਹੀ ਸਾਰਾ ਕੁਝ ਗਾਂਹ ਵੀ ਚੁੱਕ ਲੈਣਾ। ਇਸੇ ਤਰ੍ਹਾਂ ਹੀ ਇਹ ਜ਼ਿੰਦਗੀ ਚੱਲਦੀ ਆ, ਤੇ ਇਸੇ ਤਰ੍ਹਾਂ ਹੀ ਦੇਸ਼ ਆਜ਼ਾਦ ਹੁੰਦੇ ਆ, ਇੱਕ ਦੋ ਦਿਨਾਂ 'ਚ ਨਹੀਂ ਹੁੰਦੇ। ਸੋ ਸਮਾਂ ਕਾਫੀ ਹੋ ਗਿਆ, ਤੇ ਆਓ ਫਿਰ ਹੁਣ ਆਪਾਂ ਸੁਣਦੇ ਹਾਂ ਸਰਦਾਰ ਗੁਰਬਖਸ਼ ਸਿੰਘ ਪੰਨੂ ਹੁਣਾਂ ਦੀ, ਤੇ ਜਿਹੜੀ ਡਾਕੂਮੈਂਟਰੀ ਆ ਫਿਫਥ ਸਟੇਟ, ਇਹਦੇ ਉੱਤੇ ਆਪਾਂ ਜਿਹੜੀ ਆ ਤੁਹਾਨੂੰ ਨਾਲ ਪਹਿਲਾਂ ਵਾਅਦਾ ਕੀਤਾ ਸੀ। ਆਓ ਹੁਣ ਸਾਰੀ ਉਹ ਲਗਾਤਾਰ ਚੱਲਣੀ ਆ। ਮੈਨੂੰ ਤੁਸੀਂ ਇੱਥੇ ਇਜਾਜ਼ਤ ਦਿਓ, ਤੇ ਪ੍ਰੋਗਰਾਮ ਇਸੇ ਤਰ੍ਹਾਂ ਕੰਟੀਨਿਊ ਰਹੂਗਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੇ ਆਪਾਂ ਸਾਰੇ ਇਹਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਂਦੇ ਰਹੀਏ। ਤੇ ਗੁਰਦੁਆਰਾ ਸਾਹਿਬ ਤੋਂ ਵੀ ਸਾਨੂੰ ਜਦੋਂ ਚੱਲਣਗੇ ਰਹਿਰਾਸ ਸਾਹਿਬ ਦੇ ਪਾਠ ਰੇਡੀਓ ਦੇ ਉੱਤੇ, ਪਰ ਬਾਕੀ ਦਾ ਪ੍ਰੋਗਰਾਮ ਸਾਰਾ ਕੰਟੀਨਿਊ ਰਹੂਗਾ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਇਜਾਜ਼ਤ ਦਿਓ ਜੀ। ਆਓ ਸੁਣਦੇ ਹਾਂ ਆਪਾਂ ਡਾਕੂਮੈਂਟਰੀ ਜਿਹੜੀ ਆ। On this edition of The Fifth Estate, a murder in Surrey, British Columbia has sparked a diplomatic crisis between Canada and India. Any involvement of a foreign government in the killing of a Canadian citizen on Canadian soil is an unacceptable violation of our sovereignty. The brazen killing on Father's Day of a man outside his place of worship would reveal a story many might not know is happening in Canada, an independence movement to create a country on the other side of the world. That's the reason they killed Niger. That's the reason they wanted to kill me. We gain exclusive access to the front lines of that movement with eyewitnesses and surveillance video,
we pieced together a plot that has to be seen to be believed. We were warned of imminent threat of assassination to us. I'm Bob McEwen. This is the Fifth Estate. We were playing in the field when it happened, and we hear the sound of crackers. But then we saw those two guys running. We started running towards where the sound was coming from. Both same height, and they were wearing black apparels, and they were masked. I told Malki to, it's just to chase them. ਭੁਪਿੰਦਰ ਜੀ ਤੇ ਫਿਰ ਇਹ ਆਪਣੇ ਜਿੱਥੇ ਗੁਰੂ ਘਰ ਵੱਲ ਨੂੰ ਚੱਲ ਗਏ, ਇਹਨਾਂ ਵੇਖਿਆ ਜਾ ਕੇ ਉੱਧਰ ਪਿੱਕੇ ਵਾਲੇ ਚੱਲ ਗਏ। ਮੈਂ ਉਹਨਾਂ ਪਿੱਛੇ ਜੇ ਮੁੰਡੇ ਮਗਰ ਚੱਲ ਗਿਆ ਉਹਨਾਂ ਦੇ, ਮਤਲਬ ਕਿ ਉਹਨਾਂ ਦਾ ਜਿਵੇਂ ਭਾਰੇ ਸਰੀਰ ਦੇ ਕਾਫੀ ਇੱਕ ਤੇ ਕਾਫੀ ਭਾਰਾ ਸਰੀਰ ਦਾ ਕੋ ਜਿਵੇਂ ਉਹ ਕੋ ਭੱਜਿਆ ਨਹੀਂ ਜਾਂਦਾ, ਸਾਹ ਚੜਿਆ ਸੀ ਉਹਨੂੰ, ਤੇ ਮਾਸਕ ਪਾਏ ਉਹਨਾਂ ਦੇ ਵੇਖਣ ਅੱਖਾਂ ਉਹ ਇੰਡੀਅਨ ਲੱਗਦੇ ਸੀ, ਮਤਲਬ ਕਿ ਕਾਫੀ ਭੱਜ ਕੇ ਦੂਰ ਗਏ ਉਹਨਾਂ, ਉੱਥੇ ਗੱਡੀ ਜਾ ਕੇ ਬਹਿ ਗਏ ਉੱਥੇ। I tried to press his chest and try to shake and to see if he was breathing, but he was totally unconscious. He was not breathing. Police in British Columbia say the man killed outside a Sikh temple Sunday night appears to have been targeted. They've identified the shooting victim as the temple's president, Hardeep Singh Nijjar. So that day in the morning, it being Father's Day, we had gotten him a gift, a pair of jeans, because he usually goes through them really quickly, because he just loves wearing jeans in general. And we had gotten him his regular size. He joked that, you got me a size too big. And I joked that we'll see. And he said, don't worry, within like a week or two, you're gonna have to go exchange these jeans and get me a size smaller. And I said, if you do that, I'll buy you 5 more. That's how I went about in the morning. And then later at 8, I want to say 8:20ish, 8:20 p.m., he called again saying that I'll be leaving in 5-10 minutes. And then my mom informed him that, we'd made semia for him, that, he got more excited. He's like, I'm coming right now, that semia is one of his favorite desserts to eat. And obviously, just 7 minutes after that, the incident happened. How did you learn it? Around 8:40 p.m., a family friend called and he said, your dad's been shot. And my first sense was, I just gave him a call. First ring, didn't pick up. Gave him another ring, didn't pick up again. And then at that moment, I just grabbed my jacket, And my mom and brother, they said, we're coming too. And then from there, we just rushed to the Gurdwara. I just started searching his name, like on social media, on Google, to kind of maybe get an update on what happened. There were a few Indian media posts saying Hardeep Nijjar's been killed. So my mom was basically asking me, well, maybe if there's something on social media. I just told her that, once we get there, let's see what happened. So you didn't tell her you saw the news that he had died? No, I didn't tell her. Once we got there, it was probably 9 p.m. by then. And I just ran as fast as I could. And my main focus was just getting there. Like, I couldn't think of anything else. I was like, I just want to see him. And I could see his pickup. And right away, I just knew that he had passed. And I made a small prayer in my head. I asked God to give me courage to pass the news to the rest of my family. News coming in this Monday morning, Khalistani terrorist has been shot dead in Canada. Army terrorist Hardeep Nijjar has been killed. The word Khalistani means someone who supports the creation of an independent Sikh country called Khalistan. India considers the Khalistan movement a security threat. Hardeep Singh Nijjar worked tirelessly from Surrey to accomplish that. For most Canadians, it may come as a shock
to learn there's an active independence movement in Canada for another country on the other side of the world. For Canadian Sikhs and Hindus, it is in some ways the legacy of the partition of India by the British in 1947. Then the largest chunk of land became the Republic of India. The smaller part became the Islamic Republic of Pakistan. Despite having ruled Punjab for over half a century before colonization, the Sikhs got left out by the British. Dan Stanton was a senior Canadian intelligence officer for 30 years. During that time, he investigated extremism, including within the Sikh community. He said it was an issue in Canada in the 1980s, but has long since died out. Stanton retired from CSIS 4 years ago. Who is Hardeep Singh Nijjar? He's a Canadian. He was an activist, and he did promote the idea of Khalistan. I have my doubts that he was a terrorist. The Indian government has a proven track record of, in many ways, wanting to denigrate the Sikh community in Canada. What's the truth about Sikh extremism? There's new evidence that the Indian government has embarked on a campaign to give Sikhs a bad name. There are even some conservative MPs who are beginning to wonder if Ottawa is being misled by New Delhi. And so they'll often create this illusion that there's all these Sikh terrorists in Canada going around. So I'm skeptical about the assertions that he was a terrorist. We asked the Indian High Commission in Ottawa to let us know what the evidence is that Nijjar was a terrorist, but they never responded to us. This is video that the mainstream Indian media use in their reporting about Nijjar, identifying him as the person shooting the firearms here, claiming he ran a terrorist training camp in BC. But the person in this video seems to bear no resemblance to Nijjar. So we investigated. People in Surrey who should know have confirmed the man in this video is not Hardeep Singh Nijjar. In fact, through friends and family, we were able to confirm his identity. But for his safety, we're not releasing his name. Where's the line between free speech and fomenting dissent? People have to actually do things to support terrorism. It could be, providing money, funds, things like that. And so it's like a checklist. And if the individual isn't going through that checklist, so to speak, they remain an activist. One method the Indian government uses to conduct its propaganda campaign inside this country is this. It distributes a mountain of Indian newspapers, free and unsolicited, to a number of Sikh businesses. Then there are other government publications like this one, which states that Sikhs in Vancouver are receiving combat training at the YMCA. That's something that came as a complete surprise to the Y. Another Canadian accused of terrorism by the Indian government is Gurpatwant Singh Pannu. We are going to balkanize India! This was a non-binding referendum organized by Pannu in Surrey, BC in September 2023. He's a dual Canadian and American citizen, known widely for two things: holding referendums around the world so local Sikh communities can vote on whether to carve out an independent country from a part of India, which they want to call Khalistan. He also posts videos online, making inflammatory statements seemingly designed to enrage the Indian government. And with Guru's blessings, and challenging Indian Prime Minister, Hindu terrorist Modi. And enrage India's government he has. As you will see, that would lead to a global murder plot investigated by policing agencies in 4 different countries. But first, something else would happen to grab international headlines. Just weeks after that referendum in Surrey, Prime Minister Justin Trudeau makes a stunning announcement in the House of Commons. Over the past number of weeks, Canadian security agencies have been actively pursuing credible allegations of a potential link between agents of the government of India and the killing of a Canadian citizen, Hardeep Singh Nijjar. Any involvement
of a foreign government in the killing of a Canadian citizen on Canadian soil is an unacceptable violation of our sovereignty. Let's talk about the other big story of the day. After the Canadian Prime Minister Justin Trudeau made baseless claims of India's involvement in Khalistani terrorist Hardeep Singh Nijjar's murder, the government of India calls Justin Trudeau's claims of a murder-for-hire plot absurd. It took days of official silence, but finally, a statement from India's foreign minister. We told the Canadians that this is not the government of India's policy. But the Indian media have been relentless, taunting the Prime Minister to show evidence of a Canadian hit list, questioning whether any real proof exists. In Ottawa, opposition leader Ppfp joins in the chorus. I think the Prime Minister needs to come clean with all the facts. We need to know all of the evidence possible so that Canadians can make judgments on that. Do you think Canadians will ever see the hard evidence implicating potential agents of the Indian government? No. But finally, after 2 months from south of the border, evidence shows up. American authorities were quietly working to thwart an alleged murder-for-hire plot on U.S. soil linked to the Indian government. Court documents are unsealed in New York, detailing an Indian plot to kill an unnamed Sikh lawyer, a dual citizen of Canada and the U.S. The plot begins in India, when an Indian intelligence officer recruits a narcotics and weapons trafficker who's facing multiple criminal charges in India. His name, Nikhil Gupta. In recorded conversations, the intelligence officer suggests a deal. If Gupta arranges a murder in New York, the charges against him in India will be dropped. Nikhil Gupta allegedly agrees to broker the killing. So the intelligence officer introduces Nikhil Gupta to a middleman in New York who will arrange the hit. Unknown to the plotters in New Delhi, that man is a double agent who's also working for the U.S. and will reveal all of this to the Americans. Indian intelligence agrees to pay the hitman an advance of $15,000 in cash, payment to be made in a car in New York. From India, Nikhil Gupta contacts the hitman to tell him it's time to carry out the murder. But there's a catch, he says. There should be no killing during the upcoming U.S. visit of Indian Prime Minister Narendra Modi. Now the plan is about to go into high gear. Nikhil Gupta video calls the hitman to tell him that there is a big target in Canada. 2 days later, Gupta confirms, we will be needing one good team in Canada also. 4 days after that, on Father's Day 2023, Hardeep Singh Nijjar is gunned down in Surrey, BC. A few hours later, the Indian intelligence officer sends Gupta a video clip showing Nijjar's bloodied body slumped in his Dodge Ram truck. It strongly suggests that the folks who carried out the assassination took the pictures and sent proof home. Now it's time for the hit on the New York lawyer. Nikhil Gupta relays the message to the hitman that the killing must be done quickly because there are 3 others in Canada they need to eliminate before the end of the month. But 10 days later, at the request of the U.S. government, Nikhil Gupta is arrested in the Czech Republic, charged with conspiring to murder the unnamed lawyer in New York. Gupta is currently awaiting extradition. The name of the intended victim in New York is not included in the unsealed indictment. But we now know it was Gurpatwant Singh Pannu, a man with a bounty on his head. Though he gives interviews over the phone and on video calls from time to time, he rarely meets with journalists in person. Yep.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Panu's notoriety comes from angry videos he posts on social media denouncing the Indian government. Violence begets violence. Is Modi government ready to face the consequences? And what we learned during our visit is that the way Panu speaks online and in public is quite different from how he speaks in private. Panu is also a close friend of Hardeep Singh Nijjar. Where did you first meet? I met Hardeep Singh Nijjar in Surrey, and that was, I think it was 2008. And at that time, we were running a campaign that 1984 anti-Sikh violence wasn't rights. We wanted the world and the global community to recognize this as a genocide. The 66-year-old Prime Minister was the victim of gunmen identified as Sikh extremists. In 1984, Indian Prime Minister Indira Gandhi was killed by 2 Sikh bodyguards, retribution for an attack on the Sikh holy site called the Golden Temple. The main targets of the attacks were members of the Sikh community. Angry Hindu mobs attacked and pillaged stores and burned buses. Soon, violence against Sikhs erupted across India, killing 3,000 according to the Indian government. Sikhs say it was really many more than that, and the killings were state-sponsored. Genocide, they called it. I was able to get the information under the Right to Information Act from the Indian Parliament. And what I saw was that over 37,000 families were compensated for their immediate family members being dead, injured. And if we have 37,000 families, there is no way in the world only 3,000 people were killed. Can you tell us where and when you were when you learned about his death? You know, that is something. A day before this happened, that was Saturday, June 17th. That's when I spoke to him, and he told me that the Canadian intelligence agencies have approached him just a day before that, and they warned him that his life is in danger. He sounded like very, very concerned. And then next day, June 18th, one of the individuals who we have been working with, he called one of our main coordinators that Panu is not picking up the phone, just tell him that Hardeep Singh Nijjar has been shot and he's been killed right there. You say that he told you ultimately that there had been threats. Yes. In retrospect, when you think about it now, is there anything you could have done to take precautions that might have prohibited that? I think it's a good question, Bob, but I'm not the right person to talk about this one. You should be talking to the Canadian agency, that you are going to an individual, emphasizing over and over and giving them a piece of paper that, you know, this is a warning that your life is in danger. Could they have done something more? Or should they do something even now? Means what can we do? What can we do? Gurpatwant Singh Panu says he has no doubt Indian Prime Minister Narendra Modi ordered the killing in Canada of Hardeep Singh Nijjar. And because of that, he says, the culpability of others should be obvious. This would be a surprise to me if the Indian High Commissioner sitting in Canada doesn't know that who has been hired and this is going to be hit. It's impossible. The media in India have often broadcast names of those labeled as terrorists by the Indian government, or who may have had a price put on their heads. In the latest, National Investigation Agency has issued rewards and named at least 43 individuals. 20 lakh is the total reward being announced. NIA declares a cash reward of 10 lakh rupees on Hardeep Nijjar. When you have put up a bounty on Nijjar's head, when you have put up a bounty on my head, stating let's go to Canada, let's go to US and locate them, and then give us the information.
where else I'm going to point the fingers? Panu clearly takes a plot to murder him very seriously. On any given day, he's accompanied by several armed guards, all former law enforcement or military. Before Panu enters his house, which is in a gated community, his guards go in first and search it room to room. Do you believe the government of India truly believes that when you make your appearances at temples across Canada or across North America or around the world, that you constitute a national security threat to India? That is the disconnect between the Indian democracy and the Western democracy. We follow the international laws and we campaign that let the Sikh people, the indigenous people of Punjab, give them a chance to vote. That's the reason they killed Nijar. That's the reason they wanted to kill me, to stop a peaceful democratic process of Khalistan referendum. Panu says he doesn't like to speak about the plot to kill him, that it distracts from his cause. Cheers. But he is also skeptical about how far American and Canadian leaders are really willing to go against India. Making deals. While a US court and Department of Justice is saying and indicting an individual who was acting on behalf of the Indian agencies to have a plot and to kill me. And luckily, with Guru's blessings, I'm sitting with you today talking just because Indian agents picked up the wrong shooter. And in Nijar's case, unfortunately, they picked up the right shooter. It's a cause Panu says he's willing to die for, but he also says he wants to live long enough to achieve his ultimate goal, an independent Sikh homeland, to be known as Khalistan. During the production of this documentary, we had unrestricted access to Gurpatwant Singh Panu at the gym, his home, and traveling from location to location. The only condition was that we not disclose our movements or his security details to anyone else. Panu has now held several non-binding referendums in Canada for Sikhs to vote on whether they want that independent Sikh country to be created. But on this day, he's heading to San Francisco to hold a referendum for American Sikhs for the first time. For now, two questions still linger. Will American Sikhs turn out to support him in the same large numbers that Canadian Sikhs did? And what will happen to him and the other targets of those murder-for-hire plots on Canadian and U.S. soil? It's the first time a referendum for Sikhs is being held in the U.S. The Indian government and many political analysts quoted by the media say that most Sikhs don't want an independent country for themselves. But the Sikh community is not as concentrated in San Francisco as it is in Surrey, British Columbia. Here we find Gurmeet Singh Toor. He sits on the executive committee of the Gurdwara, where Hardeep Singh Nijjar was the president. He says he too was given a warning by the RCMP in August that his life was in danger. ਜਿਹੜਾ ਖਾਲਸਤਾਨ ਰੈਫਰੈਂਡਮ ਆ ਇਹਨੇ ਦੁਨੀਆ ਦੇ ਵਿੱਚ ਅੱਜ ਸਿੱਧ ਕਰ ਦਿੱਤਾ ਜਿਹੜਾ ਕਿ ਇੰਡੀਆ ਦਾ ਫੇਕ ਡੈਮੋਕ੍ਰੇਸੀ ਜਿਹੜਾ ਫੇਕ ਮੀਡੀਆ ਜਾਂ ਫੇਕ ਡੈਮੋਕ੍ਰੇਸੀ ਕਹਿ ਰਹੀ ਸੀ ਕਿ ਇਹ ਮੁੱਠੀ ਭਰ ਲੋਕ ਆ ਕਿ ਖਾਲਸਤਾਨ ਦੀ ਗੱਲ ਕਰਦੇ ਆ ਪਰ ਅੱਜ ਤੁਸੀਂ ਦੇਖੋ ਅੱਜ ਹਜ਼ਾਰਾਂ ਲੱਖਾਂ ਲੋਕ ਮਤਲਬ ਕਿ ਇਸ ਖਾਲਸਤਾਨ ਦੀ ਗੱਲ ਕਰਨ ਦੇ ਵਾਸਤੇ ਇੱਥੇ ਵੀ ਆਇਆ How much space do you want? Shoulder to shoulder cover, because that's where I'm not paying any attention. This is it, the moment Gurpatwant Singh Panu has been waiting for and planning for years.
to finally see the level of support American Sikhs will give him in his quest for an independent state. And the crowd doesn't disappoint. Tens of thousands show up, so many that not everyone is able to vote before the polling station closes. ਤੁਹਾਡੇ ਸਾਹਮਣੇ ਖੜੇ ਆ ਐਦ ਲੈਣੇ ਆ ਪੰਜਾਬ ਆਜ਼ਾਦ ਕਰਾਵਾਂਗੇ ਸ਼ਰੀਰਿਕ ਮੌਤ ਤੋਂ ਨਹੀਂ ਡਰੀਦਾ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ Surrey, BC is known as Little India. A third of its population are Canadians of Indian origin. And it was here in Surrey that Hardeep Singh Nijjar lived with his wife, 2 sons, and elderly parents. He ran a successful plumbing business, his truck still a familiar sight around Surrey. And according to the unsealed U.S. murder indictment, he was one of the top targets on the Indian government's Canadian hit list. So who were the 3 other unnamed targets described as being of greater value to India than Nijjar in that unsealed indictment? There may be clues in the murder of another Sikh killed in Canada the year before, 2022. Rupudhaman Singh Malik, a man acquitted in the 1985 Air India bombings, was shot dead yesterday in what police believe was a targeted killing. Maninder Singh is spokesperson for the BC Gurdwaras Council. He knows the Malik family well. I think there is definitely within the community more of an inclination towards that this also was the hand of the Indian government through their intelligence operatives. We understand this is a high-profile international story. However, we urge not to speculate as to the motive, as our homicide investigators will be following the evidence. 2 weeks after Malik's death, police announced they had charged 2 men who've pleaded not guilty. Trial is set for October. Malik's family declined to be interviewed about the murder. Malik's eldest son, Jaspreet. I have in the past been critical of certain members of the RCMP in the way they handled the Air India investigation. But that's not who's doing this investigation. The people doing this investigation, I have full faith, they're properly trained, they know what they're doing, they'll find whoever did this. Air India Flight 182 from Vancouver to London was blown up over the Atlantic Ocean on June 23, 1985. Jaspreet Malik's father was one of 2 men tried and acquitted in that bombing. And consider this. The Fifth Estate obtained access to Malik's WhatsApp account from the night before he was killed. It shows 3 calls from an iPhone with an Indian telephone number, one belonging to a former consular officer at the Indian consulate in Vancouver. A copy of Malik's personal journal shows he had a meeting scheduled at 10 a.m. the next morning with someone with the same first name as that former consular officer. However, at 9:30, half an hour before the scheduled meeting, Malik was shot to death in the parking lot of his family business. The Indian High Commission in Ottawa declined to speak with us. But Malik's death isn't the only thing that's triggered fear India is targeting Canadian Sikhs. During our investigation, we met with 5 different men from Surrey who told us that they had been served with what's called a duty to warn notice by the RCMP. This is an excerpt of an audio recording provided to us from one of those meetings. At the core of the threat against his life, and if he understands it, because he seems to be very calm for someone that's just learned that there's, people or someone would not able to provide all the details, but that would want to harm him. Duty to warn is police terminology for the urgency to inform an individual that they're likely targeted for death. Specifics of how the RCMP learns about this kind of threat have not been revealed. Balraj is Hardeep Singh Nijjar's eldest son. In late July of 2022,
the RCMP visited the house. There were about 4 or 5 officers. They came to give us a duty to warn, which is telling us that there was an imminent threat against my dad's life, that he should be very careful. We were asking questions like, oh, do you know who this threat came from? But the RCMP and Inside Division were very reluctant to answer those questions, saying we can't disclose that information. I guess the question in the back of my mind is, have there been others, and will there be others? It sounds like they intended for there to be others. If you read, well, there may already have been. Who knows exactly? Because there are a number of Sikh killings of Sikhs in Canada which have gone unsolved. That includes questions being raised about Malik's murder. The details of how he was killed are similar to how Hardeep Singh Nijjar died a year later. Both men were ambushed in their vehicles. In both cases, there were 2 alleged shooters. Which brings us to this question. Who were the other 3 unnamed Canadian targets mentioned in that U.S. indictment? How many times have you received a duty to warn from the RCMP? I've received 1 duty to warn in July 2022. That warning came immediately after Rapudaman Singh Malik was shot to death. In many of our minds, we were actually a world away from that violence, from those human rights abuses, that extrajudicial murder that was happening for, 15, 20 years in Punjab. So with Hardeep's assassination, it actually made us realize that we're not out of that zone of influence or India's reach. We're very much within it. Maninder Singh is a staunch supporter of an independent Khalistan and one of Nijjar's best friends. Unlike other targets like Nijjar and Panun, Maninder was born and raised in Canada, which may make him more relatable for Canadian-born Sikhs than the others are. And it seems those from the community may tend to listen to him. So much so, in fact, that on the night Hardeep Singh Nijjar was killed, Maninder was able to control a highly emotional crowd. A pretty large crowd of a few thousand people gathered within 30 to 45 minutes. I spoke there for about 10 minutes, letting everyone know this is how we take this as a people, and for everyone to basically, in that moment, keep the peace. Maninder Singh says there was no one else he was closer to than Nijjar. It was a relationship that was built not only on friendship, but also on a movement where we felt like we were soldiers in this movement for our people, for getting them justice, for getting them sovereignty. And I think for 15 or 17 years, it almost feels like you were in a bunker with someone. And every moment of existence was tied together. He knows their deep friendship, steadfast support for Khalistan, and the constant speaking out against India must be thorns in the side for a Hindu nationalist prime minister like Narendra Modi. Coming up, what can be seen in security footage from the night Hardeep Singh Nijjar was murdered? A chilling minute-by-minute look at a political assassination. So my dad, he was kind of like a superhero to me, just growing up. It was other people kind of have role models being like athletes or singers. Or, for me, he was my role model. But this period of time is sort of hard for me to understand on how to approach life. I'm trying to cope with this passing and find my place maybe in the community. And on the other hand, there's this communal expectation that you need to step forward for your dad now, that, his work, what he has done, his seat is now yours to take, that this is your path to walk now. But I'm sort of hesitant in a sense right now that I've seen him do it for so long that I just can't imagine myself being him. There'll be a lot of people trying to take advantage of us, trying to use us politically for their own advancement.
And it's kind of difficult to understand if someone's acting as dad's friend or if they want to just use it for their betterment. Now 22, Balraj Nijjar has followed a very different path from that of his father. Admitted to the University of Toronto's medical school, among the toughest in the country, he wants to practice medicine in rural Canada, where there's a shortage of physicians. I was supposed to start in September, but obviously following his passing and just reading the situation, I had to postpone the admission. Balraj, his mother, and younger brother have told us that going forward, they've decided to stay out of the public eye. I think if they haven't been able to find a true path to move the investigation forward over the course of the last couple of months, they're not going to find it now. However, based on eyewitness accounts and security video, we were able to piece together what happened the night Hardeep Singh Nijjar was killed. It is a unique step-by-step record of the alleged political assassination of a Canadian in Canada. It is Father's Day 2023, just before sundown. Hardeep Singh Nijjar walks out of the Surrey Sikh temple, called the Gurdwara. This is the last known footage of him alive. Walking behind is Gurmeet Singh Toor, who we met in Surrey, and who says he also was warned by the RCMP that his life is in danger. Soon, Nijjar's truck is seen pulling out of its parking spot, driving down the laneway that leads out of the lot. Then a white sedan appears on the other side of the lane. When Nijjar's truck speeds up, the sedan does too. The white car suddenly pulls ahead of the truck and comes to a stop in front, blocking Nijjar, who seems trapped in his pickup. Suddenly, two men in hoodies appear near the exit and run towards Nijjar. They point firearms at the driver's seat, and they begin to shoot. Then the white sedan exits the parking lot and disappears from view. The two men in hoodies follow, running in the same direction. Gurdwara member Malkeet Singh, who was nearby, told us he saw the two men in hoodies get into a silver Toyota Camry. This is security camera footage of that vehicle. ਐਂ ਲੱਗੇ ਇੱਕ ਗੱਡੀ ਉੱਥੇ ਐਡੀ ਜਾਂ ਘੁੰਮ ਕੇ ਆਉਂਦੀ ਆ ਉਹਦੇ ਵਿੱਚ ਤਿੰਨ ਜਣੇ ਹੋਰ ਬੈਠੇ ਸੀ ਉਹਦੇ ਵਿੱਚ ਗੱਡੀ ਦੇ ਕਿ ਜਿਹੜਾ ਕਾਫੀ ਮੋਟਾ ਹੈ ਨਾ ਉਹ ਗੱਡੀ 'ਚ ਇਹਦਾ ਮੈਂ ਲੱਗਾ ਰਾਈਟ ਸਾਈਡ ਦੂਜਾ ਆਪਾਂ ਗਨ ਫਾਇਰ ਕੀਤਾ ਹੋਵੇ ਜਾਂ ਉਹਦਾ ਮੈਗਜ਼ੀਨ ਕੱਢਿਆ ਹੁੰਦਾ ਉਹ 'ਚ ਸਮੈਲ ਆਉਂਦੀ ਆ ਬਹੁਤ ਧੂੰਏਂ ਦੀ ਜਾਂ ਕਿੱਦਾਂ ਉਹ ਸਮੈਲ ਸਾਨੂੰ ਬਹੁਤ ਆਈ ਉੱਥੇ. With at least 6 men and 2 vehicles, it seems clear that Hardeep Singh Nijjar's murder was a large, well-organized operation. This is the actual security camera footage from that day. It is somewhat difficult to see because it's taken at a distance, so I've slowed it down. This is Nijjar's truck on the right of the screen, and this is the white sedan on the left. You can barely see them, but these are the two killers running towards Nijjar's truck. It's at this moment that the shooting begins. And the white sedan pulls away. The two men are running in the same direction. At this point, Hardeep Singh Nijjar is either dead or dying. Thank you, Chair, and good morning, members of the committee. The public hearing into foreign political interference in Canada is now underway, examining which countries may be trying to interfere with and influence the outcome of elections in Canada. Initially, it had only looked at China and Russia. It now will also look at Indian interference.
Dan Stanton, former chief of counterterrorism for the Canadian Security Service CSIS, is among the experts called to testify. Looking back on your years with CSIS, can you estimate how much of your time then would have been consumed by issues that we would now consider to be foreign interference? At least 50% of it is what today would be seen as foreign interference. Right. How was it seen then? Well, back then, it was more state-on-state espionage, and foreign interference was more targeting diaspora communities. There wasn't what we understand is the case where some of these states have actually targeted our electoral processes and targeted members of parliament and things like that. So the threat has kind of evolved and become more sophisticated. And then later, at certain times in my career, the issue of Indian foreign interference would pop up because it had been kind of a consistent threat, but not to the point that it appears to be now. That might seem an understatement. Journalist Sam Cooper reported that Indian agents appeared to have interfered in the federal Conservative Party's leadership race in 2022. A CSIS intelligence assessment stated that Indian agents purchased party memberships for one candidate in order to undermine the candidacy of another, specifically Brampton Mayor Patrick Brown. Mr. Brown, you're up. How did you respond on a gut level when you saw that? In some ways, I wasn't surprised because my experience with foreign interference is that over time, they become more sophisticated and they become a little bolder. But Sikh separatist Gurpatwant Singh Pannu refuses to give up. Later this month, on March 31st, he will hold a second referendum in the U.S., in Sacramento, California. He says one way or the other, it will be the next step in the creation of an independent country for the Sikhs, carved out of India, which they will call the Republic of Khalistan. India will never agree to giving up Punjab. To what end do you hold these referendums? India should basically learn from the history of the British rulers. Whoever used to say that their ruler's sun never sets, but one day it did. You mark my word, between 11 years to 21 years we'll be free.